डगमग छाड़ रे छाड़ रे मन बोरा डगमग छाड़ रे छाड़ रे मन बोरा डगमग छाड़ रे छाड़ रे मन बोरा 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 डगमग छाड़ रे छाड़ रे मन बोरा डगमग छाड़ रे छाड़ रे मन बोरा छाड़ रे मन बोरा छाड़ रे मन बोरा छाड़ रे डगमग छाड़ रे छाड़ रे मन बोरा डगमग छाड़ रे छाड़ रे मन बोरा मन रे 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 छाड़ो भरम प्रगट होए नाचो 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 या माया के डांडे सनमुख रन ते डर पे सूर के सनमुख रन ते डर पे सूर के सनमुख रन ते डर पे सूर के सनमुख रन ते डर पे सती के सांचे पांडे सती के सांचे पांडे सती के साचे पांडे सती के साचे पांडे
सत के साचे पांडे डगमग छाडरे छाडरे मन बोरा डगमग छाडरे छाडरे मन बोरा छाड रे मन बारा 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 डगमग छाड रे मन बारा डगमग छाड रे छाड रे मन बोरा काम क्रोध माया के लीने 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 आबिद जगत बिगुता आबिद जगत बिगुता आबिद जगत बिगुता आबिद जगत बिगुता कह कबीर राजा राम ना छोड़ो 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 सगल ऊंच ते ऊंचा सगल ऊंच ते ऊंचा सगल ऊंच ते ऊंचा सगल ऊंच ते सगल ऊंचते ऊंचा डगमग छाड रे मन बोरा डगमग छाड रे मन बोरा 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 डगमग छाड रे मन बोरा डगमग छाड रे मन बारा मन रे
परम प्रगट होए नाचो छाड़ो परम प्रगट होए नाचो छाड़ो परम प्रगट होए नाचो छाड़ो परम प्रगट होए नाचो या माया के डांडे या माया के डांडे सूर के सन्मुख रण ते डर पे सूर के सन्मुख रण ते डर पे सती के सांचे पांडे सती के सांचे पांडे सती के सांचे पांडे डगमग छाड़ रे मन बोरा डगमग छाड़ रे छाड़ रे मन बोरा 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 डगमग छाड़ रे मन बोरा डगमग छाड़ रे मन बोरा छाड़ रे मन बोरा छाड़ रे मन बोरा जीत की आज तू ही जग भी तू ही निशाने जीत की आज तू ही जग भी जीत के आज तू ही जग भी काल तू ही काले तू ही इंद्र तीर काल तू ही काले तू ही तेग अर तीर निशाने जीत के आज तुही जग बे निशाने जीत के
के आज तुम्हें जग बे अस कृपा खंडो खड़ग तुपक तबर आरती अस कृपा खंडो खड़ग तुपक तबर आरती सैफ सरोही सैथी यह हमारे पी सैफ सरोही सैथी यह हमारे पी काल तुही काले तुही तेग अरतीर काल तुही काले तुही तेग अरतीर तुही निशानी जीत की आज तुही जगबी तुही निशानी जीत की आज तुही रघुवीर काल तुही काले तुही तेग अरती काल तुही काले तुही तेग अरती काल तुही काले तुही तेग काल तुही तेग अरती तुही निशानी जीत की आज तुही जगबी तुही निशानी जीत की आज तुही जगबी आज तुही जगबी नाम त्योहारो जो जपे पै सिंध पव पार तीर तुही सती तुही तुही तबर तरवा तीर तुही सती तुही तबर तरवा नाम त्योहारो जो जपे भैसे नाम त्योहारो जो जपे भय सिंध पव पा काल तुही काले तुही
तू ही तेग अरती काल तू ही काली तू ही तू ही तेग अरती तू ही निशानी जीत की आज तू ही जग भी तू ही निशानी जीत की आज तू ही जग वीर काल तू ही काली तू ही तू ही तेग अरती काल तू ही काली तू ही तू ही तेग अरती काल तू ही काली तू ही तू ही तेग अरती काल तू ही काली तू ही तू ही तेग अरती तू ही निशानी जीत की आज तू ही जग भी तू ही निशानी जीत की आज तू ही जग भी तू ही निशानी जीत की आज तू ही जग भी आज तू ही जग भी आज तू ही जग भी वार दिए सुत चार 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 इन पुत्रन के शीश पर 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 वार दिए सुत चार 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 इन पुत्रन के शीश पर पुत्रन के शीश पर इन पुत्रन के शीश पर इन पुत्रन के शीश पर वार दिए सुत चार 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 चार मुए तो क्या पया चार मुए तो क्या पया चार मुए तो क्या पया चार मुए
लाख हजार जीवत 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 लाख हजार वार दिए सुत चार वार दिए सुत चार वार दिए सुत चार पहला मरण कबूल पहला मरण कबूल पहला मरण कबूल पहला मरण कबूल जीवन की छड आस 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 हो सबना की रेणुका हो सबना की रेणुका हो सबना की रेणुका हो सबना की रेणुका तो आओ हमारे पास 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 आओ हमारे पास तो आओ हमारे पास वार दिए सुत चार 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 इन पुत्रन के शीश पर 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 वार दिए सुत चार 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 गगन दमामा बाजियो परे निशान काओ गगन दमामा बाजियो परे निशान काओ खेत जमांडे सुरमा अब जूझन को दाओ जमांडियो सुरमा अब जूझन को दाओ सूरा सो पहचानिए जुलर दीन के हेत सूरा सो पहचानिए जुलर दीन के हेत पुरजा पुरजा कट मरे कब हुन छाड़े खेत पुरजा पुरजा कट मरे कब हुन छाड़े खेत वार दिए सुत चार वार दिए सुत चार
ਵਾਰ ਦੀਏ ਸੁੱਤ ਚਾਰ ਵਾਰ ਦੀਏ ਸੁੱਤ ਚਾਰ ਵਾਰ ਦੀਏ ਸੁੱਤ ਚਾਰ ਵਾਰ ਦੀਏ ਸੁੱਤ ਚਾਰ ਇਨ ਪੁੱਤਰਨ ਕੇ ਸੀਸ ਪਰ ਇਨ ਪੁੱਤਰਨ ਕੇ ਸੀਸ ਪਰ ਇਨ ਪੁੱਤਰਨ ਕੇ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ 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 ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਜੀ ਨਿਵਾਜੀ ਹੋਈ ਪਰਮ ਸਨਮਾਨ ਜੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਹੱਕ ਹੱਕ ਆਗਾਹ ਗੁਰਗੋਬਿੰਦ ਸਿੰਘ ਸ਼ਾਹ ਸ਼ਹਿਨ ਸ਼ਾਹ ਗੁਰਗੋਬਿੰਦ ਸਿੰਘ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਅਤੇ ਉਹਨਾਂ ਦੇ ਚਾਰ ਸਾਹਿਬਜ਼ਾਦੇ ਅਤੇ ਬ੍ਰਹਮ ਗਿਆਨੀ ਬਾਬਾ ਠਾਕਰ ਸਿੰਘ ਜੀ ਦੀ ਮਿੱਠੀ ਪਿਆਰੀ ਯਾਦ ਦੇ ਅੰਦਰ ਜੋ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵਿਖੇ ਜੋ ਸਮਾਗਮ ਪ੍ਰਾਰੰਭ ਹੋਏ ਹਨ, ਸਮਾਗਮਾਂ ਦੀ ਆਰੰਭਤਾ ਹੋਈ ਹੈ। ਇਸ ਦੇ ਅੰਦਰ ਆਪ ਜੀ ਨੇ ਭਾਈ ਗੁਰਜੀਤ ਸਿੰਘ ਜੀ ਦਮਦਮੀ ਟਕਸਾਲ ਦੇ ਵਿਦਿਆਰਥੀ ਜਿਨ੍ਹਾਂ ਨੇ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਦੀ ਸੇਵਾ ਕੀਤੀ ਹੈ, ਗੁਰੂ ਘਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ 7:40 ਤੱਕ ਗਿਆਨੀ ਪਲਵਿੰਦਰਪਾਲ ਸਿੰਘ ਜੀ ਬੁੱਟਰ ਵਿਦਿਆਰਥੀ ਦਮਦਮੀ ਟਕਸਾਲ ਜਿਨ੍ਹਾਂ 'ਤੇ ਸਤਿਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਰਹਿਮਤ ਹੈ, ਜੋ ਇੰਡੀਆ ਦੀ ਧਰਤੀ ਉੱਪਰ ਵੀ ਗੁਰਬਾਣੀ ਸੰਥਿਆ ਦੀ ਸੇਵਾ ਕਰ ਰਹੇ ਹਨ, ਜੋ ਗੁਰਬਾਣੀ ਦੇ ਸ਼ੁੱਧ ਉਚਾਰਨ ਹਨ ਉਹਨਾਂ ਦੀ ਸੇਵਾ ਕਰ ਰਹੇ ਹਨ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ। 7:40 ਤੱਕ ਇਹ ਗੁਰਮਤਿ ਵਿਚਾਰਾਂ ਦੁਆਰਾ ਇਤਿਹਾਸ ਦੁਆਰਾ ਸੰਗਤਾਂ ਦੀ ਸੇਵਾ ਕਰਨਗੇ। ਸੰਗਤਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਕਿ ਆਪ ਮੀਡੀਆ ਉੱਪਰ ਸਾਰਿਆਂ ਨੇ ਦੇਖਿਆ ਹੈ ਕਿ ਜੋ ਰਣਜੀਤ ਸਿੰਘ ਢੱਡਰੀਆਂ ਵਾਲਾ ਅਤੇ ਉਹਦਾ ਚੇਲਾ ਹਰਿੰਦਰ ਸਿੰਘ ਜਿਨ੍ਹਾਂ ਨੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਤਿਹਾਸ ਦੀ ਬਹੁਤ ਜ਼ਿਆਦਾ ਨਿੰਦਿਆ ਕੀਤੀ, ਬੇਅਦਬੀ ਕੀਤੀ, ਜਿਸ ਦੇ ਸੰਬੰਧ ਅੰਦਰ ਯੂਰਪ ਦੀਆਂ ਜੋਕੇ ਦੀਆਂ ਸਮੂਹ ਜਥੇਬੰਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਸਾਰਿਆਂ ਨੇ ਇਹ ਮਤਾ ਪਾਸ ਕੀਤਾ ਹੈ ਕਿ ਇਹ ਜੋ ਗੁਰੂ ਕੇ ਨਿੰਦਕ ਹਨ ਇਹਨਾਂ ਨੂੰ ਕਿਸੇ ਵੀ ਗੁਰੂ ਘਰ ਦੇ ਅੰਦਰ ਕਿਸੇ ਵੀ ਸਟੇਜ 'ਤੇ ਕਿਸੇ ਵੀ ਮੀਡੀਆ ਉੱਪਰ ਪੂਰਨ ਤੌਰ 'ਤੇ ਜਿਹੜਾ ਬੈਨ ਹੈ ਉਹ ਕੀਤਾ ਗਿਆ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਕਿਉਂਕਿ ਅਕਾਲ ਚੱਲਣ ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਇਹ ਪ੍ਰੋਗਰਾਮ ਦੇਖ ਰਹੀਆਂ ਹਨ, ਇਹਨਾਂ ਗੱਲਾਂ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਇੰਡੀਆ ਦੀ ਧਰਤੀ ਉੱਪਰ, ਇਵੇਂ ਇਹ ਜਿਹੜੇ ਲੋਕ ਹਨ ਆਪਣੀ ਜ਼ੁਬਾਨ ਦੇ ਨਾਲ ਸੋ ਸੰਗਤਾਂ ਨੂੰ ਇਤਿਹਾਸ ਨਾਲੋਂ ਬਾਣੀ ਨਾਲੋਂ ਨਿਤਨੇਮ ਨਾਲੋਂ ਤੋੜ ਰਹੇ ਹਨ। ਇਹਨਾਂ ਗੱਲਾਂ ਵੱਲ ਵੀ ਸੰਗਤਾਂ ਨੇ ਧਿਆਨ ਰੱਖਣਾ ਹੈ। ਢੱਡਰੀਆਂ ਵਾਲਾ ਅਤੇ ਇਹਦਾ ਚੇਲਾ ਹਰਿੰਦਰ ਸਿੰਘ ਕਿਸੇ ਵੀ ਸਟੇਜ ਤੋਂ ਕਿਸੇ ਵੀ ਸਮਾਗਮ 'ਤੇ ਇਸ ਨੂੰ ਬੋਲਣ ਨਾ ਦਿੱਤਾ ਜਾਵੇ ਸਾਰੀਆਂ ਜਥੇਬੰਦੀਆਂ ਵੱਲੋਂ। ਸੋ ਇਹਨਾਂ 'ਤੇ ਪੂਰਨ ਤੌਰ 'ਤੇ ਜਿਹੜੀ ਪਾਬੰਦੀ ਹੈ ਉਹ ਲਾਈ ਗਈ ਹੈ। ਸੋ ਇਹ ਕੁਝ ਜ਼ਰੂਰੀ ਬੇਨਤੀਆਂ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਪਿਆਰਿਓ ਜੋ ਸਾਹਿਬਜ਼ਾਦਿਆਂ ਨੇ ਧਰਮ ਵਾਸਤੇ ਜੋ ਲਾਸਾਨੀ ਕੁਰਬਾਨੀ ਕੀਤੀ ਹੈ, ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਆਪਾਂ ਵੀ ਉਹਨਾਂ ਸਾਹਿਬਜ਼ਾਦਿਆਂ ਦੀ ਜੋ ਉਹਨਾਂ ਨੇ ਸਾਡੇ ਵਾਸਤੇ ਪੂਰਨੇ ਪਾਏ ਹਨ, ਸੋ ਉਹਨਾਂ 'ਤੇ ਚੱਲਣ ਦਾ ਯਤਨ ਕਰੀਏ। ਖਾਸ ਤੌਰ 'ਤੇ ਜੋ ਭਾਈ ਬਲਦੇਵ ਸਿੰਘ ਜੀ ਜੋ ਦੇਸਾਂ ਪ੍ਰਦੇਸਾਂ ਦੇ ਅੰਦਰ ਅੰਮ੍ਰਿਤ ਪ੍ਰਚਾਰ ਦੀ ਸੇਵਾ ਕਰਦੇ ਹਨ, ਅੰਮ੍ਰਿਤ ਛਕਾਉਂਦੇ ਹਨ, ਉਹਨਾਂ ਨੂੰ ਵੀ ਗੁਰੂ ਘਰ ਵੱਲੋਂ ਜੀ ਆਇਆਂ ਕਿਹਾ ਜਾਂਦਾ ਹੈ। ਜਿਨ੍ਹਾਂ ਨੇ ਇਹ ਜਿਹੜਾ ਨਿੰਦਕ ਸੀ ਢੱਡਰੀਆਂ ਵਾਲਾ
ਇਸ ਨੂੰ ਜੋ ਇਸਨੇ ਗੁਰੂ ਸਾਹਿਬ ਦੇ ਇਤਿਹਾਸ ਦੀ ਬਦਬੀ ਕੀਤੀ, ਗੁਰੂ ਕੇ ਇਤਿਹਾਸ ਦੀ ਨਿੰਦਿਆ ਕੀਤੀ, ਇਹ ਭਾਈ ਬਲਦੇਵ ਸਿੰਘ ਜੀ ਆਪਣੇ ਸਿੰਘਾਂ ਦੇ ਸਮੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਇਹਨਾਂ ਨੇ ਸਿੰਘ ਸਾਹਿਬ ਨੂੰ ਜਿਹੜਾ ਪੱਤਰ ਸੀ ਸੌਂਪਿਆ ਸੀ, ਇਹਨਾਂ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ ਹੈ। ਸੋ ਸਾਰੀਆਂ ਸੰਗਤਾਂ ਦਾ ਫਰਜ਼ ਬਣਦਾ ਹੈ, ਸਿੰਘ ਕਮੇਟੀ ਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਾਰਿਆਂ ਦੇ ਸਾਂਝੇ ਗੁਰੂ ਹਨ, ਸਾਰਿਆਂ ਸਿੱਖਾਂ ਦਾ ਫਰਜ਼ ਬਣਦਾ ਹੈ। ਕਈ ਵਾਰੀ ਅਸੀਂ ਅਵੇਸਲੇ ਹੋ ਜਾਂਦੇ ਹਾਂ ਕਿ ਜੋ ਗੁਰੂ ਘਰ ਦੀਆਂ ਕਮੇਟੀਆਂ ਹਨ, ਪ੍ਰਬੰਧਕ ਹਨ, ਜਥੇਬੰਦੀਆਂ ਹਨ, ਉਹਨਾਂ ਨੇ ਇਹਨਾਂ ਨਿੰਦਕਾਂ ਨੂੰ ਰੋਕਣਾ ਨਹੀਂ। ਭਾਈ ਸਾਰਿਆਂ ਦਾ ਫਰਜ਼ ਬਣਦਾ ਹੈ। ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਇਹਨਾਂ ਸਿੰਘਾਂ 'ਤੇ ਚੜ੍ਹਦੀ ਕਲਾ ਰੱਖੇ, ਮਿਹਰ ਰੱਖੇ। ਆਓ ਹੁਣ ਸੋ ਗਿਆਨੀ ਜੀ ਪਾਸੋਂ ਜੋ ਗੁਰ ਇਤਿਹਾਸ ਹੈ ਉਹ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਡੰਡਾਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖਹੁ ਪ੍ਰਭੂ, ਨਾਨਕ ਦੇ ਕਰ ਹੱਥ। ਖਗ ਖੰਡ ਬਿਹੰਡੰ, ਖਲ ਦਲ ਖੰਡੰ, ਅਤ ਰਣ ਮੰਡੰ ਬਰ ਬੰਡੰ, ਭੁਜ ਦੰਡ ਅਖੰਡੰ ਤੇਜ ਪ੍ਰਚੰਡੰ, ਜੋਤ ਅਮੰਡੰ ਭਾਨ ਪ੍ਰਭੰ। ਸੁਖ ਸੰਤਾ ਕਰਨੰ ਦੁਰਮਤ ਦਰਣੰ, ਕਿਲ ਵਿਖ ਹਰਣੰ ਅਸ ਸਰਣੰ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਣ, ਮਮ ਪ੍ਰਤਪਾਰਣ ਜੈ ਤੇਗੰ। ਸਤਿਗੁਰੂ ਗਰੀਬ ਨਿਵਾਜ, ਵਾਲੀਏ ਕੁਲ ਆਲਮ, ਪਤਤ ਪਾਵਨ, ਭਗਤ ਵਛਲ, ਕਿਰਪਾ ਨਿਦਾਨ, ਜ਼ਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਜੁਗੋ ਜੁਗ ਅਟਲ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਪਰਮ ਪਵਿੱਤਰ ਹਜ਼ੂਰੀ ਵਿੱਚ ਸੁਭਾਏ ਮਾਨ। ਗੁਰੂ ਕੀ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰ ਚਰਨਾਂ ਵਿੱਚ ਸੀਸ ਝੁਕਾਉਂਦਿਆਂ ਪ੍ਰੇਮ ਸਹਿਤ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਗੁਰੂ ਕੇ ਮਾਤਾ ਜੀ ਮਾਤਾ ਗੁਜਰ ਕੌਰ ਜੀ, ਔਰ ਗੁਰੂ ਕੇ ਪੰਜਾਂ ਪਿਆਰਿਆਂ ਵਿੱਚੋਂ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਇਸੇ ਤਰ੍ਹਾਂ ਗੁਰੂ ਕੇ ਲਾਡਲੇ ਦੁਲਾਰੇ ਅਨੇਕਾਂ ਸਿੰਘ, ਭਾਈ ਉਦੈ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਜੀਵਨ ਸਿੰਘ ਜੀ ਵਰਗੇ ਉਹ ਮਹਾਨ ਸੂਰਮੇ ਜਿਨ੍ਹਾਂ ਨੇ ਇਹਨਾਂ ਦਿਨਾਂ ਵਿੱਚ ਮੈਦਾਨੇ ਜੰਗ ਵਿੱਚ ਜ਼ੁਲਮ ਦੇ ਵਿਰੁੱਧ ਜੂਝਦਿਆਂ ਹੋਇਆਂ ਕਲਗੀਧਰ ਪਾਤਸ਼ਾਹ ਜੀ ਦੇ ਨੇਤਰਾਂ ਦੇ ਸਾਹਮਣੇ ਸ਼ਹਾਦਤਾਂ ਦੇ ਜਾਮ ਪੀਤੇ, ਉਹਨਾਂ ਸਮੂਹ ਸ਼ਹੀਦਾਂ ਦੀ ਪਰਮ ਪਵਿੱਤਰ ਯਾਦ ਵਿੱਚ ਔਰ ਕਲਗੀਧਰ ਪਾਤਸ਼ਾਹ ਜੀ ਦੀਆਂ ਮਹਾਨ ਕਰਨੀਆਂ ਨੂੰ, ਮਹਾਨ ਕੁਰਬਾਨੀਆਂ ਨੂੰ ਚੇਤੇ ਕਰਦਿਆਂ ਹੋਇਆਂ ਔਰ ਨਾਲ ਹੀ ਗੁਰੂ ਖਾਲਸਾ ਪੰਥ ਦੇ ਮਹਾਨ ਸੇਵਾਦਾਰ ਕਲਗੀਧਰ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਦਮਦਮੀ ਟਕਸਾਲ ਦੇ ਮੁਖੀ, ਕਹਿਣੀ ਕਰਨੀ ਦੇ ਪੂਰੇ, ਤਿਆਗ ਔਰ ਵੈਰਾਗ ਦੀ ਮੂਰਤ, ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇਹਨਾਂ ਗੁਰਮਤਿ ਸਮਾਗਮਾਂ ਵਿੱਚ ਜੋ ਵਿਸ਼ੇਸ਼ ਤੌਰ 'ਤੇ ਸੱਜ ਰਹੇ ਨੇ, ਆਪਾਂ ਨੂੰ ਹਾਜ਼ਰੀਆਂ ਭਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਪੋਹ ਦੇ ਮਹੀਨੇ ਦਾ ਇਹ ਜਿਹੜਾ ਦੂਸਰਾ ਹਫ਼ਤਾ ਹੈ, ਸਭ ਸੰਗਤਾਂ ਜਾਣਦੀਆਂ ਨੇ ਕਿ ਇਹ ਸਾਡੇ ਇਤਿਹਾਸ ਵਿੱਚ ਬੜੀ ਅਹਿਮ ਜਗ੍ਹਾ ਰੱਖਦਾ ਹੈ ਔਰ ਇਹ ਸਾਕੇ ਕਿਵੇਂ ਵਾਪਰੇ ਨੇ, ਕੀ ਇਹਨਾਂ ਦਾ ਮੁੱਢ ਹੈ,
ਇਸ ਦੇ ਬਾਰੇ ਕੁਝ ਦਾਸ ਨੇ ਦੁਪਹਿਰ ਦੇ ਦੀਵਾਨਾਂ ਵਿੱਚ ਵੀ ਇੱਥੇ ਬੇਨਤੀਆਂ ਕੀਤੀਆਂ ਸਨ ਕਿ ਜੋ ਇੱਕ ਸ਼ਸਤਰ ਤੇ ਇੱਕ ਸ਼ਾਸਤਰ ਇੱਕ ਇਹ ਰਾਜ ਸੱਤਾ ਤੇ ਦੂਸਰਾ ਵਿਖਾਵੇ ਦਾ ਧਰਮ ਇਹਨਾਂ ਦੇ ਵੱਲੋਂ ਜੋ ਆਮ ਪ੍ਰਜਾ ਦੀ ਲੁੱਟ ਕੀਤੀ ਜਾਂਦੀ ਸੀ ਲੋਕਾਂ ਨੂੰ ਤੰਗ ਕੀਤਾ ਜਾਂਦਾ ਸੀ ਕਿਧਰੇ ਰਾਜ ਸੱਤਾ ਦੇ ਮਾਲਕ ਲੋਕਾਂ ਨੂੰ ਆਪਣੇ ਤਰ੍ਹਾਂ ਤਰ੍ਹਾਂ ਦੇ ਉਹ ਜ਼ੁਲਮੀ ਹੁਕਮਾਂ ਦੀ ਮਾਰ ਪਾਉਂਦੇ ਸਨ ਕਿਧਰੇ ਅਖੌਤੀ ਧਰਮੀ ਜਿਹੜੇ ਸਨ ਭਾਵੇਂ ਉਹ ਹਿੰਦੂ ਮਤ ਦੇ ਪੰਡਿਤ ਅਤੇ ਚਾਹੇ ਮੁਸਲਿਮ ਮਤ ਦੇ ਮੌਲਾਣੇ ਉਹ ਕੋਈ ਜੋਤਿਸ਼ ਵਿੱਦਿਆ ਔਰ ਚਿੱਟੇ ਕਾਲੇ ਇਲਮਾਂ ਦੀ ਆੜ ਵਿੱਚ ਲੋਕਾਂ ਦਾ ਖੂਨ ਚੂਸਦੇ ਸਨ ਲੋਕਾਂ ਨੂੰ ਕੁਰਾਹੀ ਪਾਉਂਦੇ ਸਨ ਗੁਰੂ ਘਰ ਨੇ ਇਸ ਜ਼ੁਲਮ ਅਤੇ ਪਖੰਡ ਦੇ ਵਿਰੁੱਧ ਜ਼ੋਰਦਾਰ ਆਵਾਜ਼ ਬੁਲੰਦ ਕੀਤੀ ਹੈ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੱਕ ਦਾ ਇਹ ਪਾਵਨ ਜਿਹੜਾ ਇਤਿਹਾਸ ਹੈ ਮਨੁੱਖਤਾ ਦੇ ਭਲੇ ਨਿਰਣ ਨਾਲ ਸਰਾਬੋਰ ਇਸ ਦੀ ਸੰਖੇਪ ਸਾਂਝ ਦੁਪਹਿਰ ਦੇ ਦੀਵਾਨ ਵਿੱਚ ਦਾਸ ਨੇ ਸੰਗਤਾਂ ਦੇ ਨਾਲ ਪਾਈ ਸੀ ਗੁਰੂ ਘਰ ਦੇ ਸੱਚ ਦੇ ਪ੍ਰਚਾਰ ਨੂੰ ਰੋਕਣ ਦੇ ਵਾਸਤੇ ਜ਼ੁਲਮ ਕਮਾਉਣ ਦੇ ਆਦੀ ਚੌਧਰੀ ਅਹਿਲਕਾਰ ਰਾਜੇ ਬਾਦਸ਼ਾਹ ਅਤੇ ਲੋਕਾਂ ਨੂੰ ਅਨਪੜ੍ਹਤਾ ਅਤੇ ਜਾਹਲਤਾ ਵਿੱਚ ਰੱਖ ਕੇ ਭਰਮਾਂ ਭੁਲੇਖਿਆਂ ਵਿੱਚ ਪਾ ਕੇ ਲੁੱਟਣ ਵਾਲੇ ਅਖੌਤੀ ਧਰਮੀ ਉਹਨਾਂ ਨੇ ਆਪਣਾ ਪੂਰਾ ਜ਼ੋਰ ਇਸੇ ਗੱਲ 'ਤੇ ਲਾ ਛੱਡਿਆ ਕਿ ਕਿਵੇਂ ਗੁਰੂ ਘਰ ਨੂੰ ਖਤਮ ਕੀਤਾ ਜਾਵੇ ਆ ਜਿਵੇਂ ਅੱਜ ਕੱਲ੍ਹ ਵੀ ਚੱਲ ਰਿਹਾ ਨਾ ਬਹੁਤ ਜ਼ਿਆਦਾ ਜਿਵੇਂ ਹੁਣੇ ਗੁਰਮੁਖਾਂ ਨੇ ਗੱਲ ਕੀਤੀ ਹੈ ਕਿ ਸਾਡੇ ਭੇਸ ਵਿੱਚ ਹੀ ਕੁਝ ਇਹੋ ਜਿਹੇ ਲੋਕ ਸਰਗਰਮ ਹੋ ਗਏ ਜੋ ਸਾਡੇ ਇਤਿਹਾਸ ਨੂੰ ਤਬਾਹ ਕਰਨ 'ਤੇ ਤੁਲੇ ਹੋਏ ਨੇ ਅਤੇ ਆਪਣੇ ਉਸ ਤਬਾਹ ਕੁੰਨ ਪ੍ਰਚਾਰ ਨੂੰ ਉਹ ਸੱਚ ਦਾ ਪ੍ਰਚਾਰ ਕਹਿੰਦੇ ਨੇ ਅਤੇ ਜਿਹੜੇ ਗੁਰਮੁਖ ਪਿਆਰੇ ਗੁਰੂ ਘਰ ਨੂੰ ਪ੍ਰਣਾਏ ਹੋਏ ਅਸਲੀ ਸੱਚ ਦੇ ਪ੍ਰਚਾਰਕ ਨੇ ਜਿਨ੍ਹਾਂ ਨੇ ਕੇਵਲ ਪੜ੍ਹ ਕੇ ਪ੍ਰਚਾਰ ਹੀ ਨਹੀਂ ਕੀਤਾ ਬਲਕਿ ਪਹਿਲਾਂ ਆਪਣੇ ਜੀਵਨ ਨੂੰ ਗੁਰਮਤ ਦੇ ਮੁਤਾਬਕ ਢਾਲਿਆ ਉਹਨਾਂ ਗੁਰਮੁਖਾਂ ਦੀ ਨਿੰਦਿਆ ਕੀਤੀ ਜਾ ਰਹੀ ਹੈ ਅਤੇ ਗੁਰੂ ਕੀਆਂ ਸਾਜੀਆਂ ਨਿਵਾਜੀਆਂ ਪੁਰਾਤਨ ਸੰਸਥਾਵਾਂ ਨੂੰ ਦੁਕਾਨਦਾਰੀਆਂ ਕਹਿ ਕੇ ਬੰਦ ਕਰਨ ਦੀਆਂ ਇਹ ਗੱਲਾਂ ਕਰਦੇ ਨੇ ਇਹੋ ਹੀ ਲਫ਼ਜ਼ ਸਮੇਂ ਦੇ ਬਾਦਸ਼ਾਹ ਜਹਾਂਗੀਰ ਨੇ ਗੁਰੂ ਘਰ ਪ੍ਰਤੀ ਵਰਤੇ ਸਨ ਗੁਰੂ ਘਰ ਨੂੰ ਉਸਨੇ ਝੂਠ ਦੀ ਦੁਕਾਨ ਕਿਹਾ ਸੀ ਦੁਕਾਨੇ ਬਾਤੁਲ ਭਾਵ ਕਿ ਝੂਠ ਦੀ ਦੁਕਾਨ ਅਤੇ ਉਹ ਕਹਿੰਦਾ ਸੀ ਕਿ ਇਉਂ ਤਿੰਨ ਚਾਰ ਪੀੜ੍ਹੀਆਂ ਤੋਂ ਇਹ ਝੂਠ ਦੀ ਦੁਕਾਨ ਬੜੀ ਸਰਗਰਮ ਸੀ ਅਤੇ ਮੇਰੇ ਮਨ ਵਿੱਚ ਚਰੋਕਣੀ ਖਾਹਿਸ਼ ਸੀ ਕਿ ਇਸ ਝੂਠ ਦੀ ਦੁਕਾਨ ਨੂੰ ਮੈਂ ਹਮੇਸ਼ਾ ਲਈ ਬੰਦ ਕਰ ਦਿਆਂ ਅਤੇ ਇਸ ਵਾਸਤੇ ਫਿਰ ਮੈਂ ਮੁਰਤਦਾ ਖਾਨ ਨੂੰ ਹੁਕਮ ਕਰਕੇ ਗੁਰੂ ਅਰਜਨ ਨੂੰ ਕੈਦ ਕਰਾਇਆ ਅਤੇ ਜਾਸਾ ਦੇ ਅਧੀਨ ਕਤਲ ਕਰਨ ਦਾ ਹੁਕਮ ਦਿੱਤਾ ਜਾਸਾ ਕਾਨੂੰਨਿਕ ਸੀ ਇੱਕ ਜਿਸ ਦੇ ਵਿੱਚ ਕਿਸੇ ਨੂੰ ਮੌਤ ਦੀ ਸਜ਼ਾ ਦੇਣ ਲਈ ਢੰਗ ਤਰੀਕਾ ਐਸਾ ਵਰਤਿਆ ਜਾਂਦਾ ਸੀ ਕਿ ਉਹਨੂੰ ਕਸ਼ਟ ਅਤੇ ਦੁੱਖ ਵੀ ਵੱਧ ਤੋਂ ਵੱਧ ਪਹੁੰਚੇ ਅਤੇ ਧਰਤੀ 'ਤੇ ਖੂਨ ਦੀ ਇੱਕ ਬੂੰਦ ਵੀ ਨਾ ਡੁੱਲੇ ਸੋ ਇਸ ਪ੍ਰਕਾਰ ਕਦੇ ਗੁਰੂ ਘਰ ਦੇ ਸੱਚ ਦੇ ਪ੍ਰਚਾਰ ਨੂੰ ਜਹਾਂਗੀਰ ਵਰਗਿਆਂ ਨੇ ਦੁਕਾਨੇ ਬਾਤਲ ਭਾਵ ਝੂਠ ਦੀ ਦੁਕਾਨ ਕਿਹਾ ਅਤੇ ਅੱਜ ਕੱਲ੍ਹ ਵੀ ਜਿਹੜੇ ਗੁਰੂ ਘਰ ਦੇ ਵਿਰੋਧੀ ਨੇ ਉਹ ਸਾਡੀ ਬਾਣੀ ਵਿੱਚ ਸਾਡੀ ਭੇਸ ਵਿੱਚ ਗੁਰੂ ਘਰਾਂ ਵਿੱਚ ਬੈਠ ਕੇ ਹੀ ਕੌਮ ਦੀਆਂ ਪੁਰਾਤਨ ਸੰਪਰਦਾਵਾਂ ਜਥੇਬੰਦੀਆਂ ਜਿਹੜੀਆਂ ਕਿ ਸਤਿਗੁਰੂ ਕੇ ਆਸ਼ੇ ਮੁਤਾਬਕ ਚੱਲਦੀਆਂ ਹੈ ਇਹਨਾਂ ਨੂੰ ਦੁਕਾਨਾਂ ਕਹਿ ਕੇ ਬੰਦ ਕਰਵਾਉਣ ਦੀਆਂ ਡੀਂਗਾਂ ਪਏ ਮਾਰਦੇ ਨੇ ਰਹੋ ਵਿਚਾਰ ਸੋ ਇਉਂ ਗੁਰੂ ਘਰ ਦੀ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਵਾਸਤੇ ਕਦੇ ਪੰਚਮ ਪਾਤਸ਼ਾਹ ਜੀ ਨੂੰ ਤੱਤੀ ਤਵੀ 'ਤੇ ਬਿਠਾ ਕੇ ਸ਼ਹੀਦ ਕੀਤਾ ਜਾਂਦਾ ਹੈ ਕਦੇ ਛੇਵੇਂ ਪਾਤਸ਼ਾਹ ਜੀ 'ਤੇ ਚਾਰ ਵਾਰ ਸ਼ਾਹੀ ਫੌਜਾਂ ਚੜ੍ਹ ਕੇ ਆਉਂਦੀਆਂ ਨੇ ਕਦੇ ਸੱਤਵੇਂ ਪਾਤਸ਼ਾਹ ਜੀ ਉੱਪਰ ਔਰੰਗਜ਼ੇਬ ਆਪਣਾ ਫੁਰਮਾਨ ਜਾਰੀ ਕਰਦਾ ਪਰ ਸਤਿਗੁਰੂ ਪ੍ਰਵਾਹ ਕੋਈ ਨਹੀਂ ਕਰਦੇ ਕਦੇ ਅੱਠਵੇਂ ਪਾਤਸ਼ਾਹ ਦੇ ਨਾਲ ਵੀ ਉਹ ਈਰਖਾ ਦਾ ਮੁਜ਼ਾਹਰਾ ਕੀਤਾ ਜਾਂਦਾ ਹੈ ਨਵੇਂ ਪਾਤਸ਼ਾਹ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸਿੱਖਾਂ ਦੇ ਸਮੇਤ ਸ਼ਹੀਦ ਕੀਤਾ ਜਾਂਦਾ ਹੈ ਅਤੇ ਫਿਰ ਕਲਗੀਧਰ ਪਾਤਸ਼ਾਹ ਜੀ ਦੀ ਉਹ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਵਾਸਤੇ ਵੀ
ਸਮੇਂ ਦੇ ਲੋਕਾਂ ਵੱਲੋਂ ਗੁਰੂ ਘਰ ਦੇ ਨਾਲ ਈਰਖਾ ਰੱਖਣ ਵਾਲੇ ਈਰਖਾਵਾਦੀਆਂ ਵੱਲੋਂ ਪੁਰਜ਼ੋਰ ਯਤਨ ਕੀਤੇ ਗਏ ਨੇ। ਚਾਹੇ ਉਹ ਹਿੰਦੂ ਪਹਾੜੀ ਰਾਜੇ ਹਨ ਅਤੇ ਚਾਹੇ ਮੁਗਲ ਸਾਮਰਾਜ ਹੈ। ਗੱਲ ਕੀ ਕਿ ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਜ਼ਾਦਾਨਾ ਸੋਚ ਚੰਗੀ ਨਹੀਂ ਲੱਗਦੀ। ਜੋ ਆਮ ਦੁਬੈਲ ਬਣ ਚੁੱਕੇ ਲੋਕਾਂ ਨੂੰ ਜ਼ੁਲਮ ਦੇ ਵਿਰੁੱਧ ਡਟ ਖਲੋਣ ਦਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਜ਼ਬਾ ਬਖਸ਼ਿਸ਼ ਕੀਤਾ ਹੈ, ਇਹ ਜਜ਼ਬਾ ਜਿਹੜਾ ਹੈ ਜ਼ੁਲਮ ਕਰਨ ਦੇ ਆਦੀਆਂ ਨੂੰ ਚੰਗਾ ਨਹੀਂ ਲੱਗਦਾ ਅਤੇ ਇਸ ਜਜ਼ਬੇ ਨੂੰ ਖਤਮ ਕਰਨ ਦੇ ਵਾਸਤੇ ਜਜ਼ਬੇ ਦਾ ਮੁੱਢ ਬੰਨਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਖਤਮ ਕਰਨਾ ਉਹਨਾਂ ਦੀ ਨਿਗਾਹ ਵਿੱਚ ਜ਼ਰੂਰੀ ਹੈ। ਇਹੀ ਕਾਰਨ ਹੈ ਕਿ ਨਿਰਵੈਰ ਗੁਰੂ ਘਰ ਦੇ ਨਾਲ ਬਿਨਾਂ ਮਤਲਬ ਹੀ ਉਹ ਵੈਰ ਪਾ ਛੱਡਦੇ ਨੇ। ਕਲਗੀਧਰ ਪਾਤਸ਼ਾਹ ਆਪਣੇ ਪਿਤਾ ਸਤਿਗੁਰੂ ਦੀ ਵਸਾਈ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਨਿਵਾਸ ਰੱਖਦਿਆਂ ਹੋਇਆਂ ਕੁੱਲ ਸੰਸਾਰ 'ਤੇ ਪਰ ਉਪਕਾਰ ਕਰਦੇ ਨੇ, ਲੋਕਾਂ ਦਾ ਭਲਾ ਕਰਦੇ ਨੇ ਅਤੇ ਜਿਹੜੇ ਹਿੰਦੁਸਤਾਨ ਦੀ ਜਨਤਾ ਨੂੰ ਗੁਲਾਮੀ ਦਾ ਅਹਿਸਾਸ ਕਰਾਉਣ ਵਾਸਤੇ ਜ਼ਾਲਮ ਨੌਰੰਗੇ ਵੱਲੋਂ ਆਰਡਰ ਜਾਰੀ ਕੀਤੇ ਗਏ ਨੇ, ਸਤਿਗੁਰੂ ਜੀ ਉਹ ਗੁਲਾਮੀ ਭਰੇ ਹੁਕਮ ਮੰਨਣ ਤੋਂ ਇਨਕਾਰ ਕਰਦੇ ਨੇ ਔਰ ਚੜ੍ਹਦੀ ਕਲਾ ਦੇ ਸਹਿਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਜ਼ੁਲਮ ਦੇ ਵਿਰੁੱਧ ਆਵਾਜ਼ ਬੁਲੰਦ ਕਰਦੇ ਹਨ। ਚਾਹੀਦਾ ਤਾਂ ਇਹ ਸੀ ਕਿ ਜਿਨ੍ਹਾਂ ਹਿੰਦੂਆਂ ਪਹਾੜੀ ਰਾਜਿਆਂ ਦੇ ਵੱਡ ਵਡੇਰਿਆਂ ਨੂੰ ਕਲਗੀਧਰ ਪਾਤਸ਼ਾਹ ਜੀ ਦੇ ਦਾਦਾ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਨੇ ਮੌਤ ਨਾਲੋਂ ਬਦਤਰ ਜ਼ਿੰਦਗੀ ਜਿਉਂਦਿਆਂ ਹੋਇਆਂ ਨੂੰ ਗਵਾਲੀਅਰ ਦੇ ਕਿਲੇ ਦੀ ਕੈਦ ਵਿੱਚੋਂ ਛੁਡਾਇਆ, ਜੀਵਨ ਦਾਨ ਵੀ ਬਖਸ਼ਿਆ, ਆਜ਼ਾਦੀ ਵੀ ਬਖਸ਼ੀ, ਰਾਜ ਭਾਗ ਵੀ ਦੁਬਾਰਾ ਬਖਸ਼ੇ। ਚਾਹੀਦਾ ਤਾਂ ਸੀ ਕਿ ਉਹਨਾਂ ਦੀਆਂ ਸੰਤਾਨਾਂ ਸਦਾ ਗੁਰੂ ਘਰ ਅੱਗੇ ਝੁਕੀਆਂ ਰਹਿੰਦੀਆਂ, ਗੁਰੂ ਕਾ ਸ਼ੁਕਰਾਨਾ ਕਰਦੀਆਂ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਮਿਲ ਕੇ ਜ਼ੁਲਮ ਦੇ ਵਿਰੁੱਧ ਤਤਪਰ ਹੁੰਦੀਆਂ। ਪਰ ਉਹਨਾਂ ਨੇ ਤਾਂ ਸਗੋਂ ਤਨੋ ਮਨੋ ਗੁਲਾਮੀ ਨੂੰ ਸਵੀਕਾਰ ਕੀਤਾ ਹੋਇਆ, ਡਰ ਰੱਖਦਿਆਂ ਸਹਿਮ ਰੱਖਦਿਆਂ ਔਰੰਗੇ ਦੀ ਤਾਕਤਵਰ ਹਕੂਮਤ ਦਾ ਕਲਗੀਧਰ ਪਾਤਸ਼ਾਹ ਜੀ ਦੀ ਰੂਹਾਨੀ ਔਰ ਜਿਸਮਾਨੀ ਤਾਕਤ ਨੂੰ ਉਹ ਪਛਾਣ ਨਹੀਂ ਸਕੇ। ਗੁਰੂ ਕਾ ਸਾਥ ਤਾਂ ਕੀ ਦੇਣਾ, ਉਲਟਾ ਗੁਰੂ ਘਰ ਦੇ ਵਿਰੁੱਧ ਗੋਂਦਾਂ ਗੁੰਦਦੇ ਰਹੇ ਨੇ। ਬਾਈ ਧਾਰ ਦੇ ਪਹਾੜੀ ਰਾਜੇ, ਬਾਈ ਧਾਰਾਂ ਕੀ ਨੇ, ਪਹਾੜੀ ਰਿਆਸਤਾਂ ਜਿਨ੍ਹਾਂ ਦੀ ਗਿਣਤੀ ਬਾਈ ਹੈ। ਪਹਾੜ ਜਿੱਥੋਂ ਸ਼ੁਰੂ ਹੁੰਦਾ ਹੈ ਅਤੇ ਜਿੱਥੇ ਉਹਦੀ ਧਾਰਾ, ਉਹਦੀ ਸ਼੍ਰਿੰਖਲਾ, ਉਹਦੀ ਲੜੀ ਖਤਮ ਹੁੰਦੀ ਹੈ, ਇਹਨੂੰ ਇੱਕ ਧਾਰਾ ਕਿਹਾ ਜਾਂਦਾ ਹੈ ਅਤੇ ਇਉਂ ਬਾਈ ਧਾਰਾਂ ਹਨ ਪਹਾੜਾਂ ਦੀਆਂ, ਉਹ ਬਾਈ ਰਿਆਸਤਾਂ ਨੇ, ਉਹਨਾਂ ਦੇ ਰਾਜੇ ਹਨ। ਕੁਝ ਕੁ ਉਹਨਾਂ ਵਿੱਚੋਂ ਮੇਦਨੀ ਪ੍ਰਕਾਸ਼ ਵਰਗੇ ਤਾਂ ਸਤਿਗੁਰੂ ਗਰੀਬ ਨਿਵਾਸ ਜੀ ਦੇ ਸ਼ਰਧਾਲੂ ਨੇ, ਪ੍ਰੇਮੀ ਨੇ, ਵਿਸਾਲ ਦੇ ਰਾਜੇ ਵਰਗੇ ਵੀ, ਅਤੇ ਬਾਕੀ ਸਾਰੇ ਜਿਹੜੇ ਨੇ ਉਹ ਆਪਣੇ ਮੁਖੀ ਸਰਦਾਰ ਭੀਮ ਚੰਦ ਦੀ ਅਗਵਾਈ ਹੇਠ ਬਿਨਾਂ ਮਤਲਬ ਹੀ ਗੁਰੂ ਘਰ ਦੇ ਵਿਰੋਧੀ ਬਣੇ ਬੈਠੇ ਨੇ। ਭੀਮ ਚੰਦ ਕਹਿਲੂਰ ਰਿਆਸਤ ਦਾ ਰਾਜਾ ਹੈ ਔਰ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਰੀ ਜਿਹੜੀ ਜਗ੍ਹਾ ਹੈ, ਇਹ ਜਿਹੜਾ ਇਲਾਕਾ ਹੈ, ਇਹ ਉਸ ਸਮੇਂ ਦੀ ਜਗ੍ਹਾ ਵੰਡ ਦੇ ਅਨੁਸਾਰ ਕਹਿਲੂਰ ਰਿਆਸਤ ਵਿੱਚ ਆਉਂਦਾ ਹੈ ਅਤੇ ਭੀਮ ਚੰਦ ਆਪਣੇ ਮਨ ਵਿੱਚ ਇਹ ਖਿਆਲ ਰੱਖਦਾ ਕਿ ਰਾਜ ਮੇਰਾ ਹੈ, ਗੁਰੂ ਗੋਬਿੰਦ ਸਿੰਘ ਜੀ ਫਕੀਰਾਂ ਦੀ ਗੱਦੀ ਦੇ ਮਾਲਕ ਨੇ, ਸਾਰਾ ਇਲਾਕਾ ਮੇਰੇ ਅਧੀਨ ਹੈ ਅਤੇ ਉਹਨਾਂ ਨੂੰ ਵੀ ਮੇਰੀ ਅਧੀਨਗੀ ਵਿੱਚ ਚੱਲਣਾ ਚਾਹੀਦਾ ਹੈ। ਭੁੱਲ ਗਿਆ ਕਿ ਇਹ ਰਾਜ ਭਾਗ ਸਾਨੂੰ ਬਖਸ਼ਿਸ਼ ਕਰਨ ਵਾਲਾ ਕੌਣ ਹੈ। ਭੀਮ ਚੰਦ ਦਾ ਦਾਦਾ ਤਾਰਾ ਚੰਦ ਉਹਨਾਂ 52 ਕੈਦੀ ਰਾਜਿਆਂ ਵਿੱਚ ਸ਼ਾਮਿਲ ਸੀ ਜਿਨ੍ਹਾਂ ਨੂੰ ਛੇਵੇਂ ਪਾਤਸ਼ਾਹ ਜੀ ਨੇ ਗਵਾਲੀਅਰ ਦੀ ਕੈਦ ਵਿੱਚੋਂ ਛੁਡਾਇਆ। ਤਾਰਾ ਚੰਦ ਦਾ ਪੋਤਰਾ ਇਹ ਭੀਮ ਚੰਦ ਹੈ ਅਤੇ ਤਾਰਾ ਚੰਦ ਨੂੰ ਉਸ ਕੈਦ ਤੋਂ ਛੁਡਾ ਕੇ ਰਾਜ ਭਾਗ ਬਖਸ਼ਿਸ਼ ਕਰਨ ਵਾਲੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਹਨ। ਤਾਰਾ ਚੰਦ ਦੇ ਪੁੱਤਰ ਅਤੇ ਭੀਮ ਚੰਦ ਦੇ ਪਿਤਾ ਦੀਪ ਚੰਦ ਦੇ ਕੋਲੋਂ ਮਾਖੋਵਾਲ ਨਾਮ ਦੇ ਉੱਜੜ ਚੁੱਕੇ, ਥੇਹ ਹੋ ਚੁੱਕੇ ਪਿੰਡ ਦੀ ਉਹ ਜਗ੍ਹਾ ਨਾਵੇਂ ਪਾਤਸ਼ਾਹ ਜੀ ਨੇ ਮੁੱਲ ਖਰੀਦੀ ਸੀ ਅਤੇ ਇੱਥੇ ਇਹ ਨਗਰ ਵਸਾਇਆ ਸੀ, ਜਿਸ ਦਾ ਪਹਿਲਾ ਨਾਮ ਆਪਣੇ ਮਾਤਾ ਜੀ ਦੇ ਨਾਮ 'ਤੇ ਚੱਕ ਨਾਨਕੀ ਰੱਖਿਆ।
ਪਰ ਉੱਥੇ ਜੋ ਫਿਰ ਆਨੰਦ ਵਰਤੇ ਉਹਦੇ ਕਰਕੇ ਆਨੰਦਪੁਰ ਨਾਮ ਇਸ ਦਾ ਮਸ਼ਹੂਰ ਹੋਇਆ ਅਤੇ ਸਤਿਗੁਰਾਂ ਨੇ ਇਸ ਮਹਾਨ ਨਾਮ ਨੂੰ ਪ੍ਰਵਾਨਗੀ ਦਿੱਤੀ ਸੀ। ਉਹੀ ਭੀਮ ਚੰਦ ਕਹਿਲੂਰਪਤੀ ਸਾਰੇ ਬਾਈ ਧਾਰ ਦੇ ਰਾਜਿਆਂ ਦਾ ਮੁਖੀ ਹੈ, ਸਰਦਾਰ ਹੈ ਅਤੇ ਇਹਨੂੰ ਤਾਂ ਹੁਣ ਗੁਰੂ ਕਾ ਉਪਕਾਰ ਪਲ ਪਲ ਚੇਤੇ ਰੱਖਣਾ ਚਾਹੀਦਾ ਸੀ। ਪਰ ਅਸਲ ਵਿੱਚ ਸਾਰੀ ਕਲਾ ਦਾ ਸਾਰੀ ਲੜਾਈ ਦਾ ਮੁੱਢ ਇਹੀ ਭੀਮ ਚੰਦ ਬਣਿਆ। ਇੱਕ ਵਾਰ ਆਇਆ ਹੈ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਅਤੇ ਇਹਦੇ ਤੋਂ ਪਹਿਲਾਂ ਇੱਧਰ ਕਾਮਰੂਪ ਦੇ ਇਲਾਕੇ ਵਿੱਚੋਂ ਅਸਾਮ ਦੇ ਵਿੱਚੋਂ ਰਾਜਾ ਰਤਨ ਰਾਏ ਨੇ ਆ ਕੇ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕੀਤੇ ਸਨ, ਜਿਸ ਦਾ ਜਨਮ ਰਾਮ ਰਾਏ ਰਾਜੇ ਦੇ ਘਰੇ ਨਾਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਨਾਲ ਹੋਇਆ ਸੀ। ਬੜੀ ਸ਼ਰਧਾ ਨਾਲ ਉਹ ਅਸਾਮ ਦਾ ਰਾਜਾ ਰਤਨ ਰਾਏ ਗੁਰੂ ਘਰ ਵਿੱਚ ਆਇਆ ਸੀ ਅਤੇ ਬੜੀਆਂ ਅਮੋਲਕ ਵਸਤੂਆਂ ਭੇਟਾ ਕਰਕੇ ਗਿਆ ਸੀ, ਜਿਨ੍ਹਾਂ ਵਿੱਚ ਇੱਕ ਚੰਦਨ ਦਾ ਚੌਰ ਹੈ, ਇੱਕ ਚੰਦਨ ਦੀ ਚੌਂਕੀ ਹੈ, ਇੱਕ ਪੰਜ ਕਲਾ ਸ਼ਸਤਰ ਹੈ, ਭਾਵ ਜਿਹਦਾ ਬਟਨ ਦਬਾਉਣ ਤੋਂ ਸ਼ਸਤਰ ਦੀ ਸ਼ਕਲ ਬਦਲ ਜਾਂਦੀ ਹੈ, ਇੱਕੋ ਸ਼ਸਤਰ ਵਿੱਚੋਂ ਪੰਜ ਸ਼ਸਤਰ ਨਿਕਲਦੇ ਨੇ, ਇੱਕ ਅਨੋਖੀ ਚੌਪੜ ਦੀ ਖੇਡ ਹੈ ਅਤੇ ਇੱਕ ਬੜਾ ਅਨੋਖਾ ਜਿਹਾ ਹਾਥੀ ਹੈ ਜਿਸ ਦਾ ਸਾਰਾ ਰੰਗ ਕਾਲਾ ਹੈ ਅਤੇ ਸੁੰਡ ਤੋਂ ਲੈ ਕੇ ਪਿੱਛੇ ਪੂਛ ਤੱਕ ਐਨ ਚਿੱਟੀ ਧਾਰੀ ਚੱਲਦੀ ਹੈ ਅਤੇ ਉਹ ਹਾਥੀ ਵੀ ਬੜਾ ਸਿਖਾਇਆ ਹੋਇਆ, ਉਹਦਾ ਨਾਮ ਪ੍ਰਸਾਦੀ ਹਾਥੀ ਰੱਖਿਆ ਹੈ। ਸਤਿਗੁਰਾਂ ਨੂੰ ਚੌਰ ਚਲਾਉਂਦਾ, ਗੜਵਾ ਆਪਣੀ ਸੁੰਡ ਵਿੱਚ ਪਕੜ ਕੇ ਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਧਵਾਉਂਦਾ ਹੈ, ਹੋਰ ਵੀ ਐਸੇ ਐਸੇ ਹੈਰਾਨੀਜਨਕ ਕਰਤੱਬ ਕਰਦਾ ਅਤੇ ਨਾਲ ਹੀ 1.25 ਲੱਖ ਰੁਪਏ ਦੀ ਕੀਮਤ ਦਾ ਤੰਬੂ, ਉਹਨਾਂ ਸਮਿਆਂ ਦਾ 1.25 ਲੱਖ ਰੁਪਈਆ, ਇੰਨਾ ਵੱਡਾ ਕੀਮਤੀ ਸ਼ਾਮਿਆਨਾ ਤੰਬੂ ਜਿਹੜਾ ਹੈ ਗੁਰੂ ਕੇ ਸ਼ਾਹੀ ਦਰਬਾਰ ਵਾਸਤੇ ਰਤਨ ਰਾਏ ਨੇ ਗੁਰੂ ਘਰ ਭੇਟਾ ਕੀਤਾ ਸੀ। ਜਦ ਭੀਮ ਚੰਦ ਕਹਿਲੂਰਪਤੀ ਆਇਆ ਹੈ ਗੁਰੂ ਕੇ ਦਰਸ਼ਨ ਕਰਨ ਲਈ, ਉਹੀ ਤੰਬੂ ਲੱਗਾ ਹੈ ਔਰ ਉਹੀ ਸ਼ਾਮਿਆਨਾ ਹੈ, ਉਸੇ ਚੌਂਕੀ 'ਤੇ ਸਤਿਗੁਰੂ ਜੀ ਸੁਭਾਏ ਮਾਨ ਹਨ, ਪ੍ਰਸਾਦੀ ਹਾਥੀ ਜਿਹੜਾ ਹੈ ਗੁਰੂ ਕੇ ਦਰ 'ਤੇ ਝੂਲਦਾ। ਗੁਰੂ ਘਰ ਦੀ ਸ਼ਾਨੋਂ ਸ਼ੌਕਤ ਵੇਖ ਕੇ ਭੀਮ ਚੰਦ ਦੀਆਂ ਅੱਖਾਂ ਚੁੰਧਿਆ ਗਈਆਂ ਸਨ ਅਤੇ ਉਹਦਾ ਖੋਟਾ ਮਨ ਇਹ ਬਣਤਾ ਬਣਾਉਂਦਾ ਹੈ ਕਿ ਮੈਂ ਰਾਜਾ ਹਾਂ, ਇਹ ਫਕੀਰ ਨੇ, ਰਾਜਾ ਹੁੰਦਿਆਂ ਹੋਇਆਂ ਵੀ ਮੇਰੇ ਕੋਲ ਇੰਨੀਆਂ ਕੀਮਤੀ ਵਸਤੂਆਂ ਨਹੀਂ ਜੋ ਇਹਨਾਂ ਦੇ ਕੋਲ ਹਨ, ਇਹ ਮੇਰੇ ਕੋਲ ਹੋਣੀਆਂ ਚਾਹੀਦੀਆਂ, ਮੇਰੇ ਦਰਬਾਰ ਦੀ ਸੋਭਾ ਹੋਣੀਆਂ ਚਾਹੀਦੀਆਂ ਨੇ। ਵਾਪਸ ਪਰਤਿਆ ਆਪਣਾ ਵਜ਼ੀਰ ਜਿਹਦਾ ਨਾਮ ਪਰਮਾਨੰਦ ਇਤਿਹਾਸ ਨੇ ਲਿਖਿਆ ਅਤੇ ਉਹਨੂੰ ਪੰਮਾ ਮਾਚੜ ਗੁਰੂ ਕਾ ਖਾਲਸਾ ਕਹਿੰਦਾ, ਦਿਲ ਦਾ ਖੋਟਾ, ਉਹਦੇ ਨਾਲ ਸਲਾਹਾਂ ਕਰਦਾ ਕਿ ਕਿਵੇਂ ਇਹ ਗੁਰੂ ਘਰ ਦੀਆਂ ਅਮੋਲਕ ਵਸਤੂਆਂ ਮੇਰੇ ਤੱਕ ਪਹੁੰਚਣ, ਮੈਂ ਉਹਨਾਂ ਦਾ ਮਾਲਕ ਹੋਣਾ ਚਾਹੀਦਾ। ਉਧਰੋਂ ਇਹਦੇ ਪੁੱਤਰ ਅਜਮੇਰ ਚੰਦ ਦੀ ਕੁੜਮਾਈ ਹੈ, ਮੈਂ ਥੋੜ੍ਹਾ ਮੁੱਢ ਜਿਹੜਾ ਪਿੱਛੇ ਵਾਲਾ ਹੈ ਉਹ ਬੇਨਤੀ ਕਰ ਰਿਹਾ, ਇਹਦੇ ਪੁੱਤਰ ਅਜਮੇਰ ਚੰਦ ਦੀ ਕੁੜਮਾਈ ਹੋਣੀ ਹੈ, ਰਾਜਿਆਂ ਮਹਾਰਾਜਿਆਂ ਨੇ ਆਉਣਾ। ਉਹ ਬਹਾਨਾ ਬਣਾਇਆ ਅਤੇ ਪੰਮਾ ਵਜ਼ੀਰ ਕਹਿੰਦਾ ਕਿ ਰਾਜਾ ਜੀ, ਮੈਂ ਤੁਹਾਡੇ ਪੁੱਤਰ ਦੀ ਕੁੜਮਾਈ ਦੇ ਮੌਕੇ 'ਤੇ ਸ਼ਾਨੋ ਸ਼ੌਕਤ ਦਿਖਾਉਣ ਦਾ ਬਹਾਨਾ ਬਣਾ ਕੇ ਗੁਰੂ ਮਹਾਰਾਜ ਕੋਲੋਂ ਸਾਰੀਆਂ ਉਹ ਚੀਜ਼ਾਂ ਲੈ ਆਵਾਂਗਾ। ਤੁਹਾਨੂੰ ਪਤਾ ਕਿ ਮੈਂ ਗੱਲਾਂ ਬਾਤਾਂ ਵਿੱਚ ਤਾਂ ਬੜਾ ਚਤਰ ਹਾਂ, ਬੰਦੇ 'ਤੇ ਆਪਣਾ ਪ੍ਰਭਾਵ ਪਾ ਲੈਂਦਾ, ਕਿਸੇ ਨਾ ਕਿਸੇ ਤਰ੍ਹਾਂ ਗੁਰੂ ਨੂੰ ਭਰਮਾ ਕੇ ਫੁਸਲਾ ਕੇ ਉਹ ਚੀਜ਼ਾਂ ਲੈ ਮੈਂ ਆਵਾਂਗਾ ਅਤੇ ਬਾਅਦ ਵਿੱਚ ਉਹਨਾਂ ਚੀਜ਼ਾਂ ਨੂੰ ਦੱਬ ਕੇ ਰੱਖ ਲੈਣਾ, ਇਹ ਤੁਹਾਡਾ ਕੰਮ ਹੋਵੇਗਾ। ਭੀਮ ਚੰਦ ਕਹਿੰਦਾ, ਇੱਕ ਵਾਰ ਲਿਆ ਤਾਂ ਸਹੀ, ਫੇਰ ਵੇਖੀ, ਅਸੀਂ ਵਾਪਸ ਨਹੀਂ ਮੋੜਦੇ, ਜੋ ਮਰਜ਼ੀ ਹੋ ਜਾਵੇ। ਆਉਂਦਾ ਹੈ ਪੰਮਾ ਖੋਟਾ ਗੁਰਦਰਬਾਰ ਵਿੱਚ ਆਨੰਦਪੁਰ ਸਾਹਿਬ ਵਿਖੇ ਅਤੇ ਸਤਿਗੁਰੂ ਗਰੀਬ ਨਿਵਾਸ ਜੀ ਦੇ ਅੱਗੇ ਆ ਕੇ ਉਹ ਬੜੀਆਂ ਮੋਮੋ ਠੱਗਣ ਜੀਆਂ ਗੱਲਾਂ ਕਰਦਾ, ਮਹਾਰਾਜ ਭੀਮ ਚੰਦ ਮੁੱਧ ਕਲੀਮ ਤੋਂ ਆਪ ਦੇ ਦਰ ਘਰ ਦਾ ਸੇਵਕ ਅਤੇ ਆਪਣੇ ਸੇਵਕਾਂ ਦੀ ਤਾਂ ਆਪ ਜੀ ਸਦਾ ਹੀ ਲਾਜ ਰੱਖਦੇ ਹੋ, ਸੇਵਕਾਂ ਨੂੰ ਵਡਿਆਈ ਬਖਸ਼ਦੇ ਹੋ, ਉਹਦੇ ਪੁੱਤਰ ਦੀ ਕੁੜਮਾਈ ਹੋਣੀ ਹੈ, ਬੜੇ ਬੜੇ ਰਾਜੇ ਆਉਣੇ ਨੇ, ਮਹਾਰਾਜੇ ਆਉਣੇ ਨੇ, ਚੌਧਰੀ ਅਮੀਰ ਵਜ਼ੀਰ ਆਉਣੇ ਨੇ ਅਤੇ ਆਪਣੇ ਦਾਸਾਂ ਦੀ ਤੁਸੀਂ ਵਡਿਆਈ ਵਧਾਉਂਦੇ ਹੋ, ਉਹਦੀ ਵਡਿਆਈ ਦੇ ਵਾਸਤੇ ਮਹਾਰਾਜ ਇਹ ਪ੍ਰਸਾਦੀ ਹਾਥੀ, ਇਹ 1.25 ਲੱਖ ਦਾ ਤੰਬੂ ਔਰ ਇਹ ਜਿਹੜੀ ਚੰਦਨ ਦੀ ਚੌਂਕੀ ਹੈ, ਇਹ ਜਿਹੜੀਆਂ ਅਮੋਲਕ ਵਸਤੂਆਂ ਨੇ, ਇਹ ਮੈਨੂੰ ਦੇ ਦਿਓ। ਮੈਂ ਤੁਹਾਡੇ ਚਰਨਾਂ ਦੀ ਸੁਗੰਧ ਖਾ ਕੇ ਕਹਿੰਦਾ ਕਿ ਜਦੋਂ ਉਹ ਕੁੜਮਾਈ ਹੋ ਜਾਵੇਗੀ ਸਾਰੇ ਆਪੋ ਆਪਣੇ ਥਾਵਾਂ 'ਤੇ ਚਲੇ ਜਾਣਗੇ, ਜਿਸ ਜ਼ਿੰਮੇਵਾਰੀ ਨਾਲ ਮੈਂ ਇਹ ਚੀਜ਼ਾਂ ਲੈ ਕੇ ਜਾਵਾਂਗਾ ਉਸੇ ਜ਼ਿੰਮੇਵਾਰੀ ਨਾਲ ਵਾਪਸ ਵੀ ਲੈ ਕੇ ਆਵਾਂਗਾ।
ਤੇ ਗੱਲਾਂ ਸੁਣ ਕੇ ਸਤਿਗੁਰੂ ਜੀ ਮੁਸਕਰਾਏ, ਕਹਿਣ ਲੱਗੇ ਪੰਮਿਆ ਇਹ ਦੱਸੀ ਕਿ ਜਿਹੜੀਆਂ ਗੱਲਾਂ ਭੀਮ ਚੰਦ ਦੇ ਦਰਬਾਰ ਵਿੱਚ ਕਹਿ ਕੇ ਆਇਆ ਉਹਨਾਂ 'ਤੇ ਯਕੀਨ ਕੀਤਾ ਜਾਵੇ ਕਿ ਜੋ ਸਾਡੇ ਕੋਲ ਕਹਿ ਰਿਹਾ ਇਹਨਾਂ ਨੂੰ ਮੰਨੀਏ। ਸ਼ਰਮਿੰਦਾ ਹੋ ਗਿਆ ਸੀ, ਕੋਈ ਗੱਲ ਅੱਗੇ ਨਹੀਂ ਸੀ ਆਉੜੀ। ਮਹਾਰਾਜ ਕਹਿਣ ਲੱਗੇ ਇਹ ਚੀਜ਼ਾਂ ਗੁਰੂ ਘਰ ਦੀ ਮਲਕੀਅਤ ਨੇ, ਇਹ ਗੁਰਸਿੱਖਾਂ ਦੀ ਸ਼ਰਧਾ ਦੀ ਨਿਸ਼ਾਨੀ ਨੇ, ਅਤੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਦਰ ਘਰ ਦੀ ਵਸਤੂ ਕਿਸੇ ਦੁਨਿਆਵੀ ਰਾਜੇ ਦੇ ਮਹਿਲਾਂ ਦੀ ਸ਼ਾਨ ਨਹੀਂ ਬਣ ਸਕਦੀ। ਇਹ ਸਿੱਖਾਂ ਦੀ ਭਾਵਨਾ ਜਿਹੜੀ ਹੈ ਨਾ, ਉਹਦੇ ਨਾਲ ਭਾਈ ਆਪਾਂ ਕਦਾਚਿਤ ਵੀ ਖਿਲਵਾੜ ਨਹੀਂ ਕਰ ਸਕਦੇ। ਵਾਪਸ ਮੁੜਿਆ ਪੰਮਾ ਵਜ਼ੀਰ ਖਾਲੀ, ਵਧਾ ਚੜ੍ਹਾ ਕੇ ਗੱਲਾਂ ਭੀਮ ਚੰਦ ਨੂੰ ਕਹੀਆਂ। ਭੀਮ ਚੰਦ ਨੇ ਗੁਰੂ ਘਰ ਨੂੰ ਡਰਾਵੇ ਵੀ ਭੇਜੇ, ਪਰ ਸਤਿਗੁਰੂ ਮਹਾਰਾਜ ਭਲਾ ਕਿੱਥੋਂ ਡਰਨ ਵਾਲੇ ਸਨ। ਬਸ ਇੰਨੀ ਕੁ ਗੱਲ ਸੀ ਆਪਣੀ ਹਉਮੈ ਨੂੰ ਪੱਠੇ ਪਾਉਣ ਵਾਲੀ, ਜਿਹਦੇ ਕਰਕੇ ਭੀਮ ਚੰਦ ਗੁਰੂ ਘਰ ਦਾ ਵਿਰੋਧੀ ਬਣ ਬੈਠਾ ਸੀ ਅਤੇ ਵੈਰ ਸਹੀੜ ਬੈਠਾ ਸੀ। ਸਤਿਗੁਰੂ ਗਰੀਬ ਨਿਵਾਜ ਜੀ ਨੇ ਤਾਂ ਵਾਰ ਵਾਰ ਇਹਨਾਂ ਨੂੰ ਬਖਸ਼ਿਆ, ਵਾਰ ਵਾਰ ਕਿਰਪਾ ਕੀਤੀ ਹੈ, ਆਪਣਾ ਸੁਲ੍ਹਾ ਦਾ ਦੂਤ ਬਣਾ ਕੇ ਪੰਮੇ ਵਜ਼ੀਰ ਨੂੰ ਅਨੰਦਪੁਰ ਸਾਹਿਬ ਵਿਖੇ ਭੇਜਿਆ, ਅਤੇ ਅਸਲ ਵਿੱਚ ਤਾਂ ਸੂਹ ਲੈਣ ਵਾਸਤੇ ਭੇਜਿਆ ਸੀ, ਦਿਖਾਵਾ ਸੀ ਸੁਲ੍ਹਾ ਸਫਾਈ ਦਾ। ਸਤਿਗੁਰੂ ਵੀ ਜਾਣਦੇ ਨੇ ਕਿ ਭੀਮ ਚੰਦ ਦੇ ਮਨ ਵਿੱਚ ਖੋਟ ਹੈ, ਇਹ ਪੰਮਾ ਵਜ਼ੀਰ ਖੋਟਾ ਹੈ, ਪਰ ਮਹਾਰਾਜ ਨੇ ਉਸ ਨੂੰ ਉੱਥੇ ਰਹਿਣ ਦੀ ਆਗਿਆ ਦਿੱਤੀ। ਇਹ ਗੁਰੂ ਕੀ ਵਡਿਆਈ ਹੈ, ਇਹ ਗੁਰੂ ਕੀ ਨਿਰਭੈਤਾ ਹੈ, ਗੁਰੂ ਕੀ ਨਿਡਰਤਾ ਹੈ। ਸਮਾਂ ਆਉਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਰਾਜੇ ਮੇਦਨੀ ਪ੍ਰਕਾਸ਼ ਦੀ ਬੇਨਤੀ ਨੂੰ ਮੰਨ ਕੇ ਉਹਦੀ ਰਿਆਸਤ ਨਾਹਨ ਵਿੱਚ ਜਾਂਦੇ ਨੇ, ਅਤੇ ਉੱਥੇ ਹੀ ਭੀਮ ਚੰਦ ਆਪਣੇ ਕੁੜਮ ਫਤਿਹ ਸ਼ਾਹ ਸ੍ਰੀਨਗਰ ਗੜਵਾਲ ਵਾਲੇ ਨੂੰ ਪ੍ਰੇਰ ਕੇ ਬਿਨਾਂ ਕਿਸੇ ਮਤਲਬ ਦੇ, ਬਿਨਾਂ ਕਿਸੇ ਕਾਰਨ ਦੇ ਗੁਰੂ 'ਤੇ ਹਮਲਾ ਕਰਵਾਉਂਦਾ ਹੈ, ਅਤੇ ਮਹਾਰਾਜ ਉਸ ਪੌਂਟੇ ਨਗਰ ਤੋਂ ਜਿਹੜਾ ਕਿ ਜਮੁਨਾ ਨਦੀ ਦੇ ਕਿਨਾਰੇ ਮੇਦਨੀ ਪ੍ਰਕਾਸ਼ ਦੇ ਭੇਟਾ ਕੀਤੇ ਇਲਾਕੇ 'ਤੇ ਸਤਿਗੁਰੂ ਜੀ ਨੇ ਵਸਾਇਆ, ਉੱਥੋਂ ਕੁਝ ਦੂਰੀ ਉੱਪਰ ਪੰਘਾਣੀ ਦਾ ਜਿਹੜਾ ਮੈਦਾਨ ਹੈ ਉਹ ਜੰਗ ਵਾਸਤੇ ਚੁਣਦੇ ਨੇ। ਇਹ ਸਤਿਗੁਰੂ ਗਰੀਬ ਨਿਵਾਜ ਜੀ ਦਾ ਪਹਿਲਾ ਜੰਗ ਹੈ। ਮਹਾਰਾਜ ਨੇ ਬਚਨ ਕੀਤਾ, ਫਤਿਹ ਸ਼ਾਹ ਕੋਪਾ ਤਬ ਰਾਜਾ, ਲੋਹ ਪਰਾ ਹਮ ਸਿਉਂ ਬਿਨ ਕਾਜਾ। ਫਤਿਹ ਸ਼ਾਹ ਰਾਜਾ ਕ੍ਰੋਧ ਵਿੱਚ ਆਇਆ ਅਤੇ ਬਿਨਾਂ ਕੰਮ ਹੀ ਸਾਡੇ ਨਾਲ ਆ ਕੇ ਝਗੜ ਪਿਆ, ਨਾ ਕੋਈ ਗੱਲ, ਨਾ ਬਾਤ, ਨਾ ਕੋਈ ਭੜਕਾਊ ਮਾਹੌਲ ਬਣਿਆ, ਕੁਝ ਵੀ ਨਹੀਂ, ਐਵੇਂ ਸ਼ਾਂਤ ਰਸ ਵਿੱਚ। ਮਹਾਰਾਜ ਤਾਂ ਕਵੀ ਦਰਬਾਰ ਲਗਾ ਰਹੇ ਨੇ ਜਮੁਨਾ ਨਦੀ ਦੇ ਕਿਨਾਰੇ ਪੌਂਟਾ ਸਾਹਿਬ। ਮਹਾਰਾਜ ਤਾਂ ਲੋਕਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇ ਰਹੇ ਨੇ, ਬਖਸ਼ਾਂ ਨਾਲ ਨਿਵਾਜ ਰਹੇ ਨੇ, ਅਤੇ ਬਿਨਾਂ ਕਾਰਨ ਤੋਂ ਹੀ ਹਮਲਾ ਕਰ ਦਿੱਤਾ ਪਹਾੜੀ ਰਾਜਿਆਂ ਨੇ, ਭੀਮ ਚੰਦ ਦੇ ਭੇਜੇ ਹੋਇਆਂ ਨੇ, ਅਤੇ ਸਤਿਗੁਰੂ ਗਰੀਬ ਨਿਵਾਜ ਜੀ ਨੇ ਇਸ ਜੰਗ ਨੂੰ ਸ਼ਾਨੋ ਸ਼ੌਕਤ ਨਾਲ ਜਿੱਤਿਆ। ਰਾਜਿਆਂ ਦੀ ਜਿੱਤ ਦੀ ਆਸ ਹਰੀ ਚੰਦ ਰਾਜੇ ਨੂੰ ਤਿੰਨ ਮੌਕੇ ਆਪਣੇ ਉੱਪਰ ਵਾਰ ਕਰਨ ਦਾ ਦੇ ਕੇ ਉਹਦੇ ਤਿੰਨੇ ਵਾਰ ਬਚਾ ਕੇ ਆਪ ਐਸਾ ਤੀਰ ਛੱਡਿਆ ਸੀ ਕਿ ਹਰੀ ਚੰਦ ਨੂੰ ਘੋੜਿਓਂ ਥੱਲੇ ਸੁੱਟ ਦਿੱਤਾ ਸੀ। ਬਸ ਉਹਦੇ ਮਰਨ ਦੀ ਦੇਰ ਸੀ, ਬਾਕੀ ਪਹਾੜੀਏ ਜਾਨਾਂ ਬਚਾ ਕੇ ਭੱਜ ਗਏ। ਇਉਂ ਮਹਾਰਾਜ ਜੀ ਨੇ ਇਹ ਪਹਿਲੀ ਜੰਗ ਬੜੀ ਸ਼ਾਨੋ ਸ਼ੌਕਤ ਨਾਲ ਜਿੱਤੀ ਹੈ। ਵਾਪਸ ਪੌਂਟੇ ਆਏ ਅਤੇ ਪੌਂਟੇ ਤੋਂ ਅਨੰਦਪੁਰ ਸਾਹਿਬ ਵਾਪਸ ਆਏ ਨੇ। ਇਸ ਜੰਗ ਵਿੱਚ ਪਹਾੜੀ ਰਾਜਿਆਂ ਦਾ ਬੜਾ ਨੁਕਸਾਨ ਹੋ ਚੁੱਕਾ ਹੈ, ਅਤੇ ਉਹਨਾਂ ਨੇ ਜਿਹੜਾ ਦਿੱਲੀ ਸਰਕਾਰ ਨੂੰ ਹਰ ਛਮਾਹੀ 'ਤੇ ਟੈਕਸ ਭੇਜਦੇ ਸਨ ਉਹ ਤਾਰੇ ਜਾਣ ਵਿੱਚ ਅਸਮਰੱਥਾ ਜ਼ਾਹਰ ਕੀਤੀ ਹੈ, ਪਰ ਹਕੂਮਤ ਨੇ ਇਹਨਾਂ ਦੀ ਅਰਜ਼ੀ ਪ੍ਰਵਾਨ ਨਹੀਂ ਕੀਤੀ। ਇਹ ਆਕੀ ਹੋ ਬੈਠੇ ਕਿ ਅਸੀਂ ਐਤਕਾ ਮਾਮਲਾ ਨਹੀਂ ਦੇਣਾ। ਦਿੱਲੀ ਹਕੂਮਤ ਵੱਲੋਂ ਉਸ ਵੇਲੇ ਮੀਆਂ ਅਲਫ ਖਾਨ ਨੂੰ ਭੇਜਿਆ ਗਿਆ ਇਹਨਾਂ ਕੋਲੋਂ ਜ਼ਬਰਦਸਤੀ ਟੈਕਸ ਉਗਰਾਉਣ ਵਾਸਤੇ। ਇਹ ਨਦੌਣ ਸ਼ਹਿਰ ਹੈ ਪਹਾੜਾਂ ਦੇ ਵਿੱਚ, ਨਦੌਣ ਦੇ ਕਿਲੇ ਵਿੱਚ ਆਕੀ ਹੋ ਕੇ ਬੈਠੇ ਜੰਗ ਲੜਨ ਲਈ ਤਿਆਰ ਹੋਏ, ਪਰ ਮੀਆਂ ਅਲਫ ਖਾਂ ਅਤੇ ਉਹਦੇ ਦੂਤ ਦਿਲਾਵਰ ਖਾਂ ਦੀਆਂ ਫੌਜਾਂ ਅੱਗੇ ਇਹਨਾਂ ਦੀ ਪੇਸ਼ ਨਾ ਚੱਲ ਸਕੀ, ਅਤੇ ਆਖਿਰ ਫਿਰ ਪੰਮੇ ਦੂਤ ਨੂੰ ਮਹਾਰਾਜ ਦੇ ਕੋਲ ਭੀਮ ਚੰਦ ਭੇਜਦਾ ਕਿ ਗੁਰੂ ਮਹਾਰਾਜ ਮੇਰੀ ਮਦਦ ਕਰੋ, ਪਿਛਲੀ ਭੁੱਲ ਮੇਰੀ ਖਿਮਾ ਕਰੋ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਮੇਰੇ ਸਤਿਗੁਰੂ ਨਿਰਵੈਰ ਨੇ। ਗੁਰੂ ਗਰੀਬ ਨਿਵਾਜ ਜਾਣਦੇ ਨੇ ਕਿ ਇਸੇ ਭੀਮ ਚੰਦ ਨੇ ਸਾਡੇ 'ਤੇ ਇੰਨੀ ਫੌਜ ਚਾੜੀ ਸੀ, ਸਾਡੀ ਭੂਆ ਜੀ ਦੇ ਪੁੱਤਰ ਸ਼ਹੀਦ ਹੋਏ, ਜਾਨਾਂ ਤੋਂ ਪਿਆਰੇ ਸਿੱਖ ਸ਼ਹੀਦ ਹੋਏ, ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਦੀਆਂ ਸ਼ਹਾਦਤਾਂ ਹੋਈਆਂ। ਇਹ ਵੀ ਜਾਣਦੇ ਨੇ ਕਿ ਦਿਲ ਇਹਦਾ ਅਜੇ ਵੀ ਸਾਫ਼ ਨਹੀਂ, ਅਗਾਂਹ ਵੀ ਇਹਨੇ ਬੜੇ ਉਪਦਰਵ ਉਠਾਉਣੇ ਨੇ, ਪਰ ਜਿਸ ਨੇ ਸ਼ਰਨ ਲੈ ਲਈ ਉਸ ਸ਼ਰਨ ਆਜ ਦੀ ਬਾਂਹ ਫੜਨਾ ਵੀ ਗੁਰੂ ਘਰ ਦਾ ਬਿਰਧ ਹੈ। ਧੰਨ ਸਤਿਗੁਰੂ ਗਰੀਬ ਨਿਵਾਜ ਜੀ ਫੌਜਾਂ ਲੈ ਕੇ ਆਪ ਨਦਾਉਣ ਗਏ, ਅਤੇ ਮਹਾਰਾਜ ਨੇ ਉਹ ਜੰਗ ਜਿਹੜੀ ਸੀ ਇਹਨਾਂ ਪਹਾੜੀ ਰਾਜਿਆਂ ਨੂੰ ਜਿਤਵਾਈ, ਫਤਿਹ ਕਰਾਈ। ਦੇਖੋ ਗੁਰੂ ਘਰ ਦਾ ਕੈਸਾ ਅਨੋਖਾ ਇਤਿਹਾਸ ਹੈ। ਪਹਿਲੀ ਜੰਗ ਸਤਿਗੁਰਾਂ ਦੀ ਪੰਘਾਣੀ ਦੀ ਹੈ,
ਜੋ ਭੀਮ ਚੰਦ ਦੀਆਂ ਬਿਨਾਂ ਕਾਰਨ ਭੇਜੀਆਂ ਫੌਜਾਂ ਨਾਲ ਸਤਿਗੁਰੂ ਗਰੀਬ ਨਿਵਾਜ ਨੇ ਲੜੀ। ਲੜਾਈ ਦਾ ਮੁੱਢ ਭੀਮ ਚੰਦ ਹੈ ਅਤੇ ਗੁਰੂ ਮਹਾਰਾਜ ਦੇ ਜੀਵਨ ਦੀ ਦੂਸਰੀ ਜੰਗ ਨਦਾਉਣ ਦੀ ਹੈ ਜਿਹੜੀ ਭੀਮ ਚੰਦ ਦੀ ਮਦਦ 'ਤੇ ਲੜੀ ਗਈ ਹੈ। ਪਰ ਦੇਖੋ ਕਿ ਉਹ ਜੰਗ ਜਿੱਤੀ ਗਈ। ਅਲਫ ਖਾਂ ਹੁਣੀ ਜੰਗ ਹਾਰ ਕੇ ਭੱਜੇ ਜਾਂਦੇ ਨੇ। ਉਹਨਾਂ ਭੱਜਿਆ ਜਾਂਦਿਆਂ ਦੇ ਪਿੱਛੇ ਭੀਮ ਚੰਦ ਜਾਂਦਾ ਹੈ ਆਪਣੇ ਕੋਲੋਂ ਹੀਰੇ ਮੋਤੀਆਂ ਦੇ ਥਾਲ ਦੇ ਕੇ ਅਤੇ ਹੋਰ ਕੀਮਤੀ ਵਸਤੂਆਂ ਭੇਟਾ ਦੇ ਕੇ ਮਾਫ਼ੀ ਵੀ ਮੰਗਦਾ ਅਤੇ ਉਹਨਾਂ ਨਾਲ ਸੁਲਾਹ ਵੀ ਕਰ ਲੈਂਦਾ ਹਾਰੇ ਦੁਸ਼ਮਣ ਦੇ ਨਾਲ। ਸੋ ਕਿਹੋ ਜਿਹੀਆਂ ਚਾਲਾਂ ਇਹ ਰਾਜਨੀਤਿਕ ਲੋਕ ਚੱਲਦੇ ਨੇ। ਸਤਿਗੁਰੂ ਫਿਰ ਉੱਥੋਂ ਨਾਰਾਜ਼ ਹੋ ਕੇ ਪਰਤਦੇ ਨੇ। ਇਤਿਹਾਸ ਲੰਮਾ ਹੈ, ਮੇਰੇ ਕੋਲ ਇੰਨਾ ਸਮਾਂ ਨਹੀਂ ਕਿ ਮੈਂ ਅਗਲਾ ਵੀ ਸਾਰਾ ਜਿਹੜਾ ਬਿਰਤਾਂਤ ਹੈ ਉਹ ਆਪ ਸੰਗਤਾਂ ਦੇ ਨਾਲ ਖੋਲ੍ਹ ਕੇ ਵਰਣਨ ਕਰ ਸਕਾਂ। ਵਾਰ ਵਾਰ ਅਨੰਦਪੁਰ ਸਾਹਿਬ 'ਤੇ ਹਮਲੇ ਇਹ ਪਹਾੜੀ ਰਾਜੇ ਕਰਦੇ ਰਹੇ ਅਤੇ ਇਹਨਾਂ ਦੀ ਮਦਦ ਸ਼ਾਹੀ ਫੌਜਾਂ ਕਰਦੀਆਂ ਰਹੀਆਂ ਅਤੇ ਇਸੇ ਤਰ੍ਹਾਂ ਹੀ ਪਹਿਲਾਂ ਵੀ ਇਹ ਅਨੰਦਪੁਰ ਸਾਹਿਬ ਦੀਆਂ ਬਹੁਤੀਆਂ ਜਿਹੜੀਆਂ ਲੜਾਈਆਂ ਨੇ, ਨਰਮੋਹਗੜ੍ਹ ਦੀ ਜੰਗ ਹੈ, ਹੋਰ ਵੀ ਸਾਰੀਆਂ ਜੰਗਾਂ, ਇਹ ਪਹਾੜੀ ਰਾਜਾ ਭੀਮ ਚੰਦ ਅਤੇ ਇਹਦਾ ਪੁੱਤਰ ਅਜਮੇਰ ਚੰਦ ਬਾਕੀ ਰਾਜਿਆਂ ਨੂੰ ਨਾਲ ਲੈ ਕੇ ਗੁਰੂ ਘਰ 'ਤੇ ਹਮਲੇ ਕਰਦੇ ਰਹੇ ਨੇ ਅਤੇ ਹਰ ਵਾਰ ਇਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਰਹੀ ਹੈ ਅਤੇ ਫਿਰ ਖਿਜੇ ਹੋਏ ਬਾਦਸ਼ਾਹ ਔਰੰਗਜ਼ੇਬ ਦੇ ਕੋਲ ਗੁਰੂ ਘਰ ਦੀਆਂ ਸ਼ਿਕਾਇਤਾਂ ਲਿਖ ਲਿਖ ਕੇ ਭੇਜਦੇ ਨੇ ਅਤੇ ਬਾਦਸ਼ਾਹ ਵੀ ਸਮੇਂ ਸਮੇਂ ਮੁਤਾਬਕ ਆਪਣੇ ਸੈਨਾਪਤੀਆਂ ਨੂੰ ਭੇਜਦਾ ਰਹਿੰਦਾ। ਜਿਵੇਂ ਪਾਇੰਦਾ ਖਾਨ ਵਰਗੇ ਚੜ੍ਹ ਕੇ ਆਏ ਸੀ ਗੁਰੂ ਘਰ ਦੇ ਵਿੱਚ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਹੱਥੋਂ ਮਾਰੇ ਗਏ। ਸੈਦ ਖਾਨ ਵਰਗੇ ਚੜ੍ਹ ਕੇ ਆਏ, ਉਹ ਸੈਦ ਖਾਨ ਜਿਹੜਾ ਕਿ ਪੀਰ ਬੁੱਧੂ ਸ਼ਾਹ ਜੀ ਦੀ ਸੁਪਤਨੀ ਬੀਬੀ ਨਸੀਰਾ ਬੇਗਮ ਦਾ ਸਕਾ ਭਰਾ ਹੈ। ਬਥੇਰਾ ਸਮਝਾਇਆ ਸੀ ਨਸੀਰਾ ਨੇ ਵੀ ਕਿ ਗੁਰੂ ਮਹਾਰਾਜ ਪਰਮਾਤਮਾ ਦਾ ਰੂਪ, ਚੜ੍ਹਾਈ ਕਰਕੇ ਨਾ ਜਾ। ਪਰ ਔਰੰਗੇ ਦਾ ਭੇਜਿਆ ਹੋਇਆ ਸੈਦ ਖਾਨ ਹਮਲਾਵਰ ਹੋਇਆ ਸੀ ਅਨੰਦਪੁਰ ਸਾਹਿਬ ਜੀ 'ਤੇ ਅਤੇ ਇੱਧਰ ਨਸੀਰਾ ਵੀ ਫਿਰ ਗੁਰਚਰਨਾਂ ਵਿੱਚ ਬੇਨਤੀਆਂ ਕਰਦੀ ਹੈ, ਮਹਾਰਾਜ ਮੇਰਾ ਭਰਾ ਹੰਕਾਰ ਵਿੱਚ ਅੰਨਾ ਹੋਇਆ ਹੋਇਆ। ਸੋ ਇਹ ਜ਼ਾਲਮਾਂ ਦੇ ਤਲਵੇ ਚੱਟ ਰਿਹਾ, ਆਪ ਜੀ ਦੀ ਮਹਿਮਾ ਨੂੰ ਨਹੀਂ ਇਹ ਪਛਾਣਦਾ। ਕਿਰਪਾ ਕਰਿਓ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਨੂੰ ਪਤਾ ਕਿ ਆਪ ਜੀ ਦਾ ਵਾਰ ਅਚੁੱਕ ਹੈ, ਚੱਲਿਆ ਕਦੇ ਖਾਲੀ ਨਹੀਂ ਜਾਣਾ। ਵਾਰ ਹੋਵੇ ਜ਼ਰੂਰ ਆਪ ਜੀ ਦਾ ਮੇਰੇ ਵੀਰ ਉੱਪਰ, ਪਰ ਆਪ ਜੀ ਦੇ ਤੀਰ ਦਾ ਨਹੀਂ, ਆਪ ਜੀ ਦੀ ਕਿਰਪਾ ਭਰੇ ਨਿਗਾਹ ਦਾ ਹੋ ਜਾਵੇ, ਮਿਹਰ ਕਰਿਓ। ਅਤੇ ਮਹਾਰਾਜ ਦੇ ਕੋਲ ਸੱਚੇ ਮਨੋ ਅਰਦਾਸਾਂ ਜਿਹੜੀਆਂ ਕੀਤੀਆਂ ਹੋਈਆਂ ਉਹ ਪਹੁੰਚੀਆਂ। ਵਾਕਿਆ ਹੀ ਮੈਦਾਨੇ ਜੰਗ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੈਦ ਖਾਨ ਦੇ ਸਾਹਮਣੇ ਪਹੁੰਚੇ ਸਨ ਅਤੇ ਆਪਣੀਆਂ ਨਿਗਾਹਾਂ ਦੇ ਵਾਰ ਨਾਲ ਹੀ ਉਸਨੂੰ ਘਾਇਲ ਕਰ ਦਿੱਤਾ ਸੀ। ਸ਼ਸਤਰ ਸੁੱਟ ਕੇ ਸੈਦ ਖਾਨ ਨੇ ਗੁਰੂ ਕੇ ਚਰਨ ਫੜ ਲਏ ਸਨ ਅਤੇ ਫਿਰ ਫਕੀਰੀ ਬਾਣਾ ਧਾਰਨ ਕਰਕੇ ਰਹਿੰਦੀ ਉਮਰ ਉਸਨੇ ਖੁਦਾ ਦੀ ਬੰਦਗੀ ਵਿੱਚ ਗੁਜ਼ਾਰੀ ਸੀ। ਕਹਿਣ ਤੋਂ ਭਾਵ ਕਿ ਸਮੇਂ ਸਮੇਂ ਇਹ ਸੈਨਾਪਤੀ ਮੁਗਲ ਫੌਜਾਂ ਦੇ ਵੀ ਔਰੰਗੇ ਦੇ ਭੇਜੇ ਹੋਏ ਗੁਰੂ ਘਰ 'ਤੇ ਆ ਕੇ ਹਮਲਾ ਕਰਦੇ ਰਹੇ ਨੇ। ਇਸੇ ਤਰ੍ਹਾਂ ਹੁਣ ਔਰੰਗੇ ਦੇ ਭੇਜੇ ਸੈਨਾਪਤੀਆਂ ਨੇ, ਮੁਗਲ ਫੌਜਾਂ ਨੇ ਅਤੇ ਪਹਾੜੀ ਰਾਜਿਆਂ ਨੇ ਸਾਂਝੇ ਤੌਰ 'ਤੇ ਗੁਰੂ ਘਰ ਦੇ ਉੱਪਰ ਨਿਰਣਾਇਕ ਹਮਲਾ ਕਰਨ ਦੀ ਸੋਚੀ ਹੈ। ਹਮਲਾ ਕੀਤਾ ਹੈ ਪਰ ਪੇਸ਼ ਕੋਈ ਨਹੀਂ ਜਾਂਦੀ ਗੁਰੂ ਕੇ ਖਾਲਸੇ ਅੱਗੇ। ਘੇਰਾਬੰਦੀ ਕਰ ਲਈ ਹੈ ਅਨੰਦਪੁਰ ਸਾਹਿਬ ਜੀ ਦੀ ਅਤੇ ਇਸ ਘੇਰਾਬੰਦੀ ਵਿੱਚ ਆਪਣੀ ਪੇਸ਼ ਕੋਈ ਨਾ ਚੱਲਦੀ ਹੋਇਆਂ ਤੱਕ ਕੇ ਇਹਨਾਂ ਨੇ ਹਿੰਦੁਸਤਾਨ ਦੇ ਬਾਦਸ਼ਾਹ ਨੌਰੰਗੇ ਨੂੰ ਅਰਜ਼ੀ ਲਿਖ ਭੇਜੀ ਹੈ ਕਿ ਗੁਰੂ ਕੀਆਂ ਫੌਜਾਂ ਅੱਗੇ ਸਾਡੀ ਪੇਸ਼ ਨਹੀਂ ਚੱਲਦੀ, ਸਾਡੀ ਵੱਧ ਤੋਂ ਵੱਧ ਫੌਜੀ ਇਮਦਾਦ ਹਕੂਮਤ ਵੱਲੋਂ ਕੀਤੀ ਜਾਵੇ। ਤਦੋਂ ਇਹਨਾਂ ਦੀ ਅਰਜ਼ੀ ਮਿਲਣ ਤੋਂ ਬਾਦਸ਼ਾਹ ਨੇ ਲਾਹੌਰ ਦੇ ਸੂਬੇ ਜ਼ਬਰਦਸਤ ਖਾਂ ਨੂੰ ਹੁਕਮ ਕੀਤਾ ਹੈ, ਸਰਹੰਦ ਦੇ ਸੂਬੇ ਵਜ਼ੀਦ ਖਾਂ ਨੂੰ ਹੁਕਮ ਭੇਜਿਆ ਹੈ ਅਤੇ ਉਸ ਦੀ ਅਗਵਾਈ ਹੇਠ ਲੱਖਾਂ ਦੀ ਗਿਣਤੀ ਵਿੱਚ ਫੌਜਾਂ ਜਿਹੜੀਆਂ ਮੁਗਲ ਫੌਜਾਂ ਸਨ ਉਹ ਪਹਾੜੀ ਰਾਜਿਆਂ ਦੀ ਮਦਦ ਵਾਸਤੇ ਅਨੰਦਪੁਰ ਸਾਹਿਬ ਜੀ ਨੂੰ ਭੇਜੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਖਾਲਸਾ ਦ੍ਰਿੜਤਾ ਦੇ ਨਾਲ ਸਾਰੀਆਂ ਫੌਜਾਂ ਦਾ ਟਾਕਰਾ ਕਰਦਾ ਹੈ, ਕੋਈ ਪੇਸ਼ ਨਹੀਂ ਚੱਲਦੀ ਗੁਰੂ ਕੇ ਖਾਲਸੇ ਅੱਗੇ। ਇਹਨਾਂ ਨੇ ਫਿਰ ਰਣਨੀਤੀ ਇਹ ਅਪਣਾਈ ਕਿ ਜਿੱਥੋਂ ਤੱਕ ਸਿੱਖਾਂ ਦੇ ਤੀਰਾਂ ਦੀ ਮਾਰ ਨਾ ਹੋ ਸਕੇ, ਤੀਰ ਪਹੁੰਚ ਨਾ ਸਕਣ, ਜਿੱਥੋਂ ਤੱਕ ਉਹਨਾਂ ਦੀਆਂ ਗੋਲੀਆਂ ਨਾ ਪਹੁੰਚ ਸਕਣ, ਉੱਥੋਂ ਤੱਕ ਦੂਰ ਦੂਰ ਤੱਕ ਆਪਣੇ ਤੰਬੂ ਲਾ ਲਏ ਜਾਣ, ਅਨੰਦਪੁਰ ਦੀ ਘੇਰਾਬੰਦੀ ਕਰ ਲਈ ਜਾਵੇ, ਕਿਸੇ ਨੂੰ ਅੰਦਰ ਨਾ ਜਾਣ ਦਿੱਤਾ ਜਾਵੇ, ਕੋਈ ਰਸਤ ਪਾਣੀ ਜਿਹੜਾ ਹੈ, ਕੋਈ ਅਨਾਜ ਦਾ ਦਾਣਾ ਤੱਕ ਵੀ ਅੰਦਰ ਨਾ ਜਾਣ ਦਿੱਤਾ ਜਾਵੇ, ਬਸ ਇਉਂ ਘੇਰੇ ਪਾ ਕੇ ਬੈਠੇ ਰਹੋ, ਆਪੇ ਹੀ ਇਹਨਾਂ ਨੂੰ ਗੁਰੂ ਨੂੰ ਅਤੇ ਗੁਰੂ ਕਿਆ ਸਿੱਖਾਂ ਨੂੰ ਅਨੰਦਪੁਰ ਛੱਡ ਕੇ ਬਾਹਰ ਨਿਕਲਣਾ ਪਵੇਗਾ। ਹੁਣ ਇਸੇ ਹੀ ਨੀਤੀ 'ਤੇ ਕੰਮ ਕਰਦਿਆਂ ਹੋਇਆਂ ਇਹਨਾਂ ਨੇ ਉਹ ਘੇਰਾਬੰਦੀ ਆਲੇ ਦੁਆਲੇ ਦੀ ਮਜ਼ਬੂਤ ਕੀਤੀ ਹੈ।
आनंदपुर साहिब जी का संपर्क बाहर दियां संगतां नालों बिल्कुल टुट चुका है। किसी मनुख नूं अंदर नहीं जान दिता जांदा। कोई अन्न दाना और इसे प्रकार कोई घा पठा पशुआं वास्ते भी बिल्कुल अंदर जाण दी मनाही है, पूरी तरह नाकाबंदी है। तो गुरु का खालसा हुण जिन्ना क लंगर पाणी जमा सी ओह मुक चुका है, समाप्त हो चुका है। भुख दे दुख नाल घोड़े भी जेड़े सन गुरु के खालसे दे ओह भी प्राण त्यागण लगे ने। तो गुरु की आग्या नाल खालसा कदे कदे इन्हां मुगल अते पहाड़ी राजियां दियां फौजां दे लगे हुए बाजारां ते आके छापा मारदा और इउं इन्हां दी कटावट करदियां होइआं लोड़ीदियां चीज़ां चुक के ले दे अंदर लजांदा है। तो इउं गुरु के खालसे दे गुरीला युद्ध दे नाल भी उह काफ़ी समां जिहड़ा बतीत होया है। इस दौरान कई घटनावां वापरदियां ने। पहाड़ी राजियां वल्लों हाथी लै के आउणा, उहदे राहीं लोहगढ़ किले दा दरवाजा तोड़न दा यतन करना और दुनी चंद होरां दा घबरा के भजना, भाई साहिब भाई बचित्र सिंह दा गुरु का थापड़ा लैके आउणा ते उस हाथी दा मूँह मोड़ना, पहाड़ी राजियां ते मुगलां दीआं फौजां दा वड्डा नुकसान, बड़े बड़े बिरतांत ऐसे वापरे सन। 9-10 महीने दा समा हो चुका है, फौजां भी अक चुकियां ने मुगलां दीआं ते पहाड़ियां दीआं। इधर गुरु के सिंह भी भुख दे तोड़े बहुत ज़्यादा तंग आ चुके ने। वार वार गुर चरणां विच बेनतियां करदे ने, महाराज हुण होर कोई तरीका नहीं, किला छड के बाहर चले जाइए। दुश्मन वार वार कह रहा है कि किला छड के चले जाओ, असी कुछ नहीं कहांगे, हमलावर नहीं होवांगे। पर सतगुरु समझाउंदे ने कि ऐ गुरसिखो, इन्हां दीआं कसमां उपर, इन्हां दीआं सुगंधां उपर कदाचित थोड़ा जिन्ना भी यकीन नहीं करना चाहीदा। आखिर सो ये पम्मे होरी आटे की एक गऊ बना के वो लैके आए ने जी, असी अपने ये धर्म चिन्ह जो गऊ है यदी सुगंध खा के कहने कि एक बार आप जी आनंदपुर छड़ के चले जाओ, साड़ी भी रह आएगी। जिथे मर्जी आप जी जाओ तो कुछ समा रह के भावें वापस भी आ जायो, महाराज साड़ी ये बेनती प्रवान करो। जदों ये सुगंध आई है, गुरु के सिंह फिर सतगुरु जी नूं बेनतियां करदे, महाराज हुण तां इन्हां ने गऊ की सुगंध भी खा लई है। सतगुरु फिर समझाउंदे, भाई इन्हां पहाड़ियां दा इतबार करना योग नहीं, जे देखना चाहुंदे हो तुहानूं नज़ारा दिखा देंदे आ। सो गड्डियां दे उपर कुछ मर चुके पशुआं घोड़ियां दे पिंजर लदे, टुटा फुटा समान गुरु घर दा जिहड़ा कूड़ा करकट सी उह लदिया, ते गल धमा दित्ती कि गुरु महाराज ने निकल की तैयारी कर ली है, तो पहला खजाना कढ़िया जा रहा है। इउं रात के हनेरे विच वह गड्ढे भर के सतगुरु जी ने तोड़ दिते सन, पर अजे आनंदगढ़ के किले तो थोड़ी दूरी पर गड्ढे गए सी खजाना लुट्टण की नीयत नाल, आ के वह तुरक ते पहाड़िए गड्डिया ते टुट पए। पर देखिया कि टुटिया जुतियां ने, कूड़ा करकट है, मरे घोड़िया के पिंजर वगैरह हैं, वेख के शर्मिंदे भी होए। इन्हां दी असलीयत खालसे दे सामने ते दुनिया दे सामने सतगुरां ने जाहर कर दित्ती सी। फिर कुछ समा बीतदा, हुण फिर दोबारा ये पहाड़ी राजे भी अपने धर्म ग्रंथां दीआं कसमां चुकदे ने, ते उधर मुगल फौजां दे वल्लों भी कुरान शरीफ दीआं कसमां खादियां जांदियां, औरंगे वल्लों चिट्ठी मंगवाई जांदी है कि महाराज सो तुसीं भी खुदा दे राह ते चलण वाले, मैं भी खुदा दे राह ते चलण वाला, सो एक बार तुसीं ये आनंदपुर का किला छड्ड जाओ, मेरे कोल आओ, इतिहादिक कई गल्लां लिखियां सन। पर सतगुरु गरीब नवाज जी इन्हां गल्लां ते इतबार नहीं करदे। आखिर हुण सिंघ भी काले पै चुके ने और सतगुरु गरीब नवाज जी बचन करदे, सिंघो थोड़ा चिर ठहर जाओ, महीना क ठहर जाओ, राज भाग तुहाडे चरणां विच सुट देवांगे, जर लओ कुछ समा दुख। पर सिंघ कहिंदे, महाराज महीना तां की, कुछ दिन भी नहीं ठहरिया जांदा। आखिर हुंदिया हुंदिया एक हफ्ते तक सतगुरु गरीब नवाज जी ने कह दिता सी एक हफ्ता ही रुक जाओ। ते उधर जेड़े, क्योंकि सर्दियां दा मौसम शुरू हो चुका सी, चिरां तों जेड़े ओ मुगल सेनापति ते सिपाही आए सन ओह भी अक चुके सन। खर्चा सारा पहाड़ी राजियां दे सिर ते पै रिहा सी, लखां फौजां दा। ओह पहाड़ी राजे भी अक चुके सन, ते किसे ना किसे बहाने घेरा चुकण दी फिराक विच सन कि किहड़े बहाने घेरा चुकिया जावे। सतगुरु भी जाणदे ने कि इन्हां फौजां दा मनोबल जिहड़ा है ये ढह चुका है, इसे लई सिंघां नूं वार वार महाराज बचन करदे सी, दो चार दिन होर ठहर जाओ, भाई तुहाडी फतेह होवेगी ते तुसीं सुख माणोगे।
पर सिख वार वार बेनतियां करते ने सतगुरु जी किला छड़िया जावे। हुण गुरु गरीब नवाज जी ने खालसे जी दे बचन नूं मन्निया, बेनती प्रवान की है, किला छड़न की तैयारी की है। महाराज जी ने इउं काफले बनाए ने, एक काफला गुरु के महलां दा माता सुंदर कौर जी ते माता साहिब देव कौर जी, भाई मनी सिंह जी, भाई जवाहर सिंह जी दिल्ली वाले ते होर गुरमुख प्यारे इन्हां दे नाल तोरे ने। माता गुजर कौर जी उन्हां दी हिफाजत, दोनों छोटे साहबजादे ते कुछ सिंह कुम्मे माशकी दे सहत महाराज ने उन्हां दे नाल तोरे ने हिफाजत वजों। तो पहला उन्होंने सतगुरु गरीब नवाज जी ने रात के हनेरे किले तो बहर तोरिया कीरतपुर साहब पहुँचने की हिदायत की है। फिर आप सतगुरु सच्चे पातशाह ने चाले पाए ने, बाबा अजीत सिंह, बाबा जुझार सिंह गुरु के वड्डे साहबजादे गुरु के सज्जे खब्बे हैं, और सतगुरु सच्चे पातशाह जी नाल गुरु के पंजे प्यारे ते होर खालसा पिछे इउं गुरु गरीब नवाज जी ने चाले पाए। एक बार तो इउं सारियां दियां अखां विच मानो जिवें घट्टा पै गया होवे, किसी नूं गुरु के आनंदपुर साहब के किले विचों निकलण का पता ही नहीं सी लगा। रात वेले सतगुरु सच्चे पातशाह जी निकले ने, कीरतपुर साहब विखे पहुँचते हैं। कीरतपुर साहब अपने पिता जी के सीस स्थान पर सतगुरु गरीब नवाज जी नमस्कार करते ने, अरदास बेनती करते ने। इहदे तों अगे निरमोहगढ़ वल दा रुख किया जाता है। गुरु के निरमोहगढ़ पहुँचण तों बाद वैरी दल नूं पता लगता है कि आनंदपुर का किला खाली पिया, परिवार अते काफले समेत सतगुरु इत्थों जा चुके ने। पैर दबनी शुरू करते ने, पिछे आउंदे ने, गुरु के खालसे ते हमला करते हैं। खालसा भी अगों तेगां सूत के आए वैरी का दृढ़ता दे नाल स्वागत करता है। सतगुरु सच्चे पातशाह जी रोपड़ वाल दा रुख करते हैं। इउं रात दे हनेरे विच तुरियां जांदियां होयां अमृत वेले का समा आउंदा है, उदों तक सतगुरु सरसा नदी के किनारे ते पहुँच चुके ने। सार ते सार खड़क रही है, पिछले पासों वैरियां ने हमला किया होया है, अगले पासे सरसा दरिया का ठाठा मारदा पानी है। जिहड़ी ओ जंग लड़ी जा रही है उहदी कमान गुरु के साहिबजादे बाबा अजीत सिंह जी कर रहे ने। बाबा अजीत सिंह जी वैरियां दे घेरे विच घिर गए। यह वेख के बाबा उदय सिंह जी अगे वधे ने, जिन्हां ने केसरी चंद का सिर वड्डिया सी, उन्होंने वह घेरा तोड़िया ते बाबा अजीत सिंह जी नूं अगां वधण दे वास्ते बेनती कीती है। बाबा अजीत सिंह जी अगां वधदे ने, भाई उदय सिंह जी साथी संगा समेत जालमां दा अग्गा रोकदिया होया शहादत दा जाम पींदे ने। फिर साहिबजादा जी की हिफाजत वास्ते बाबा जीवन सिंह जी रंगरेटे, जिन्हां दा दूसरा पहला नाम भाई जैता जी सी, जो गुरु का सीस लैके आए सी, वह साथी संगा समेत वधदे हन, और इउं बड़ी हिफाजत नाल साहिबजादा जी नूं सतगुरु तक पहुँचाउंदे ने। ते आप बाबा जीवन सिंह जी भी सरसा नदी किनारे शहादत का जाम पींदे ने। श्री गुरु प्रताप सूरज ग्रंथ विच ये वर्णन आउंदा है। ज्ञानी ज्ञान सिंह जी ने पंथ प्रकाश दे विच भाई जीवन सिंह जी का चमकौर की गड़ी विच सब तो पिछों शहीद होना लिखिया है, पर जिहड़े प्रातन ग्रंथ ने गुरु प्रताप सूरज ते होर ग्रंथां विच भाई जीवन सिंह जी का सरसा नदी किनारे शहीद होना जिहड़ा है ये वर्णन आउंदा है। एक पासे इउं जंग चल रही है, उधर सतगुरु महाराज अमृत वेले का आसा की वार दे कीर्तन का समा नहीं खुंझाउंदे, कीर्तन हो रहा है। हकीम अल्लाह जारखां जोगी ने प्रसंग लिखदिया होया बड़े सुंदर बचन लिखे ने, कहिंदा सतगुरु अब आंद पहुंचे थे सरसा नदी के पास, थे चाहते बुझाए वो बारह पहर की प्यास, इशनान करके और बदल के नया लिबास, वाहिगुरु का भजन करें और करें सा पास, जपजी का पाठ उस घड़ी करना जरूर था, पढ़ के गुरु ग्रंथ और बढ़ाना सरूर था। महाराज दीवान सजा के बैठ गए ने सरसा के किनारे ते, था सर पे वक्त आ गया आसा की वार का, साजों के जीरो बम का चढ़ाओ उतार का, था मनशा कलगी धर के दिले बेकरार का, मौका मिले तो कर ले भजन किरदगार का, जब महव बंदगी हुए नानक के जानशीन, आ टूटे खालसा जी पे अचानक कई लाइन। महाराज दीवान विच सज्जे बैठे समाधि इसत ने, जालमा दा कहरी हल्ला हो रहा है ते गुरु के साहिबजादे ते गुरु के प्यारे उन्हां जालमा दा मूँह मोड़ रहे ने। सो ये गुरु महाराज की निराली करनी है ते इनू नमस्कार करदिया होया। सो हकीम अल्लाह जारखां जी इत्थे लिखते ने, बेमिसलो बेनजीर तू सतगुरु हमारा है, वाहिगुरु के बाद एक तेरा ही सहारा है,
हो सब को काश तुझको खुदा जितना प्यारा है तेगों के साय में भी कहां दाता विसारा है तौहीद पे फिदा तातों वाली मुकाम था तीरों के मीह में जा दे खुदा जे तेरा काम था तीरां दे वर दे मीह विच ढालां ते खड़कदियां तलवारां दे विच भी वाहिगुरु की याद विच जुड़ बैठना वाहिगुरु की भगती विच जुड़ बैठना हे गुरु गोबिंद सिंह जी यह तैनू ही बन आउंदी है जदों ओ आसा दी वार दे कीर्तन दी संपूर्णता होई महाराज जी ने दल नू सरसा नदी पार करन दा हुकम दे दिता है इत्थे हुण सरसा नदी पार करदिआं गुरु के परिवार दे तीन हिस्से हुंदे ने माता साहिब कौर माता सुंदर कौर जी गुरु के काफले नालों विछड़दे ने भाई मनी सिंह जी होरी उहनां दे नाल ने उहनां दे नाल सो लंघ के रोपड़ पहुँच के उतों अगे दिल्ली वल दा रुख करदे ने इहो साडियां मातावां भाई मनी सिंह भाई जवाहर सिंह जी नाल दिल्ली पहुँचदियां है माता गुजर कौर जी काफले तों वखरे विछड़ जांदे कुछ सिंह उहनां दे नाल ने वैरी पिछा करदे ने ओ सिंह जेड़े ने उन्हां वैरियां नूं रोकदिआं उन्हां नूं मारदिआं शहीदी जाम पी जांदे एक कुम्मा माशकी केवल माता जी दे नाल रह जांदा है छोटे साहिबजादे नाल ने कुम्मा माशकी सरसा नदी किनारे अपने घर लै के जांदा है जिथों के बाद विच गुरु घर का एक पुराना नौकर जिहड़ा गंगू ब्राह्मण सी वह अपने पिंड सहेड़ी लै जांदा है ते माया दे लालच विच मरिंडे दे नवाबां कोल साहिबजादियां नूं कैद करवाया सी ते सरहंद विखे जा के फिर बाद विच माता जी दी ते छोटे साहिबजादियां दी शहादत होई सी गुरमुखां वल्लों बणाए प्रोग्राम मुताबक अज दा दीवान छोटे साहिबजादियां दी शहादत नूं समर्पित भी है सो इउं गुरु के लाला ने सरहंद विखे जा के शहादत प्राप्त कीती सी प्रसंग संगतां नाल मैं आउण वाले दिनां विच सांझा करांगा आप कलगीधर पातशाह जी सरसा नदी नूं पार कदा करके दोनों वड्डे साहिबजादियां ते 40 सिंघां दे समेत इस सरसा नदी के किनारे तो हुंदिया होया रोपड़ की धरती ते पहुंचे सन निहंग खां दे कोटले गुरु गरीब नवाज जी पहुंचे ने इत्थे की कौतक वापरदे ने किवें किवें अगला इतिहास जिहड़ा है ये अपनी करवट लैंदा है किवें चमकौर सतगुरु जी पहुंचदे ने ते किवें अगे जंग हुंदी है ये कल नूं चमकौर की जंग वाला दिहाड़ा है ये मैं कल दे दीवान विच बेनती करांगा हुण समां समाप्त है इन्नी हाजरी प्रवान करनी गुरु गरीब नवाज जी सरसा नदी नूं पार कर चुके ने रोपड़ पहुंचे ने इथों आपां गुरु महाराज के इतिहास के सरवण दर्शन कल नूं करांगे इथों तक इतिहास की विचार करदे आं दास पासों होईआं भुल्लां चुक्कां की खिमा ते अगे वास्ते समत बख्शणी वाहिगुरु जी का खालसा वाहिगुरु जी की फतेह गुरु प्यारे गुरु रूप साध संगत जी वाहेगुरु जी का खालसा वाहेगुरु जी की फतेह आप जी ने ज्ञानी जी होरां पासों सरवण किया है कि अज दे दिन जो परिवार का विछोड़ा कि मिला है कवि श्री जथा बलविंदर सिंह बहला वह भी पहुँच रहे हैं तो आप इत्थे बड़े निघ दे विच बैठे हैं तो फतेहगढ़ साहब या आनंदपुर चमकौर साहब तो बड़ी ठंड के संगत बैठ के दीवान सरवण कर दिया हैं सो गुरु प्यारी साध संघ जी हुण साढ़े पास भाई अमरीक सिंह जी विद्यार्थी दमदमी टकसाल उस स्टेज के उत्ते आउणगे 8:15 बजे तक 8:15 बजे बलविंदर सिंह बहला कविश्री जथा जो इंडिया तो आए हुए हैं उन्होंने प्रसंग गायन करने हैं संगत को बेनती है कि गुरु के लंगर छक के दरबार के आके आप हाजरियाँ भरीए 9 बजे तक का समा कोई बहुत लंबा समा नहीं है सो गुरु प्यारी साध संघ जी आप घर के बड़ा लंबा लंबा समा जागते बैठे फिल्म देखते रहते हाँ जो आप गुरु साहब दल्ला करते हैं तो फिर असी बड़े बराग दे करते हैं साहबजाद दहीदियों दियाँ पर आप कोई लंबा समा सुन वास्ते समा नहीं कट सकते सो बड़े प्यार सहित गुरु का इतिहास सरवण करिए भाई अमरीक सिंह जी उन्होंने बेनती है स्टेज के उत्ते आउणगे वो विद्यार्थी दमदमी टकसाल जिन्होंने अद्धे घंटे वास्ते आप जी ने कथा सरवण करवानी है उन्होंने तो बाद बलविंदर सिंह जी बहला कविश्री जथा वो पहुँच रहे हैं सो सारिया संगतों का बहुत बहुत धन्यवाद है कि आप दरबार के सज के आके गुरु की शोभा सरवण करिए
अपना जीवन सफला करिए। वाहेगुरु जी का खालसा, वाहेगुरु जी की फतेह। गगन दमामा बजियो परियो निशाना काओ, खेत जो मांडियो सूरमा, अब जूझन को दाओ। सूरा सो पहचानी है जो लरे दीन के हेत, पुरजा पुरजा काट मरे, कब हूं ना छाड़े खेत। कबीर मोह मरने का चाओ है, मरो तहर के द्वार, मत हर पूछे कौन है परा हमारे बार। मत हर पूछे कौन है परा हमारे बार। परम सन्मान योग गुरु प्यारी गुरु सवारी खालसा साह संगत बड़भागी हो, चौर छतर तख्त दे मालक, दसाई बादशाहियां दा हिरदा स्वरूप, बाणी के बोहित कलजुगी जीवां दे तारन हारे, सर्व कला समरथ आदि सतगुरु श्री गुरु ग्रंथ साहिब पातशाह जी दी पावन पवित्र मिठी प्यारी गोद अंदर बैठ करके गरीब नवाज सतगुरु सच्चे पातशाह गुरु कलगीधर पातशाह महाराज जी दे जीवन कौतकां परिवार विछोड़े दियां विचारां, सत्कार जो ज्ञानी पलविंदर पार सिंह जी बुट्टर होरां पासों सरवण कर रहे सी, आओ सत्संगीओ जुड़ मिल करके फतेह दी सांझ पाइए। गरीब नवाज जी दे पावन पवित्र चरणा च हाजरी लवाउंदिआं होइआं जुड़ मिल करके आखीए वाहिगुरु जी का खालसा वाहिगुरु जी की फतेह। धन धन दशमेश पिता सतगुरु महाराज जी का निवेकला इतिहास है, दुनिया के तख्ते दे उते दुनिया भर की तारीख के अंदर ऐसा कोई साका नहीं होया, ऐसा कोई इतिहास नहीं जो होया जो धन धन दशमेश पिता सतगुरु महाराज जी दे जीवन काल अंदर गुरु खालसे दे नाल ते गुरु के लाल्यां दे नाल वर्ताओ वरते। ज्ञानी जी होरां ने आप जी नूं पिछे तो लै के प्रसंग किवें पहाड़ी राजां दा बर्बाद पिया गुरु घर दे नाल हिंदुस्तान दे हुकमरान पास जाके उन्हां फरियाद कीती, शाही फौजां चढ़ करके आईयां, कई महीने लगातार आनंदपुर साहिब की धरती नूं घेरा पै रहना और सतगुरु महाराज जी दे सिंघां ने कई महीने भुखण भाणे, घोड़ियां दीआं काठियां ते गुजार जंग लड़दे, पेट दी रज के पूर्ति नहीं हुंदी, जद भोजन पूरी ना भोजन दी पूरी खुराक शरीर नूं मिलदी नहीं, एनर्जी मिलदी नहीं, ते जंग लड़न वास्ते भी शरीर दे अंदर ताकत दी लोड़ है, समर्था दी लोड़ है। पर गुरु के लाला ने बाणी दे आसरे नाम दे आसरे सतगुरु दे चरणां दे प्यार दा सदका 8-9 महीनियां दा समां बतीत कीता। अक्सरकार कुछ कम दले जां कुछ मसंदा ने माता गुजर कौर जी नूं नाल लै करके
ਇਹ ਮਤਾ ਪਕਾਇਆ ਕਿ ਮਾਤਾ ਜੀ ਤੁਸੀਂ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕਰੋ, ਬਚਨ ਕਰੋ, ਕਿਉਂਕਿ ਸਾਨੂੰ ਪਹਾੜੀਏ ਰਾਜੇ ਔਰ ਹਿੰਦੁਸਤਾਨ ਦੇ ਬਾਦਸ਼ਾਹ ਦੀ ਫੌਜ ਦਾ ਜੋ ਸੁਨੇਹਾ ਵਾਰੀ ਵਾਰੀ ਆ ਰਿਹਾ ਹੈ ਕਿ ਜੇਕਰ ਸਤਿਗੁਰੂ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਵਣਗੇ ਤਾਂ ਅਸੀਂ ਇਹਨਾਂ 'ਤੇ ਵਾਰ ਨਹੀਂ ਕਰਾਂਗੇ, ਵਧੀਕੀ ਨਹੀਂ ਕਰਾਂਗੇ, ਕੋਈ ਹੱਲਾ ਨਹੀਂ ਬੋਲਾਂਗੇ, ਸਹੀ ਸਲਾਮਤ ਉਹ ਆਪਣੇ ਕਿਤੇ ਟਿਕਾਣੇ 'ਤੇ ਜਾਵਣ ਪਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦੇਵਣ। ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਸਮੂਹ ਖਾਲਸੇ ਨੂੰ ਸੰਬੋਧਨ ਹੋ ਕਰਕੇ ਬੜਾ ਸਮਝਾਇਆ ਕਿ ਇਹ ਗੁਰੂ ਕੇ ਸਿੱਖੋ, ਇਹ ਲੋਕ ਬੇਪ੍ਰਤੀਤੇ ਬੇਯਕੀਨੇ ਨੇ, ਇਹਨਾਂ 'ਤੇ ਭਰੋਸਾ ਕਰ ਲੈਣਾ, ਇਹਨਾਂ 'ਤੇ ਵਿਸ਼ਵਾਸ ਕਰ ਲੈਣਾ ਖਤਰੇ ਤੋਂ ਖਾਲੀ ਨਹੀਂ। ਇਤਿਹਾਸ ਦੇ ਅੰਦਰ ਇਹ ਵੀ ਜ਼ਿਕਰ ਆਉਂਦੇ ਨੇ ਕਿ ਸਤਿਗੁਰੂ ਜੀ ਦੇ ਬਚਨ ਹੋਏ ਕਿ ਜੇ ਤੇਲ ਦੇ ਵਿੱਚ ਬਾਂਹ ਡੋਬ ਕਰਕੇ ਅਤੇ ਤਿਲਾਂ ਦੀ ਬੋਰੀ ਅੰਦਰ ਪਾ ਦੇਈਏ, ਕਿੰਨੇ ਤੈਲ ਉਸ ਬਾਂਹ 'ਤੇ ਲੱਗ ਜਾਣ ਅਣਗਿਣਤ, ਇਹ ਲੋਕ ਇੰਨਾ ਵਿਸ਼ਵਾਸ ਦੇਵਣ, ਇੰਨੀਆਂ ਕਸਮਾਂ ਖਾ ਲੈਣ ਤਾਂ ਵੀ ਇਹਨਾਂ 'ਤੇ ਪ੍ਰਤੀਤ ਨਾ ਜੇ ਕਰਿਓ, ਕਿਉਂਕਿ ਅੱਗੇ ਵੀ ਕਈ ਵਾਰੀ ਇਹ ਇਹਨਾਂ ਦਾ ਵਿਸ਼ਵਾਸ ਪਰਖਿਆ ਹੈ, ਇਹ ਬੇਪ੍ਰਤੀਤੇ ਨੇ, ਇਹਨਾਂ ਲੋਕਾਂ ਦਾ ਦੀਨ ਮਾਨ ਕੋਈ ਨਹੀਂ। ਕਹਿਲੂਰ ਰਿਆਸਤ ਦੇ ਰਾਜੇ ਭੀਮ ਚੰਦ ਦਾ ਜੋ ਪੰਮਾ ਵਜ਼ੀਰ ਸੀ, ਪੰਮਾ ਵਜ਼ੀਰ ਬੜਾ ਵਡਧੀਰ, ਆਪਣੇ ਆਪ ਨੂੰ ਬੜਾ ਧੀਰਜ ਵਾਲਾ ਅਤੇ ਬੜਾ ਚਤੁਰ ਕਹਾਉਣ ਵਾਲਾ ਸੀ ਔਰ ਪਹਾੜੀਆਂ ਰਾਜਿਆਂ ਨੂੰ ਵਿਸ਼ਵਾਸ ਦਿੰਦਾ ਸੀ ਕਿ ਮੈਂ ਜੋ ਵੀ ਗੁਰੂ ਜੀ ਨਾਲ ਵਾਅਦਾ ਕਰ ਲਵਾਂਗਾ, ਗੱਲ ਕਰ ਲਵਾਂਗਾ, ਉਹ ਮੰਨ ਜਾਵਣਗੇ। ਸਤਿਗੁਰੂ ਮਹਾਰਾਜ ਜੀ ਉਸ ਦੇ ਛਲ ਨੂੰ ਜਾਣਦੇ ਸਨ ਤਾਂ ਹਜ਼ੂਰ ਦਾ ਬਚਨ ਹੋਇਆ ਸੀ, ਕੁਝ ਸਮਾਂ ਹੋਰ ਠਹਿਰ ਜਾਓ, ਤੁਹਾਨੂੰ ਦੁਨੀਆਂ ਦਾ ਰਾਜ ਬਖਸ਼ ਦਿਆਂਗੇ। ਸਤਿਗੁਰੂ ਮਹਾਰਾਜ ਜੀ ਨੇ ਕਿਹਾ 15 ਦਿਨ ਠਹਿਰ ਜਾਓ, ਹਫ਼ਤਾ ਠਹਿਰ ਜਾਓ, 24 ਘੰਟੇ ਠਹਿਰ ਜਾਓ, 2-4 ਦਿਨ 'ਤੇ ਕੱਟੋ। ਪਰ ਸਤਸੰਗੀਓ, ਕੀ ਕਿਸੇ ਦੇ ਵੱਸ ਦੀ ਗੱਲ ਨਹੀਂ, ਜਦੋਂ ਹੋਣੀ ਨਹੀਂ ਮੰਨਣ ਦਿੰਦੀ ਬਚਨਾਂ ਨੂੰ, ਜਾਂ ਵਕਤ ਐਸਾ ਆਉਣਾ ਸੀ, ਕਿਉਂਕਿ ਇਹ 'ਤੇ ਸਮਾਂ ਆਉਣਾ ਹੀ ਸੀ। ਸਿੱਖ ਇਤਿਹਾਸ ਦੀ ਇਹ ਗਵਾਹੀ ਹੈ ਕਿ ਮਾਤਾ ਅਜੀਤ ਕੌਰ ਜੀ ਨੇ ਇਹ ਸਾਰਾ ਦ੍ਰਿਸ਼ ਦੇਖ ਲਿਆ, ਸੁਪਨੇ ਦੇ ਅੰਦਰ ਸਭ ਕੁਝ ਡਿੱਠਾ। ਪਤੀ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਸੀ, ਪਤੀ ਸਤਿਗੁਰੂ ਜੀ ਕੁਝ ਮੈਨੂੰ ਇਹ ਜਾਂ ਕੁਝ ਪਰਿਵਾਰ ਦਾ ਵਿਛੋੜਾ ਦਿਖਾਈ ਦਿੱਤਾ ਹੈ, ਕਦੇ ਸਰਹੰਦ ਦੀਆਂ ਨੀਹਾਂ, ਕਦੇ ਚਮਕੌਰ ਦੇ ਗੜੀ ਦੇ ਅੰਦਰ ਹੋ ਰਹੇ ਸਾਕੇ, ਅਤੇ ਪਰਿਵਾਰ ਸਰਸਾ ਦੇ ਕੰਢੇ 'ਤੇ ਖੇਰੂੰ ਖੇਰੂੰ ਹੁੰਦਾ ਹੋਇਆ। ਤਾਂ ਦਸ਼ਮੇਸ਼ ਪਿਤਾ ਸਤਿਗੁਰੂ ਜੀ ਨੇ ਬਚਨ ਕਹੇ ਸਨ ਕਿ ਇਹ ਤਾਂ ਵਾਹਿਗੁਰੂ ਦਾ ਜੋ ਹੁਕਮ ਹੈ ਉਹਦੀ ਰਜ਼ਾ, ਇਹ ਹੋਣਾ ਹੀ ਹੋਣਾ ਹੈ। ਤਾਂ ਮਾਤਾ ਜੀਤ ਕੌਰ ਜੀ ਨੇ ਬੇਨਤੀ ਕੀਤੀ, ਪਤੀ ਸਤਿਗੁਰੂ ਜੀ ਇਹ ਮੇਰੀ ਜਰਨ ਸ਼ਕਤੀ ਤੋਂ ਪਰੇ ਹੈ, ਮੇਰੇ ਪਾਸੋਂ ਐਸਾ ਵਾਕਿਆ ਜਿਹੜਾ ਜਰਿਆ ਨਹੀਂ ਜਾਣਾ, ਜੇ ਆਗਿਆ ਦੇਵੋ ਮੇਰਾ ਸਰੀਰ ਪਹਿਲਾਂ ਹੀ ਸ਼ਾਂਤ ਹੋ ਜਾਵੇ। ਤਾਂ ਗੁਰਦੇਵ ਸਤਿਗੁਰੂ ਜੀ ਦੇ ਹੁਕਮ ਹੋਏ ਸਨ ਕਿ ਜਿਵੇਂ ਤੁਹਾਡੀ ਮਰਜ਼ੀ ਹੈ, ਪਰ ਜਿਹੜੀ ਵਾਹਿਗੁਰੂ ਦੀ ਹੋਣੀ ਪ੍ਰਭੂ ਦੀ ਨੇਤ ਹੈ, ਉਹਦੇ ਅੰਦਰ ਅਸੀਂ ਦਖਲ ਨਹੀਂ ਦੇਣਾ। ਸਮਰੱਥ ਸਤਿਗੁਰੂ ਚਾਹੁੰਦੇ ਤਾਂ ਸਭ ਕੁਝ ਮੇਟ ਸਕਦੇ ਸੀ, ਗੁਰਦੇਵ ਸਤਿਗੁਰੂ ਆਪ ਚਾਹੁੰਦੇ, ਜਿਨ੍ਹਾਂ ਸਿੰਘਾਂ ਨੇ 8-9 ਮਹੀਨਿਆਂ ਤੋਂ ਜੰਗ ਲੜਿਆ ਭੁੱਖਣ ਭਾਣਿਆਂ ਨੇ, ਉਹਨਾਂ ਦੇ ਲਈ ਕੁਝ ਦਿਨ ਹੋਰ ਗੁਜ਼ਾਰਨੇ ਕੋਈ ਔਖੇ ਨਹੀਂ ਸਨ। ਜੇ ਸਮਰੱਥ ਸਤਿਗੁਰੂ ਮਹਾਰਾਜ ਜੀ ਚਾਹੁੰਦੇ ਤਾਂ, ਪਰ ਉਹ ਖੁਦਾ ਦੀ ਰਜ਼ਾ ਦੇ ਅੰਦਰ ਦਖਲ ਨਹੀਂ ਦਿੰਦੇ, ਵਾਹਿਗੁਰੂ ਦੇ ਭਾਣੇ ਅੰਦਰ ਪ੍ਰਸੰਨ ਚਿੱਤ। ਅਕਸਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਾਤਾ ਗੁਜਰ ਕੌਰ ਜੀ ਦੇ ਫਿਰ ਦੁਬਾਰਾ ਬਚਨ ਕਹਿਣ 'ਤੇ ਔਰ ਸਮੂਹ ਖਾਲਸੇ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਤਵਾਰੀਖ ਦੇ ਕਰਤਾ ਗਿਆਨੀ ਗਿਆਨ ਸਿੰਘ ਜੀ ਨੇ ਜ਼ਿਕਰ ਕੀਤਾ ਹੈ ਕਿ ਇਸ ਸਥਾਨ ਦੇ ਉੱਪਰ ਸਤਿਗੁਰੂ ਜੀ ਨੇ ਬਚਨ ਕਹੇ ਕਿ ਜੋ ਜਾਣਾ ਚਾਹੁੰਦਾ ਹੈ ਸਾਨੂੰ ਲਿਖ ਕਰਕੇ ਦੇ ਜਾਵੇ, ਔਰ ਕਈਆਂ ਨੇ ਸਤਿਗੁਰੂ ਮਹਾਰਾਜ ਜੀ ਨੂੰ ਇਹ ਲਿਖ ਕੇ ਦੇ ਦਿੱਤਾ ਕਿ ਮਹਾਰਾਜ ਸਾਡੇ ਤੋਂ ਤਾਂ ਭੁੱਖ ਦਾ ਦੁੱਖ ਨਹੀਂ ਸਹਾਰਿਆ ਜਾਂਦਾ, ਭੁੱਖਣ ਭਾਣਿਆਂ ਤੋਂ ਜੰਗ ਨਹੀਂ ਲੜਿਆ ਜਾਂਦਾ, ਸੋ ਸਾਨੂੰ ਜਾਵਣ ਦੀ ਆਗਿਆ ਦੇਵੋ। ਸੋ ਰਹੋ ਵਿਚਾਰ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ
ਜਦੋਂ ਸਮੂਹ ਗੁਰੂ ਕੀ ਸੰਗਤ ਨੇ, ਗੁਰੂ ਕੀ ਸੈਨਾ ਨੇ, ਗੁਰੂ ਪਰਿਵਾਰ ਨੇ ਇਸ ਤਰ੍ਹਾਂ ਬੇਨਤੀਆਂ ਕੀਤੀਆਂ ਅਤੇ ਆਪ ਨੇ ਆਨੰਦਾਂ ਦੀ ਪੁਰੀ ਨੂੰ ਅਲਵਿਦਾ ਕਹਿ ਦਿੱਤਾ ਹੈ। ਛੇ ਪੋਹ ਦਾ ਦਿਨ ਕਿਹੋ ਜਿਹੀ ਉਹ ਅਨੋਖੀ ਰਾਤ ਹੋਵੇਗੀ। ਕੌਮ ਦੇ ਮਹਾਨ ਰਾਗੀਆਂ ਨੇ ਕੀ ਬੜੀ ਸੁੰਦਰ ਕਵਿਤਾ ਗਾਈ ਸੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਹੈ ਆਨੰਦਪੁਰ ਸਾਹਿਬ ਦੀ। ਜਿਨ੍ਹਾਂ ਗਲੀਆਂ 'ਚ ਰਿਹਾ ਫਤਿਹ ਸਿੰਘ ਖੇਲਦਾ, ਉਹਨਾਂ ਗਲੀਆਂ 'ਚ ਬੈਰੀ ਸੱਪ ਬਣ ਪੇਲਦਾ। ਦਸ਼ਮੇਸ਼ ਸਤਿਗੁਰੂ ਮਹਾਰਾਜ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਅਲਵਿਦਾ ਕਹਿ ਕੇ ਤੁਰੇ ਨੇ ਅਤੇ ਪਿੱਛੋਂ ਬੇਪ੍ਰਤੀਤੇ ਲੋਕਾਂ ਨੇ, ਬੇਸਿਦਕੇ ਲੋਕਾਂ ਨੇ ਗੁਰੂ ਕੀ ਫੌਜ ਦੇ ਉੱਪਰ ਹੱਲਾ ਬੋਲ ਦਿੱਤਾ। ਬੜੀ ਜ਼ੋਰ ਦਾ ਘਮਸਾਨ ਦਾ ਇੱਥੇ ਜੰਗ ਸਰਸਾ ਦੇ ਕੰਢੇ 'ਤੇ ਹੋਣ ਲੱਗਿਆ। ਇਸ ਜਗ੍ਹਾ 'ਤੇ ਪਰਿਵਾਰ ਖੇਰੂੰ ਖੇਰੂੰ ਹੋਇਆ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸਰਸਾ ਨੂੰ ਪਾਰ ਕਰ ਗਏ ਨੇ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਔਰ ਦੋ ਟਹਿਲਣਾਂ ਦਾ ਨਾਲ ਨਾਮ ਆਇਆ ਹੈ, ਕੁਝ ਸਿੰਘਾਂ ਦੇ ਸਮੇਤ ਦਿੱਲੀ ਨੂੰ ਚਲੇ ਗਏ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਇਹ ਸਰਸਾ ਦੇ ਕੰਢੇ ਤੋਂ ਵਿਛੜੇ ਹੋਏ। ਗੰਗੂ ਬ੍ਰਾਹਮਣ ਜੋ ਗੁਰੂ ਘਰ ਦਾ ਸੇਵਾਦਾਰ ਰਹਿ ਚੁੱਕਿਆ ਸੀ, ਉਸ ਦੇ ਨਾਲ ਖੇੜੀ ਪਿੰਡ ਨੂੰ ਚਲੇ ਗਏ। ਕੁੰਮੇ ਮਾਸ਼ਕੀ ਦੇ ਕੋਲ ਕੁਝ ਵਕਤ ਗੁਜ਼ਾਰਿਆ, ਰਾਤ ਗੁਜ਼ਾਰੀ। ਇਹ ਖੱਚਰ 'ਤੇ ਸਵਾਰ ਹੋ ਛੋਟੇ ਛੋਟੇ ਲਾਲ, ਦੁਨੀਆ ਵਾਲਿਓ ਜਿਗਰ 'ਤੇ ਹੱਥ ਰੱਖ ਕਰਕੇ ਦੇਖਿਓ ਤਾਂ ਕਿਸੇ ਵੀ ਮਾਂ ਦਾ ਪੁੱਤਰ ਕਦੇ ਦੋ ਚਾਰ ਘੜੀਆਂ ਘੰਟੇ ਨਜ਼ਰਾਂ ਤੋਂ ਪਾਸੇ ਹੋ ਜਾਵੇ ਅਤੇ ਨੀਂਦ ਨਹੀਂ ਆਉਂਦੀ, ਬੇਚੈਨੀ ਹੋ ਜਾਂਦੀ ਹੈ, ਹਿਰਦਾ ਬੜਾ ਤੜਪਦਾ ਹੈ ਕਿ ਸਾਡਾ ਪੁੱਤਰ ਕਿੱਥੇ ਹੈ, ਬਾਲਕ ਕਿੱਥੇ ਹੈ। ਧੰਨ ਦਸ਼ਮੇਸ਼ ਪਿਤਾ ਸਤਿਗੁਰੂ ਜੀ ਦੇ ਲਾਲ, 7 ਅਤੇ 9 ਵਰ੍ਹਿਆਂ ਦੀ ਜਿਨ੍ਹਾਂ ਦੀ ਆਰਜੂ ਹੈ, ਉਮਰ ਹੈ। ਮਾਤਾ ਬਿਰਧ ਮਾਤਾ ਗੁਜਰ ਕੌਰ ਜੀ ਦੇ ਨਾਲ ਜਾਂਦੇ ਹੋਏ ਮਾਤਾ ਜੀ ਨੂੰ ਬੜੇ ਵੈਰਾਗ ਅੰਦਰ ਪੁੱਛਦੇ ਨੇ, ਅੱਲਾ ਯਾਰਖਾਂ ਜੋਗੀ ਨੇ ਉਹ ਦਰਦਨਾਕ ਸੀਨ ਨੂੰ ਆਪਣੀ ਕਲਮਬੰਦ ਕੀਤਾ ਹੈ ਕਿ ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, ਦਰਿਆ ਪੇ ਹਮਕੋ ਛੋੜ ਕਰ, ਆਪਣੇ ਸਿਪਾਹੀ ਕਿੱਧਰ ਗਏ। ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, ਦਰਿਆ ਪੇ ਹਮਕੋ ਛੋੜ ਕਰ, ਹਾਏ ਤਰਪਾ ਕੇ ਮਾਹੀ ਕਿੱਧਰ ਗਏ, ਅੱਬਾ ਬਘਾ ਕੇ ਲਸ਼ਕਰੇ ਸ਼ਾਹੀ ਕਿੱਧਰ ਗਏ, ਭਾਈ ਵੀ ਹਮਕੋ ਛੋੜ ਗਏ ਸ਼ੌਂ ਕੇ ਜੰਗ ਮੇਂ, ਆਪਣਾ ਖਿਆਲ ਤੱਕ ਨਾਹੀਂ ਜੌਂ ਕੇ ਜੰਗ ਮੇਂ। ਮਾਤਾ ਜੀ, ਪਿਤਾ ਸਤਿਗੁਰੂ ਜੀ ਸ਼ਾਹੀ ਲਸ਼ਕਰ ਨਾਲ ਲੜਦੇ ਹੋਏ, ਜੂਝਦੇ ਹੋਏ ਭਜਾ ਕਰਕੇ ਕਿੱਧਰ ਚਲੇ ਗਏ? ਭਾਈ ਵੀ ਸਾਨੂੰ ਛੱਡ ਕਰਕੇ ਚਲੇ ਗਏ, ਆਪਣਾ ਖਿਆਲ ਤੱਕ ਨਾਹੀਂ, ਕਿ ਉਹਨਾਂ ਨੂੰ ਸਾਡਾ ਖਿਆਲ ਨਹੀਂ ਆਇਆ, ਉਹਨਾਂ ਸਾਨੂੰ ਮਿਲਣਾ ਨਹੀਂ, ਉਹਨਾਂ ਨੇ ਸਾਡੇ ਨਾਲ ਮੇਲ ਮਿਲਾਪ ਨਹੀਂ ਕਰਨਾ, ਉਹ ਕਿੱਥੇ ਚਲੇ ਗਏ ਨੇ? ਦਾਦੀ ਮਾਤਾ ਛੋਟੇ ਲਾਲਾਂ ਨੂੰ, ਸਾਹਿਬਜ਼ਾਦਿਆਂ ਨੂੰ ਕੁਝ ਪਿਆਰ ਦਿਆਰਾਰ ਲੜਾਉਂਦੇ ਹੋਏ ਕੁਝ ਲੋਰੀਆਂ ਦੇ ਬਚਨ, ਕੁਝ ਪਿਆਰ ਦੇ ਬਚਨ, ਕੁਝ ਧੀਰਜ ਵਾਲੇ ਬਚਨ ਦਿੰਦੇ ਹੋਏ ਗੰਗੂ ਦੇ ਨਾਲ ਜਾ ਰਹੇ ਹਨ। ਔਰ ਉਹਨਾਂ ਲਾਲਾਂ ਦੇ ਅੰਦਰ ਆਪਣੇ ਵੱਡੇ ਵੀਰ ਬਾਬਾ ਅਜੀਤ ਸਿੰਘ ਸਾਹਿਬ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਮਿਲਣ ਲਈ ਕਿੰਨੀ ਤਾਂਘ ਹੈ ਪਿਤਾ ਸਤਿਗੁਰੂ ਜੀ ਨੂੰ, ਔਰ ਉਹ ਪਿਆਰੇ ਗੁਰੂ ਕੇ ਸਿੱਖ ਖਾਲਸੇ ਗੁਰੂ ਕੇ ਲਾਲਾਂ ਦੇ ਖੰਡਾਵੇ ਜਿਨ੍ਹਾਂ ਦੇ ਨਾਲ ਮਨ ਪਰਚਿਆ ਰਹਿੰਦਾ ਸੀ, ਉਹਨਾਂ ਨੂੰ ਮਿਲਣ ਦੀ ਤਾਂਘ ਹੈ ਤਾਂ ਮਨ ਅੰਦਰ ਰੋਸ ਆ ਰਿਹਾ ਹੈ ਲਾਲਾਂ ਦੇ, ਸਾਹਿਬਜ਼ਾਦਿਆਂ ਦੇ, ਕਿ ਸਾਡੇ ਨਾਲ ਜਬ ਰਣ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਹਮ ਸਭ ਸੇ ਕਿਲਾ ਕਰ ਰੂਠ ਜਾਏਂਗੇ, ਹਮ ਸਭ ਸੇ ਗਿਲਾ ਕਰ ਰੂਠ ਜਾਏਂਗੇ। ਮਾਤਾ ਗੁਜਰ ਕੌਰ ਜੀ ਦੇ ਤਾਈਂ ਉਹ ਬਚਨ ਕਹਿ ਰਹੇ ਨੇ ਕਿ ਜਦੋਂ ਜੰਗ ਨੂੰ ਜਿੱਤ ਕਰਕੇ ਸਾਹਿਬਜ਼ਾਦਾ
ਬਾਬਾ ਅਜੀਤ ਸਿੰਘ ਜੀ ਤਸ਼ਰੀਫ ਲਿਆਵਣਗੇ। ਜਦੋਂ ਅੱਬਾ ਕੇ ਸਾਥ ਪਿਤਾ ਸਤਿਗੁਰੂ ਜੀ ਦੇ ਨਾਲ ਬਾਬਾ ਜੁਝਾਰ ਸਿੰਘ ਜੀ ਆਵਣਗੇ, ਤੋ ਹਮ ਸਭਸੇ ਗਿਲਾ ਕਰ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਗਲੇ ਲਗਾ ਕੇ ਹਮੇ ਵੋ ਕਹੇਂਗੇ ਬਾਰ ਬਾਰ ਮਾਨ ਜਾਓ, ਲੇਕਿਨ ਹਮ ਵੀ ਨਾ ਮਾਨੇਗੇ ਜ਼ਿਨਾਹਾਰ, ਅਸੀਂ ਮੰਨਾਂਗੇ ਨਹੀਂ, ਬਿਲਕੁਲ ਨਹੀਂ ਮੰਨਾਂਗੇ। ਸਾਨੂੰ ਉਹ ਗਲ ਲਾਵਣਗੇ, ਪਿਆਰ ਦੇਣਗੇ, ਕਦੇ ਮਾਤਾ ਮਲਾਵੇਗੀ, ਕਦੇ ਪਿਤਾ, ਕਦੇ ਵੱਡੇ ਵੀਰ, ਪਰ ਕੀ ਪਤਾ ਹੈ ਹੁਣੀ ਨੇ ਕਿਹੜੀ ਖੇਡ ਖੇਡਣੀ ਹੈ ਕਿ ਉਹਨਾਂ ਲਾਲਾਂ 'ਤੇ ਮੁੜ ਕੇ ਆਉਣਾ ਹੀ ਨਹੀਂ, ਉਹਨਾਂ ਵੱਡੇ ਸਾਹਿਬਜ਼ਾਦਿਆਂ ਨਾਲ ਕਦੇ ਮਿਲਣਾ ਹੀ ਨਹੀਂ, ਪਿਤਾ ਸਤਿਗੁਰੂ ਜੀ ਦੇ ਨਾਲ ਮਾਤਾਵਾਂ ਦੇ ਨਾਲ ਤਾਂ ਮਿਲਾਪ ਹੋਣਾ ਹੀ ਨਹੀਂ। ਗੰਗੂ ਬ੍ਰਾਹਮਣ ਲੋਭ ਲਾਲਚ ਦੇ ਵਿੱਚ ਆਇਆ ਹੋਇਆ ਆਪਣੇ ਨਗਰ ਆਪਣੇ ਘਰ ਲੈ ਕਰਕੇ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਵਿਸ਼ਰਾਮ ਕਰਾਉਂਦਾ ਹੈ ਰਾਤ ਦਾ, ਔਰ ਰਾਤ ਦੇ ਵੇਲੇ ਉਹ ਧਨ ਚਰਾ ਲੈਂਦਾ ਹੈ। ਮਾਤਾ ਗੁਜਰ ਕੌਰ ਜੀ ਦੇ ਕੋਲ ਜੋ ਮੋਹਰਾਂ ਸਨ, ਕੁਝ ਖਜ਼ਾਨਾ ਸੀ, ਉਸਨੇ ਰਾਤ ਦੇ ਹਨੇਰੇ ਅੰਦਰ ਚਰਾ ਲਿਆ, ਤਾਂ ਮਾਤਾ ਗੁਜਰੀ ਜੀ ਕਹਿਣ ਲੱਗੇ, ਗੰਗੂ ਜੇ ਤੈਨੂੰ ਧਨ ਦੀ ਲੋੜ ਸੀ ਤਾਂ ਸਾਡੇ ਤੋਂ ਲੈ ਲੈਂਦਾ, ਸਾਨੂੰ ਕਹਿ ਦਿੰਦਾ, ਮੰਗ ਲੈਂਦਾ। ਅੱਗੋਂ ਹੰਕਾਰ ਦੇ ਅੰਦਰ ਉਹ ਕਿਰਤ ਗਣ, ਉਹਨੂੰ ਕਿਰਤ ਗਣ ਖਾਸ ਸੰਗਤ ਕਹਿੰਦੇ ਨੇ, ਜਿਸਨੇ ਗੁਰੂ ਘਰ ਇੰਨਾ ਧਨ ਖਾ ਕਰਕੇ ਗੁਰੂ ਘਰ ਦੇ ਭੋਜਨ ਪ੍ਰਸ਼ਾਦੇ ਨੂੰ ਸ਼ੱਕ ਕਰਕੇ ਔਰ ਸਤਿਗੁਰੂ ਮਹਾਰਾਜ ਜੀ ਦੀਆਂ ਬਖਸ਼ਾਂ ਨੂੰ ਪਾਸੇ ਰੱਖ ਕਰਕੇ ਕਿਰਤਕਣ ਹੋ ਨਿਬੜਿਆ ਗੰਗੂ। ਕਿਰਤਕਣ ਦੀ ਵਿਆਖਿਆ, ਕਿਰਤਕਣ ਦਾ ਵਿਸਤਾਰ ਲਿਖਦੇ ਹੋਏ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬੜਾ ਬਚਨ ਆਉਂਦਾ ਹੈ, ਉਹ ਜ਼ਿਕਰ ਕਰਦੇ ਨੇ ਕਿ ਜਿਹੜਾ ਕੁੱਤੇ ਦਾ ਮਾਸ ਸੀ, ਮਾਸ ਨੂੰ ਕੁੱਤੇ ਦੇ ਨੂੰ ਸ਼ਰਾਬ 'ਚ ਪਾ ਕਰਕੇ ਠੇਕੇਦਾਰਨੀ ਨੇ ਰਿੰਨਿਆ ਹੈ, ਮਦ ਵਿੱਚ ਰਿੱਧਾ ਪਾਏ ਕਾ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪੜੀ ਕਰ ਕੱਜਣ ਤਾਸ, ਚੱਕ ਲੈ ਚੱਲੀ ਝੂੜੀ ਕਰ ਭੋਗ ਬਿਲਾਸ, ਆਖ ਸਦਾਏ ਪੁੱਛਿਆ ਲਾਹੇ ਵਿਸ਼ਵਾਸ, ਨਦਰੀ ਪਵੈ ਅਕਿਰਤ ਕਣ ਮਤ ਹੋਏ ਵਿਨਾਸ। ਮੁਰਦੇ ਦੀ ਖੋਪੜੀ ਵੀ ਗੰਦੀ ਹੈ, ਕੁੱਤੇ ਦਾ ਮਾਸ ਵੀ ਗੰਦਾ ਹੈ, ਸ਼ਰਾਬ ਵੀ ਗੰਦੀ ਹੈ, ਗੰਦੇ ਕੱਪੜੇ ਨਾਲ ਮੈਲੇ ਕਚੀਲੇ ਨਾਲ ਢੱਕਿਆ ਹੋਇਆ, ਉਹ ਠੇਕੇਦਾਰਨੀ ਕੁਲਾਲਣੀ ਮੁਰਦੇ ਦੀ ਖੋਪੜੀ 'ਚ ਕੁੱਤੇ ਦੇ ਰਿੰਨੇ ਮਾਸ ਨੂੰ ਲੈ ਕੇ ਜਾ ਰਹੀ ਹੈ। ਆਖ ਸਦਾਏ ਪੁੱਛਿਆ, ਕਿਸੇ ਨੇ ਪੁੱਛਿਆ ਇਹਦੇ ਵਿੱਚ ਕੀ ਹੈ, ਕਰ ਕੱਜਣ ਤਾਸ ਕੀ ਢੱਕਿਆ ਹੋਇਆ ਹੈ, ਔਰ ਉਹ ਕਹਿ ਰਹੀ ਹੈ ਵੀ ਇਹ ਵਸਤੂ ਤਾਂ ਟਕੀ ਹੋਈ ਹੈ, ਇਹ ਚੀਜ਼ ਤਾਂ ਟਕੀ ਹੋਈ ਹੈ, ਨਦਰੀ ਪਵੈ ਕਿਰਤ ਕਣ ਮਤ ਹੋਏ ਵਿਨਾਸ, ਕਿਸੇ ਕਿਰਤ ਕਣ ਦੀ ਨਜ਼ਰ ਨਾ ਪੈ ਜਾਏ ਅਤੇ ਇਹ ਖਰਾਬ ਹੋ ਜਾਏਗਾ, ਵਿਨਾਸ ਹੋ ਜਾਏਗਾ, ਖਾਣ ਦੇ ਯੋਗ ਨਹੀਂ ਰਹਿ ਜਾਏਗਾ। ਅਤੇ ਗੰਗੂ ਤੂੰ ਕਿੱਡਾ ਕਿਰਤ ਕਣ ਹੋਇਆ, ਉਦੋਂ ਵੀ ਗਿਰਿਆ ਵਿਆ ਹੋਇਆ ਜੋ ਗੁਰੂ ਕੇ ਲਾਲਾਂ ਦੀ ਮਾਤਾ ਗੁਜਰ ਕੌਰ ਜੀ ਦੀ ਖਬਰ ਬਰਿੰਡੇ ਦੇ ਜਾ ਕਰਕੇ ਹਾਕਮਾਂ ਨੂੰ ਦੱਸਦਾ ਵਾ, ਬਰਿੰਡੇ ਦੇ ਹਾਕਮਾਂ ਨੂੰ ਜਾ ਕਰਕੇ ਕਹਿੰਦਾ ਵਾ, ਮੇਰੇ ਕੋਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਿਰਧ ਮਾਤਾ ਔਰ ਉਹਨਾਂ ਦੇ ਛੋਟੇ ਲਾਲ ਮੇਰੇ ਘਰ ਅੰਦਰ ਠਹਿਰੇ ਨੇ, ਉਹਨਾਂ ਨੂੰ ਕੈਦ ਕਰਕੇ ਸਰਹੰਦ ਦੇ ਨਵਾਬ ਵਜੀਦ ਖਾਨ ਦੇ ਪਾਸੋਂ ਤੁਸੀਂ ਧਨ ਦੌਲਤ ਅਤੇ ਮਰਤਬੇ ਪ੍ਰਾਪਤ ਕਰੋ, ਮੈਨੂੰ ਵੀ ਇਨਾਮ ਸਮਾਨ ਕੋਈ ਨਾ ਕੋਈ ਦਬਾ ਦੇਵੋ। ਇਹ ਲੋਭੀ ਨੇ, ਲੋਭੀ ਨੂੰ ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕੁੱਤੇ ਦੇ ਨਾਲ ਤੁਲਨਾ ਕੀਤੀ ਹੈ। ਲੋਭੀ ਜੰਤ ਨ ਜਾਣੀ ਭੱਖ ਅਪੱਕ ਸਭ ਗਾਏ, ਲੋਹ ਲਵ ਸਭ ਸਵਾਨ ਹਰਕਾ ਹਰ ਕਿਉਂ ਸਭੇ ਵਿਗਾੜੇ। ਏਡਾ ਲੋਭੀ ਹੁੰਦਾ ਹੈ ਜਿਵੇਂ ਹਲਕਿਆ ਕੁੱਤਾ ਆਪਣੇ ਮਾਲਕ ਨੂੰ ਵੀ ਨਹੀਂ ਪਛਾਣਦਾ, ਉਹਨੂੰ ਵੀ ਕੱਟ ਲੈਂਦਾ, ਵੱਢ ਦਿੰਦਾ ਹੈ, ਹੋਰ ਕਿਸੇ ਪਰਾਏ ਨੂੰ ਤਾਂ ਵੱਢਣਾ ਹੀ ਹੈ। ਅਤੇ ਲੋਭੀ ਹੋਏ ਵੇ ਗੰਗੂ ਨੂੰ ਹੁਣ ਆਪਣੇ ਪਰਾਏ ਦੀ ਪਛਾਣ ਨਹੀਂ ਰਹੀ, ਉਹਦੇ ਅੰਦਰ ਜਰਾ ਮਾਤਰ ਵੀ ਖਿਆਲ ਨਹੀਂ ਆਇਆ, ਜਿਸ ਘਰ ਦੇ ਅੰਦਰੋਂ ਲੈ ਕੇ ਮੈਂ ਆਪਣੀ ਰੁਜ਼ਗਾਰ ਰੋਜ਼ੀ ਚਲਾਉਂਦਾ ਰਿਹਾ, ਆਪਣਾ ਪਰਿਵਾਰ ਪਾਲਦਾ ਰਿਹਾ, ਉਸੇ ਘਰ ਦੇ ਨਾਲ ਮੈਂ ਧਰੋਹ ਕਮਾਉਣਾ ਹੈ, ਕਿਉਂਕਿ ਉਹਦੇ ਮਨ ਅੰਦਰ ਲੋਭ ਸੀ ਕਿ ਇਹ ਧਨ ਪਦਾਰਥ ਸਾਰਾ ਖਜ਼ਾਨਾ ਮੇਰੇ ਪਾਸ ਰਹੇਗਾ, ਮੇਰੇ ਪਾਸੋਂ ਕੋਈ ਖੋਹ ਥੋੜ੍ਹਾ ਸਕੇਗਾ। ਸਗੋਂ ਮੌਕੇ ਦੀ ਹਕੂਮਤ ਦੇ ਕੋਲੋਂ ਹੋਰ ਲਾਲਚ ਵਿੱਚ ਆਇਆ, ਮੌਕੇ ਦੀ ਹਕੂਮਤ ਕੋਲੋਂ ਮੈਂ ਹੋਰ ਧਨ ਲਵਾਂਗਾ, ਇਨਾਮ ਲੈ ਲਵਾਂਗਾ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਹ ਜਿਹੜਾ ਕਰਮ ਤੂੰ ਕਰ ਰਿਹਾ ਇਹਦੇ ਫਲ ਕੀ ਭੋਗੇਗਾ, ਇਹਦੇ ਨਤੀਜੇ ਕੀ ਭੋਗੇਗਾ। ਗੁਰੂ ਕਾ ਤਰਕਾਰਿਆ ਹੋਇਆ, ਗੁਰੂ ਕਾ ਫਟਕਾਰਿਆ ਹੋਇਆ, ਉਹ ਗੰਗੂ ਬ੍ਰਾਹਮਣ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਜੀ ਨੂੰ
ਰਿੰਡੇਰੇ ਹਾਕਮਾਂ ਨੂੰ ਕੈਦ ਕਰਾ ਦਿੰਦਾ ਹੈ। ਜਿਸ ਵੇਲੇ ਗੱਡੀਆਂ 'ਤੇ ਬਿਠਾ ਕਰਕੇ ਉਹਨਾਂ ਛੋਟਾ ਲਾਲਾਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸਰਹੰਦ ਦੀ ਕਚਹਿਰੀ ਅੰਦਰ ਲੈ ਕੇ ਜਾ ਰਹੇ ਨੇ ਦੁਨੀਆਂ ਦੇ ਸਿਆਣੇ ਬੰਦੇ, ਧਰਮੀ ਬੰਦੇ, ਕਿਉਂਕਿ ਧਰਮੀ ਬੰਦੇ ਹਰ ਇੱਕ ਮਤ 'ਚ ਹੋਇਆ ਕਰਦੇ ਹੈ। ਹਰ ਇੱਕ ਮਤ 'ਚ ਧਰਮੀ ਬੰਦੇ ਜ਼ਰੂਰ ਹੁੰਦੇ ਨੇ। ਉਹਨਾਂ ਮੂੰਹ 'ਚ ਉਂਗਲਾਂ ਪਾਈਆਂ ਦੰਗ ਰਹੇ, ਉਹ ਗੰਗੂ ਬੜਾ ਦੋਸ਼ ਕਮਾਇਆ, ਬੜਾ ਪਾਪ ਕਮਾਇਆ, ਤੂੰ ਤਾਂ ਬੜਾ ਕਿਰਤਗਣ ਹੋਇਆ, ਇਹਨਾਂ ਛੋਟੇ ਲਾਲਾਂ ਦੇ ਨਾਲ ਇਹਨਾਂ ਧਰੋਹ ਕਮਾ ਰਿਹਾ ਤੂੰ। ਅਕਸਰ ਕਚਹਿਰੀ ਦੇ ਅੰਦਰ ਲਿਜਾਇਆ ਗਿਆ, ਠੰਡੇ ਬੁਰਦ ਜੇ ਅੰਦਰ ਕਿੰਨੇ ਦਿਨ ਕੈਦ ਰੱਖਿਆ ਗਿਆ। ਜਿਵੇਂ ਜਥੇਦਾਰ ਜੀ ਕਹਿ ਰਹੇ ਸਨ, ਆਪਾਂ ਤਾਂ ਨਿੱਘੇ ਥਾਂ 'ਤੇ ਬੈਠੇ ਸੁੱਖ ਲੈ ਰਹੇ ਹਾਂ, ਉਹਨਾਂ ਸ਼ਹੀਦਾਂ ਦੀ ਬਦੌਲਤ ਹੀ ਰਹਿ ਰਹੇ ਹਾਂ ਜਿਨ੍ਹਾਂ ਨੇ ਸਿੱਖੀ ਦੇ ਮਹੱਲ ਨੂੰ ਬੁਲੰਦ ਕਰਨ ਦੇ ਲਈ, ਸਿੱਖੀ ਦੀ ਬੁਨਿਆਦ ਦੇ ਅੰਦਰ ਆਪਣੀ ਖੂਨ ਮਿੱਝ ਦਾ ਗਾਰਾ ਪਾ ਕਰਕੇ ਸਿੱਖੀ ਦੇ ਮਹੱਲ ਨੂੰ ਬੁਲੰਦ ਰੱਖਿਆ, ਉੱਚਾ ਰੱਖਿਆ, ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਸੁੱਖ ਆਨੰਦ ਮਾਣ ਰਹੇ ਹਾਂ। ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਸਰਦੀ ਦੀ ਕੜਾਕੇ ਦੀ ਰੁੱਤ ਅੰਦਰ ਠੰਡੇ ਬੁਰਜ ਦੇ ਅੰਦਰ ਕੈਦ ਨੇ। ਕਚਹਿਰੀ ਦੇ ਅੰਦਰ ਪੇਸ਼ ਹੋਏ 3 ਦਿਨ ਦਾ ਸਮਾਂ ਵਾਰੀ ਵਾਰੀ ਲੱਗਦਾ ਰਿਹਾ। ਔਰ ਪਹਿਲਾਂ ਉਹਨਾਂ ਨੇ ਮਨ 'ਚ ਵਿਚਾਰ ਕੀਤੀ, ਸਿਪਾਹੀਆਂ ਨੇ ਵੱਡਾ ਦਰਵਾਜ਼ਾ ਬੰਦ ਕਰਕੇ ਛੋਟੀ ਟਾਕੀ ਖੋਲ੍ਹੀ ਕਿ ਇਸ ਬਾਰੀ ਅੰਦਰ ਦੀ ਪ੍ਰਵੇਸ਼ ਹੋਣਗੇ। ਜੋ ਸਰਹੰਦ ਦਾ ਨਵਾਬ ਵਜੀਦ ਖਾਂ ਉਸ ਦੇ ਅੱਗੇ ਸਿਰ ਝੁਕੇਗਾ, ਸਿਜਦਾ ਕਰਨਗੇ। ਉਹਨਾਂ ਨੂੰ, ਬਾਲਕਾਂ ਨੂੰ, ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਗੁਰੂ ਕੇ ਲਾਲਾਂ ਨੂੰ ਸਿਖਾਉਂਦੇ ਹੋਏ ਜਾ ਰਹੇ ਨੇ ਕਿ ਤੁਸੀਂ ਕਚਹਿਰੀ ਅੰਦਰ ਜਾ ਕੇ ਝੁੱਕ ਕੇ ਸਲਾਮ ਕਰਨੀ ਹੈ। ਬੇਪਰਵਾਹ ਸਰਾ ਰੰਗ ਹਰ ਕੇ ਜਾ ਕੋ ਪਾਖ ਸੁਆਮੀ, ਸਤਿਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਪਵਿੱਤਰ ਬਚਨ ਹੈ। ਜਿਹਦੇ ਮਾਲਕ ਸਤਿਗੁਰੂ ਨੇ, ਜਿਹਨੂੰ ਬਾਣੀ ਦਾ ਰਾਸ ਹੈ, ਜਿਹਨੂੰ ਨਾਮ ਦਾ ਰਾਸ ਹੈ, ਉਹ ਸਦਾ ਬੇਪਰਵਾਹ ਨੇ, ਬੇਖੌਫ ਨੇ, ਉਹਨਾਂ ਨੂੰ ਬਹੁਤ ਦਾ ਡਰ ਨਹੀਂ, ਉਹ ਨਿਰਭੈ ਨੇ। ਅਕਸਰ ਉਹ ਦਰਵਾਜ਼ੇ ਨੂੰ ਵੱਡੇ ਨੂੰ ਬੰਦ ਕਰਕੇ ਛੋਟੀ ਬਾਰੀ ਖੋਲ੍ਹੀ, ਗੁਰੂ ਕੇ ਲਾਲਾਂ ਨੇ ਆਪਣੀ ਜੁੱਤੀ ਅੱਗੇ ਰੱਖੀ ਹੈ, ਪੈਰ ਅੱਗੇ ਰੱਖ ਕਰਕੇ ਉਹਦੇ ਵਿੱਚ ਦੀ ਲੰਘੇ ਨੇ। ਕਚਹਿਰੀ ਅੰਦਰ ਪਹੁੰਚੇ, ਸਰਹੰਦ ਦਾ ਸੂਬਾ ਉਹਨਾਂ ਸਾਹਿਬਜ਼ਾਦਿਆਂ ਨੂੰ ਬੜਾ ਲੋਭ ਦਿੰਦਾ, ਲਾਲਚ ਦਿੰਦਾ, ਡਰਾਉਂਦਾ ਹੈ, ਧਮਕਾਉਂਦਾ ਹੈ, ਸਾਰੇ ਤਰੀਕੇ ਵਰਤ ਕਰਕੇ ਵੇਖ ਲੈਂਦਾ ਹੈ। ਬਾਲਕ ਬੱਚਿਓ, ਤੁਹਾਡਾ ਪਿਤਾ ਜੰਗੇ ਮੈਦਾਨ ਅੰਦਰ ਔਰ ਤੁਹਾਡੇ ਵੱਡੇ ਭਰਾ, ਸਾਰਾ ਪਰਿਵਾਰ ਮਾਰਿਆ ਜਾ ਚੁੱਕਿਆ, ਤੁਹਾਡਾ ਕੋਈ ਨਹੀਂ ਜੇ ਬਾਕੀ ਰਹਿ ਗਿਆ, ਤੁਸੀਂ ਹੁਣ ਕੀ ਕਰੋਗੇ? ਤੁਸੀਂ ਸਾਡੇ ਪਾਸੋਂ ਧਨ ਪਦਾਰਥ ਲਓ, ਜੰਗੀਰਾਂ ਲਓ, ਬੇਗਮਾਂ ਦੇ ਡੋਲੇ ਮਿਲਣਗੇ, ਐਸ਼ ਪ੍ਰਸਤੀ ਦੀ ਜ਼ਿੰਦਗੀ ਜੀਓ, ਸੁੱਖ ਆਨੰਦ ਨਾਲ ਜੀਵੋ, ਧਨ ਦੌਲਤ ਲੈ ਕਰਕੇ, ਪਰ ਇਸਲਾਮ ਕਬੂਲ ਕਰ ਲਓ। ਗੁਰੂ ਕੇ ਲਾਲਾਂ ਨੇ ਕਿਹਾ, ਨਹੀਂ, ਸਾਨੂੰ ਇਸਲਾਮ ਨਹੀਂ ਪ੍ਰਵਾਨ, ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ, ਤੁਸੀਂ ਆਪਣੇ ਧਰਮ 'ਚ ਰਹੋ, ਸਾਨੂੰ ਸਾਡਾ ਧਰਮ ਪਿਆਰਾ ਹੈ। ਐ ਵਜੀਦ ਖਾਂ, ਜੇ ਸਾਨੂੰ ਜਬਰੀ ਤੂੰ ਧਰਮ ਕਬੂਲਣ ਵਾਸਤੇ ਪ੍ਰੇਰ ਰਿਹਾ, ਧਮਕਾ ਰਿਹਾ, ਡਰਾ ਰਿਹਾ, ਅਸੀਂ ਤੇਰੇ ਦਬਕਿਆਂ ਤੋਂ, ਤੇਰੀਆਂ ਗਿੱਦੜ ਭਵਕੀਆਂ ਤੋਂ ਡਰਨ ਵਾਲੇ ਨਹੀਂ। ਖਿਆਲ ਰੱਖ, ਜੇ ਅਸੀਂ ਇਸਲਾਮ ਪ੍ਰਵਾਨ ਕਰ ਲਈਏ ਤਾਂ ਕੀ ਸਾਡੀ ਮੌਤ ਨਹੀਂ ਹੋਵੇਗੀ? ਤਾਂ ਮੌਤ ਦਾ ਵਕਤ ਟਲ ਜਾਏਗਾ, ਮੌਤ ਦਾ ਸਮਾਂ ਟਲ ਜਾਏਗਾ, ਜਦ ਮੌਤ ਨੇ ਆਉਣਾ ਹੀ ਹੈ, ਅਤੇ ਅਸੀਂ ਆਪ ਬੇਦੀਨੇ, ਬੇਧਰਮੇ ਹੋ ਕਰਕੇ, ਸਿਦਕ ਤੋਂ ਹੀਣੇ ਹੋ ਕਰਕੇ ਕਿਉਂ ਮਰੀਏ? ਆਪਣੇ ਧਰਮ 'ਚ ਰਹਿ ਕਰਕੇ ਕਿਉਂ ਨਹੀਂ? ਸਾਡੇ ਦਾਦਾ ਸਤਿਗੁਰੂ ਦੀ ਲਾਸ਼ਾਨੀ ਕੁਰਬਾਨੀ ਸਾਨੂੰ ਯਾਦ ਹੈ। ਜੇ ਬਗਾਨਿਆਂ ਦੇ ਲਈ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ, ਦਾਦਾ ਸਤਿਗੁਰੂ ਜੀ ਨੇ ਹਿੰਦੁਸਤਾਨ ਦੀ ਇੱਜ਼ਤ ਦੇ ਰਖਵਾਲੇ ਹੋ ਕੇ ਦਿੱਲੀ ਦੇ ਚਾਂਦਨੀ ਚੌਂਕ 'ਚ ਆਪਣੀ ਸ਼ਹਾਦਤ ਦਿੱਤੀ ਹੈ, ਅਤੇ ਅਸੀਂ ਆਪਣੇ ਧਰਮ 'ਚ ਪਰਪੱਕ ਰਹਿ ਕਰਕੇ ਕਿਉਂ ਨਾ ਸ਼ਹਾਦਤ ਦੇਵਾਂਗੇ? ਸਰਹੰਦ ਦਾ ਸੂਬਾ ਵਾਰੀ ਵਾਰੀ ਪ੍ਰੇਰਦਾ ਹੈ ਔਰ ਯਤਨ ਕਰਦਾ ਹੈ, ਪਰ ਗੁਰੂ ਕੇ ਲਾਲਾਂ ਦੇ ਉੱਤੇ ਕੋਈ ਅਸਰ ਨਹੀਂ ਗਿਆ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਾਲ ਉਹ ਠੰਡੇ ਬੁਰਜ ਅੰਦਰ ਕੈਦ ਨੇ। ਕਚਹਿਰੀ ਦੇ ਅੰਦਰ ਕੁਝ ਸਵਾਲ ਜਵਾਬ, ਕੁਝ ਪੁੱਛ ਦੱਸ, ਕੁਝ ਦਰਾਇਆ ਧਮਕਾਇਆ ਜਾਂਦਾ ਹੈ, ਭੁੱਖਣ ਭਾਣੇ ਨੇ। ਭਾਈ ਮੋਤੀ ਮਹਿਰਾ ਜੀ, ਮੋਤੀ ਰਾਮ ਮਹਿਰਾ, ਜਿਸ ਦੇ ਹਿਰਦੇ 'ਚ ਗੁਰੂ ਕੀ ਸਿੱਖੀ ਦਾ ਪਿਆਰ ਹੈ, ਬੜੀ ਸ਼ਰਧਾ ਅਤੇ ਭਾਵਨਾ ਪ੍ਰੇਮ ਨਾਲ ਹਿੰਦੁਸਤਾਨ ਦੀ ਹਕੂਮਤ ਦਾ ਇੰਨਾ ਸਿਕੰਜਾ ਟੈਟ ਹੈ ਕਿ ਚਿੜੀ ਨਹੀਂ ਫਰਕਣ ਦਿੰਦੇ, ਉਸ ਕਠਿਨਾਈਆਂ ਦੇ ਵਿੱਚੋਂ, ਉਹਨਾਂ ਪਹਿਰਿਆਂ ਦੇ ਵਿੱਚੋਂ ਵੀ ਗੁਜਰਦਾ ਲੰਘਦਾ ਹੋਇਆ ਮੋਤੀ ਰਾਮ ਮਹਿਰਾ ਗੁਰੂ ਕੇ ਲਾਲਾਂ ਨੂੰ ਦੁੱਧ ਪਿਆਉਂਦਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ, ਜਿਹਨੇ ਗੁਰੂ ਕੇ ਲਾਲਾਂ ਨੂੰ ਦੁੱਧ ਛਕਾਉਣ ਦੀ ਸੇਵਾ ਕਰਦਾ ਰਿਹਾ ਹੈ। ਪਰ
उस सिदकी सिख नूं भी बाद विच की सजावां मिलियां ने, उस दे समेत परिवार नूं कोहलू तक पीड़िया गया, घटनावां दित्तियां गईयां। हालांकि उन्हूं पता सी कि मौके की हुकूमत ने मेरे ते मेरे परिवार ते तशद्दुद करना ही है, जुल्म टाउणा ही है, पर सतसंगीओ जिन्हों सिखी दे नाल प्यार लग जाए, जिन्हों सिखी की सिक लग जाए, वह सतगुरु जी सिखी नूं कमाउण वास्ते अपना सब कुछ कुरबान कर दिंदा है, बार दिंदा है, परवाह नहीं करता। गुरसिखी बारीक है सिल चट्टण पिक्की, तिखी खंडे तार है उबालों निक्की, भूत भविख न वर्तमान सर मिक न मिक्की, दूआ तिया विसरै सन कक्का कक्की। भाई गुरदास जी कहिंदे गुरसिखी बड़ी बारीक है, बड़ी सूखम है, अलूणी सिन चट्टण दे समान। पहला है जदों बंदे नूं सिखी दी सिक लग जावे, कहिंदे दूआ तिया विसरै सन कक्का कक्की, इस थां ते आ के द्वैत विसर जांदी है, सिखी नूं प्राप्त हो के द्वैत नहीं रह जांदी, दुविधा मिट जांदी है, क्योंकि दशमेश पिता गुरु कलगीधर दे अंदर द्वैत नहीं। नबी खां ते गनी खां भी गुरु के प्यारे सिख ने, और जेड़े जंगे मैदान च लड़न सतगुरु की टक्कर ते जुल्म दे नाल है, किसे धर्म दे नाल नहीं, किसे ईमान दे नाल नहीं, द्वैत नहीं है। गुरु नानक पातशाह दे घर अंदर द्वैत नहीं है, दुविधा नहीं है। दूआ तिया विसरै सर कणक सार कक्का कक्की, जेड़े बिरती नूं डेगण दे झेड़े है, कक्का कक्की दा भाव है कद कानू की, वो सारे विसर जाते हैं इत्थे आ करके। तो इस सिखी की सिख जदों सिख नूं लग जावे, सिखी प्राप्त लई जिवें मोती ना महरां नूं लगी, गुरु की सिखी की सिख लालां दे हिरदे अंदर है। साहिबजादा बाबा जुझार सिंह, बाबा जोरावर सिंह, बाबा फतेह सिंह दे अंदर है, सिखी की सिख है। पिता सतगुरु महाराज जी की कमाए हुए जिते हुए उपदेश नूं कमाउण दा उहनां दे अंदर सिरड़ है। अक्सर कार वो मन्ने नहीं तां साहिबजादियां नूं सरहंद दे नवाब ने जदों ये पतवा लवाया काजियां दे पासों कि इन्हां नूं नीहां दे विच चिण दित्ता जावे, नीहां चिण के शहीद किया जावे, तां मलेरकोटली नवाब ने उत्थे हादा नारा मारिया सी सरहंद दे नवाब नूं कि नवाब साहब ये शीरखोर बच्चियां दे उत्ते जुल्म कमाणा ये इस्लाम की सरा इजाजत नहीं दिंदी, इन्हां दे उत्ते इन्ना भारी अत्याचार करेगा ते इहदा फल तैनूं भोगना पवेगा, तेरी सल्तनत तबाह हो जाएगी। जे तू वैर लेना है, जे तू टक्कर लेनी है, तो इन्हां दे पिता दे नाल जाके लै। जे तेरे अंदर तलवार चुक के जंगे मैदान च जूझण की हिम्मत है, तो इन्हां दे पिता दे नाल जंग दे मैदान अंदर जूझ। इन्हां बच्चियां दा की दोष है, इन्हां दा की कसूर है? तो सतसंगी जनों, सतगुरु सच्चे पातशाह महाराज जी दे लाला नूं सरहंद दीआं नीहां दे अंदर चुण करके शहीद किया गया। ला शानी शहीदी उन्हां साहिबजादियां ने दिती है, दवार फट करके डिगी है, सहकदे होए शरीर सन, तां उन्हां जुल्मी राजियां ने जलादां तो कह करके साहिबजादियां दे सिर तड़ दे नालों जुदा करा दिते। ओ सदा दी नींद गुरु के लाल, पिता सतगुरु महाराज, दादा सतगुरु जी दी गोद अंदर जा बैठे और साडे लई सुख आराम दी जिंदगी दे गए ने। कोटान कोट नहीं, रोम रोम करके प्रणाम है, उन्हां शहीदां नूं नमस्कार है। सतगुरु सच्चे पातशाह महाराज जी, गरीब नवाज धन दशमेश पिता महाराज जी दे परिवार ने किस तरह सतगुरु जी दे आपां वचन पढ़दे हां ना, पंथ वसे मैं उजड़ा मन चाओ कनेरा। सतगुरु महाराज जी ते आप उजड़े, नंदां दी पुरी छड्डी, सब सुख आराम दी जिंदगी छड करके अपनी कौम दे लई, अपने पंथ दे लई, अपने धर्म दे लई, इन पुत्र न के सीस परिवार दी इस उतचार, चार मूआ तो क्या पया जीवत लाख हजार, आपां नूं पुत्र दियां कह करके नवाजिया है। ते जो अज दे साडे नौजवान वीर ने वो गुरु की सिखी तो बड़े मुनकर हो रहे ने। सतसंगियो सानू माण होना चाहिए, साडे पिता सतगुरु दियां लासानी कुरबानियां ने गैर सिख लोगों ने गुरु नानक पातशाह की सिखी नूं कमा करके जिंदगी दे महान लाहे ते दुनिया दे तख्त दे वड्डे वड्डे मरतबे प्राप्त किए हैं। तो आपां नूं माण होवे, प्राउड टू बी सिख, आपां गुरु के सिख हैं। सतगुरु सच्चे पातशाह बल बख्शन, उन्हां शहीदां नूं प्रणाम करिए। गुरु निवास सतगुरु सिखी कमाउण दा बल बख्शन जी। समय की समाप्ति होई, विचार करदिआं होईआं भुल्लां दी खिमा गरीब निवास सतगुरु आईआं संगतां दीआं हाजरियां अपने दर ते प्रवान करन, दरों घरों सिखी दान, भरोसा दान, सिदक दान दी दात बख्शन जी। देहो सज्जन सीसड़ियाँ
ਜੋ ਹੋਵੇ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਸਮਾਗਮ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਆਪਾਂ ਮਨਾ ਰਹੇ ਹਾਂ, ਬਹੁਤ ਬਹੁਤ ਧੰਨਵਾਦ ਭਾਈ ਅਮਰੀਕ ਸਿੰਘ ਜੀ ਵਿਦਿਆਰਥੀ ਦਮਦਮੀ ਟਕਸਾਲ, ਇਹਨਾਂ ਤੋਂ ਪਹਿਲਾਂ ਗਿਆਨੀ ਪਲਵਿੰਦਰ ਪਾਲ ਸਿੰਘ ਜੀ ਬੁੱਟਰ, ਔਰ ਆਪਾਂ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਨੇ ਇਹਨਾਂ ਦੇ ਵਿੱਚ ਦੀਵਾਨਾਂ 'ਚ ਹਿੱਸਾ ਲਿਆ ਅਤੇ ਦੋ ਦਿਨ ਹੋਰ ਆਪਾਂ ਹਿੱਸਾ ਲੈਣਾ ਹੈ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਹੁਣ ਆਪਣੇ ਪਾਸ ਬਲਵਿੰਦਰ ਸਿੰਘ ਜੀ ਬਹਿਲਾ ਪੰਥ ਦਾ ਮਸ਼ਹੂਰ ਢਾਡੀ ਜਥਾ ਪਹੁੰਚਾ ਹੈ, 9 ਵਜੇ ਤੱਕ ਆਪਾਂ ਉਹਨਾਂ ਪਾਸੋਂ ਪ੍ਰਸੰਗ ਸਰਵਣ ਕਰਨਾ ਹੈ। ਦਾਸ ਬੇਨਤੀ ਕਰਦਾ ਕਿ ਸੰਗਤਾਂ ਜੋ ਲੰਗਰ ਦੇ ਵਿੱਚ ਲੰਗਰ ਹਾਲ ਦੇ ਵਿੱਚ ਸਜੀਆਂ ਬੈਠੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਦੀਵਾਨ ਹਾਲ ਦੇ ਵਿੱਚ ਸਜ ਕੇ ਬੈਠਣ, ਬਹੁਤਾ ਲੰਬਾ ਸਮਾਂ ਨਹੀਂ। ਗੁਰੂ ਕੀ ਸੋਭਾ, ਗੁਰੂ ਕੇ ਸਾਹਿਬਜ਼ਾਦਿਆਂ ਦਾ ਇਤਿਹਾਸ ਸਰਵਣ ਕਰਨਾ ਹੈ। ਆਪ ਜੀ ਨੇ ਪਹਿਲੇ ਵੀ ਗਿਆਨੀ ਜੀ ਹੋਣਾ ਪਾਸੋਂ ਕਿ ਅਸੀਂ ਸੁੱਖ ਆਰਾਮ ਦੇ ਵਿੱਚ ਵੀ ਕੁਝ ਸਮਾਂ ਨਹੀਂ ਬਹਿ ਸਕਦੇ, ਅਤੇ ਉੱਥੇ ਹੁਣ ਵੀ ਠੰਡ ਦੇ ਵਿੱਚ ਪੰਜਾਬ ਦੇ ਵਿੱਚ ਜੋ ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਕਿਵੇਂ ਸੰਗਤਾਂ ਬੜੇ ਹੀ ਪਿਆਰ ਦੇ ਨਾਲ ਸਾਰੇ ਸਮਾਗਮ ਸਰਵਣ ਕਰਦੀਆਂ ਹਨ। ਹਾਂ, ਇਹ ਸਮਾਂ ਜ਼ਰੂਰ ਹੈ ਕਿ ਜਦੋਂ ਲੰਗਰ ਪਾਣੀ ਬਿਲਕੁਲ ਉੱਦਾਂ ਮਿਲਣਾ ਹੋਵੇ ਤਾਂ ਉਦੋਂ ਸੰਗਤਾਂ, ਅਨੰਦਪੁਰ ਸਾਹਿਬ ਵੀ ਬੜੀ ਭਾਰੀ ਗਿਣਤੀ ਸੀ, ਅਤੇ ਜਿਸ ਵੇਲੇ ਯੁੱਧ ਆ ਗਿਆ ਉਦੋਂ ਤੁਸੀਂ ਇਤਿਹਾਸ ਸਰਵਣ ਕਰ ਲਿਆ ਵੀ ਗੁਰੂ ਸਾਹਿਬ ਨੂੰ ਛੱਡ ਕੇ ਅਤੇ ਭੱਜਣੇ ਸ਼ੁਰੂ ਹੋ ਗਏ। ਸੋ ਇਹ ਸਮਾਂ ਜਿਹੜਾ ਹੈ ਇੱਦਾਂ ਹੀ ਚੱਲਦਾ, ਜਦੋਂ ਗੁਰੂ ਸਾਹਿਬ ਵਾਸਤੇ ਕੁਝ ਨਾ ਕੁਝ ਕਰਨ ਦਾ ਸਮਾਂ ਹੁੰਦਾ ਫਿਰ ਬਹੁਤੀ ਗਿਣਤੀ ਘੱਟ ਟਿਕਦੀ ਹੁੰਦੀ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਜਿੰਨੇ ਵੀ ਆਪਾਂ ਲੰਗਰ ਹਾਲ ਦੇ ਵਿੱਚ ਹਾਂ, ਗੁਰੂ ਕੇ ਦਰਬਾਰ ਵਿੱਚ ਆ ਕੇ ਕੁਝ ਸਮਾਂ ਹਾਜ਼ਰੀਆਂ ਭਰੀਏ ਅਤੇ ਸਾਹਿਬਜ਼ਾਦਿਆਂ ਦਾ ਜੋ ਪ੍ਰਸੰਗ ਹੈ ਸਰਵਣ ਕਰਕੇ, ਸੋਭਾ ਕਰਕੇ ਉਹਨਾਂ ਦੀ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲਈਏ, ਸਾਹਿਬਜ਼ਾਦਿਆਂ ਦੀਆਂ ਖੁਸ਼ੀਆਂ ਲਈਏ, ਜਿਸ ਦੇ ਨਾਲ ਸਾਡਾ ਇਸ ਜੀਵਨ ਦੇ ਵਿੱਚ ਭਲਾ ਹੋਵੇਗਾ, ਇਸ ਸੰਸਾਰ ਦੇ ਵਿੱਚ ਭਲਾ ਹੋਵੇਗਾ, ਔਰ ਇੱਥੋਂ ਜਾਣ ਤੋਂ ਬਾਅਦ ਵੀ ਭਲਾ ਹੋਵੇਗਾ। ਪਰ ਜੇਕਰ ਆਪਾਂ ਕੁਛ ਨਾ ਪ੍ਰਾਪਤ ਕੀਤਾ ਤਾਂ ਜਿੱਦਾਂ ਦੇ ਆਏ ਉੱਦਾਂ ਦੇ ਆਪਾਂ ਵਾਪਸ ਜਾਣਾ ਹੈ। ਸੋ ਬੜੇ ਪਿਆਰ ਸਹਿਤ ਕਵੀਸ਼ਰ ਸਿੰਘ ਪਹੁੰਚੇ ਹਨ, ਉਹਨਾਂ ਪਾਸੋਂ ਆਪਾਂ ਜੋ ਗੁਰੂ ਕੇ ਸਾਹਿਬਜ਼ਾਦਿਆਂ ਦਾ ਪ੍ਰਸੰਗ ਹੈ ਉਹ ਸਰਵਣ ਕਰੀਏ ਕਿ ਕਿਵੇਂ ਅੱਜ ਦੇ ਦਿਨ ਸ਼ਹੀਦੀਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੇਨਤੀ ਕਰੇ ਕਿ ਅਕਾਲ ਚੈਨਲ ਵਾਲੇ ਸਾਡੇ ਜੋ ਵੀਰ ਹਨ ਉਹ ਬੜੀ ਮਿਹਨਤ ਦੇ ਨਾਲ ਇਹ ਸਾਰਾ ਸਮਾਗਮ ਜਿਹੜਾ ਦਿਖਾ ਰਹੇ ਹਨ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਜਨਨੀ ਜਣੇ ਤਾਂ ਸੂਰਮਾ ਜੈਸ ਗੁਰ ਗੋਬਿੰਦ, ਸ਼ੇਰਾਂ ਵਰਗੇ ਸ਼ਤਰੂ ਸਾਂਭ ਸਕਣ ਨਾ ਜਿੰਦ, ਪਰ ਜੇ ਤੱਕੇ ਮਿਹਰ ਨਾ ਐਵੇਂ ਬਿੰਦ ਦੀ ਬਿੰਦ, ਜੁਗਾਂ ਜੁਗਾਂ ਦੀ ਸਾਹਿਬੀ ਬਖਸ਼ ਦੇਵੇ ਬਖਸ਼ਿੰਦਾ। ਮਾਂ ਗੁਜਰੀ ਦੇ ਲਾਡਲੇ ਲਾਲ ਚੰਨਾ, ਤੈਨੂੰ ਪੰਥ ਪਿਆਰਾ ਪਿਆਰਿਆਂ ਤੋਂ, ਛੇ ਜਸੂਲਾਂ ਦੀ ਕਰ ਪਰਵਾਨ ਲਈ ਤੂੰ, ਚੰਗੀ ਸਮਝ ਕੇ ਮੈਲ ਮਨਾਰਿਆਂ ਤੋਂ, ਲਾਲ ਵਾਰ ਕੇ ਚਿਹਰਾ ਵੀ ਲਾਲ ਦਿਸੇ, ਲਾਲੀ ਗਈ ਨਾ ਲਾਲਾਂ ਦੇ ਵਾਰਿਆਂ ਤੋਂ, ਸੁੱਤਾ ਜਿਨ੍ਹਾਂ ਨੇ ਤੱਕਿਆ ਕੈ ਸ਼ਿੰਦਾ, ਸਦਕੇ ਜਾਣਿਓ ਤੇਰੇ ਦੀਦਾਰਿਆਂ ਤੋਂ। ਬਹਿ ਮੁਕੁੰਡ ਪਰਬਤਾ ਜਿਸਨੇ ਅਦਕ ਤਪੱਸਿਆ ਸਾਦੀ, ਪਾ ਹੁਕਮ ਆਪ ਆਇਆ ਸੋਧਣ ਦੁਸ਼ਟ ਦਮਨ ਅਪਰਾਧੀ, ਪਾ ਹੁਕਮ ਆਪ ਆਇਆ
ਸੋਧਣ ਦੁਸ਼ਟ ਦਮਨ ਅਪਰਾਧੀ ਉਸ ਧਰਮ ਕਿਸ਼ਰ ਕੇ ਉਸ ਧਰਮ ਕ੍ਰਿਸ਼ਮੇ ਦੀ ਜਗ ਤੇ ਚਮਕੀ ਜੋਤ ਨਰਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਧਰਮ ਤਰਾਜੂ ਲੈ ਜਿਸਨੇ ਪਾਪੀ ਹਿਰਦੇ ਤੋਲੇ ਜ਼ਾਲਮ ਜਰਵਾਣੇ ਸਭਾ ਜਿਸ ਦੀ ਹਿੰਮਤ ਨੂੰ ਤੱਕ ਡੋਲੇ ਜ਼ਾਲਮ ਜਰਵਾਣੇ ਸਭਾ ਜਿਸ ਦੀ ਹਿੰਮਤ ਨੂੰ ਤੱਕ ਡੋਲੇ ਦਿਲਦਾਰ ਨਮਾਨਿਆ ਦਾ ਬਣਿਆ ਦੁਖੀ ਦਿਲਾਂ ਦਾ ਜਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਮਾਂ ਦੇ ਸਿਰ ਪੰਨ ਤੇ ਜਿਸਨੇ ਫੜ ਕੇ ਸਿਦਕ ਹਥੌੜਾ ਸਿਰ ਪੰਨ ਤੇ ਜਿਸਨੇ ਫੜ ਕੇ ਸਿਦਕ ਹਥੌੜਾ ਤੱਕ ਕੇ ਨਰਭੈਤਾ ਨੂੰ ਹੋ ਗਿਆ ਪਰਮ ਪਖੰਡ ਭਗੌੜਾ ਤੱਕ ਕੇ ਨਰਭੈਤਾ ਨੂੰ ਹੋ ਗਿਆ ਪਰਮ ਪਖੰਡ ਭਗੌੜਾ ਜਿਸ ਦਰ ਤੇ ਝੁਕਦੇ ਰਹੇ ਆ ਕੇ ਵੱਡੇ ਵੱਡੇ ਅਭਿਮਾਨੀ ਜਿਸ ਦਰ ਤੇ ਝੁਕਦੇ ਰਹੇ ਆ ਕੇ ਵੱਡੇ ਵੱਡੇ ਅਭਿਮਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਰਾਜੇ ਮਹਾਰਾਜਾ ਨੂੰ ਜਿਸਨੇ ਸਿੱਧੇ ਰਸਤੇ ਪਾਇਆ ਵੱਡੇ ਅਹੰਕਾਰਾਂ ਨੂੰ ਜਿਸਨੇ ਮਾਰਗ ਅਸਲ ਦਿਖਾਇਆ ਵੱਡੇ ਅਹੰਕਾਰਾਂ ਨੂੰ ਜਿਸਨੇ ਮਾਰਗ ਅਸਲ ਦਿਖਾਇਆ ਸਭ ਪੁੱਲੇ ਪਟਕਿਆਂ ਨੂੰ ਸੀ ਸਮਝਾਏ ਫਰਜ ਅਨਸਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਜਾਲਮਣੇ ਧਰਮੀ ਦੀ ਵੇਖੀ ਤੋੜੀ ਜਦੋਂ ਸਮਾਧੀ ਹਸ ਬਾਪੂ ਤੋੜ ਦਿੱਤਾ ਰੋਕੀ ਤੈ ਜ਼ਾਲਮ ਦੀ ਉਸਤਾਦੀ ਹਸ ਬਾਪੂ ਤੋੜ ਦਿੱਤਾ ਰੋਕੀ ਤੈ ਜ਼ਾਲਮ ਦੀ ਉਸਤਾਦੀ ਹੱਕ ਲੈਣ ਕਾਮਿਆਂ ਨੇ ਮੇਰੇ ਸਤਿਗੁਰ ਕੀਆ ਐਲਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਜਨਤਾ ਦੀ ਪੀੜ ਹਰੀ ਜਗ ਦੇ ਸੁਖ ਆਰਾਮ ਤਿਆਗੇ ਸੁਣ ਗਰਜ ਸਤਿਗੁਰਾਂ ਦੀ ਬਣ ਕੇ ਮਰਦ ਸੂਰਮੇ ਜਾਗੇ ਸੁਣ ਗਰਜ ਸਤਿਗੁਰਾਂ ਦੀ ਬਣ ਕੇ ਮਰਦ ਸੂਰਮੇ ਜਾਗੇ ਇਨਸਾਫ ਲੈਣ ਬਦਲੇ ਜਿਸਨੇ ਚਾੜੇ ਤੀਰ ਕਮਾਨੀ ਇਨਸਾਫ ਲੈਣ ਬਦਲੇ ਜਿਸਨੇ ਚਾੜੇ ਤੀਰ ਕਮਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਓ ਜਿਸ ਪੰਥ ਖਾਲਸੇ ਪੰਥ ਖਾਲਸੇ ਤੋਂ ਹੱਸ ਕੇ ਪੁੱਤਰ ਆਪਣੇ ਵਾਰੇ ਚਮਕੌਰ ਚ ਜੂਜੇ ਦੋ ਸਰਹੰਦ ਚ ਜ਼ੁਲਮ ਸਹਾਰੇ ਚਮਕੌਰ ਚ ਜੂਜੇ ਦੋ ਸਰਹੰਦ ਚ ਜ਼ੁਲਮ ਸਹਾਰੇ ਦੁਖੀਆਂ ਦੇ ਦੁੱਖ ਬਦਲੇ ਦੇ ਗਿਆ ਪੁੱਤਰਾਂ ਦੀ ਕੁਰਬਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਉਹ ਜਿਸ ਸਹਿਤ ਕਲਾ ਵੰਡਿਆ ਤੇ ਬਣ ਕੇ ਮਰਦ ਸਮਾਜ ਕਪੂਰਾ ਜਿਸ ਸਹਿਤ ਕਲਾ ਵੰਡਿਆ ਬਣ ਕੇ ਮਰਦ ਸਮਾਜ ਕਪੂਰਾ ਹਿਰਦੇ ਵਿੱਚ ਦਇਆ ਰੱਖੇ ਧਰਮੀ ਦਿਲ ਦੁਸ਼ਟਾਲੀ ਸੂਰਾ ਹਿਰਦੇ ਵਿੱਚ ਦਇਆ ਰੱਖੇ
ਮੀ ਦਿਲ ਦੁਸ਼ਟਾਂ ਲਈ ਸੂਰਾ ਮੈਂ ਉਜੜਾਂ ਪੰਥ ਵਸੇ ਮੈਂ ਉਜੜਾਂ ਪੰਥ ਵਸੇ ਜਸਨੇ ਹੱਸ ਕੇ ਕਿਆ ਜਬਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਓ ਮਸਤਾ ਜਿਸ ਦਰ ਸ਼ਕਤੀ ਚੁੱਕ ਚੁੱਕ ਕਰ ਦੇਣੇ ਤੂੰ ਸਲਾਮਾ ਮਸਤਾ ਜਿਸ ਦਰ ਸ਼ਕਤੀ ਚੁੱਕ ਚੁੱਕ ਕਰ ਦੀ ਨਿਤ ਸਲਾਮਾ ਗੁਣ ਜਿਸ ਦੇ ਚੇਤੇ ਕਰਾ ਜਿਸ ਨੂੰ ਜੱਗ ਕਰੇ ਪਰਨਾਮਾ ਗੁਣ ਜਿਸ ਦੇ ਚੇਤੇ ਕਰਾ ਜਿਸ ਨੂੰ ਜੱਗ ਕਰੇ ਪਰਨਾਮਾ ਨਹੀਂ ਜੀਬਾ ਕਹਿ ਸਕਦੀ ਤੇਰੀ ਦਾਤਾ ਕਥਾ ਲਸਾਨੀ ਨਹੀਂ ਜੀਬਾ ਕਹਿ ਸਕਦੀ ਤੇਰੀ ਦਾਤਾ ਕਥਾ ਲਸਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਦਸ਼ਮੇਸ਼ ਪਿਤਾ ਵਰਗਾ ਨਹੀਂ ਕੋਈ ਭਗਤ ਸੂਰਮਾ ਦਾਨੀ ਭਗਤ ਸੂਰਮਾ ਦਾਨ ਦੇ ਕਰਨ ਵਾਲਾ ਵਿਰਲਾ ਲਾਲ ਮਾਤਾ ਪੈਦਾ ਕਰੇ ਕੋਈ ਕੋਈ ਹਰ ਕੋਈ ਆਪਣੀ ਪੰਡ ਉਠਾ ਸਕਦਾ ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ ਮਿੱਠਾ ਬੋਲਿਆ ਜੱਗ ਵੀ ਖੁਸ਼ੀ ਹੁੰਦਾ ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ ਮਰਦੀ ਆਪਣੇ ਵਾਸਤੇ ਕੁੱਲ ਦੁਨੀਆ ਖਾਤਰ ਧਰਮ ਦੀ ਸੂਰਮਾ ਮਰੇ ਕੋਈ ਕੋਈ ਆਪਣੇ ਵਾਸਤੇ ਤੇ ਹਰ ਬੰਦਾ ਜਫਰ ਜਾਲਦਾ ਪਰ ਕਿਸੇ ਵਾਸਤੇ ਉਹਨੂੰ ਸੁੱਖ ਮਿਲ ਜੇ ਮੇਰੇ ਸਿਰ 'ਤੇ ਦੁੱਖ ਆ ਜਾਏ ਇਹ ਸੋਚ ਸਾਰਿਆਂ ਦੀ ਨਹੀਂ ਇਹ ਤਾਂ ਬ੍ਰਹਮ ਗਿਆਨੀਆਂ ਦੀ ਇਹ ਸਤਿਗੁਰੂਆਂ ਦੀ ਇਹ ਮਹਾਨ ਮਹਾਂਪੁਰਖਾਂ ਦੀ ਸੋਚ ਹੋਇਆ ਕਰਦੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਪਰ ਉਪਕਾਰੀ ਸੋਚ ਅਤੇ ਉਸ ਸੋਚ ਦੇ ਧਾਰਨੀ ਸਭਨਾ ਤੋਂ ਉੱਤਮ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੂੰ ਅਸੀਂ ਨਤਮਸਤਕ ਹੋ ਰਹੇ ਹਾਂ ਆਓ ਜਿੰਨੇ ਵੀ ਮਾਈ ਭਾਈ ਸੰਧਿਆ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਹੋ ਆਪਣੇ ਜਨਮ ਨੂੰ ਸਫਲਾ ਕਰ ਰਹੇ ਹੋ ਸਾਰਿਆਂ ਪ੍ਰਤੀ ਬੇਨਤੀ ਹੈ ਵੀ ਆਪਾਂ ਬੁਲਾਉਣੀ ਹੈ ਗੁਰੂ ਦੀ ਫਤਿਹ ਜਿਸ ਫਤਿਹ ਦੇ ਸਦਕਾ ਸਾਡਾ ਵਿਸ਼ਵ ਭਰ ਦੀ ਦੁਨੀਆ ਵਿੱਚ ਬੋਲਬਾਲਾ ਹੈ ਅਸੀਂ ਕਿਤੇ ਵੀ ਜਾਈਏ ਸਾਡੀ ਜੈ ਜੈਕਾਰ ਹੈ ਉਹਦੇ ਮਗਰ ਹੈ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਪੁੱਤਰਾਂ ਦੀ ਕੁਰਬਾਨੀ ਅਤੇ ਉਹਨਾਂ ਤੋਂ ਲੈ ਕੇ ਦਿੱਤੀ ਹੈ ਸਾਨੂੰ ਉਹਨਾਂ ਨੇ ਫਤਿਹ ਆਓ ਫਤਿਹ ਦਾ ਸਿਮਰਨ ਕਰੀਏ ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਹੀ ਸ਼ਲਾਘਾਯੋਗ ਉੱਦਮ ਹੈ ਪ੍ਰਬੰਧਕ ਜਨਾਂ ਦਾ ਜਥੇਦਾਰ ਸਰਦਾਰ ਚਰਨ ਸਿੰਘ ਸਾਹਿਬ ਉਹਨਾਂ ਦਾ ਕਿੰਨਾ ਸਾਊ ਸੁਭਾਅ ਹੈ ਮਿੱਠ ਬੋਲਣੇ ਨੇ ਸ਼ਤਾਬਦੀ ਵਿੱਚ ਵੀ ਉਹਨਾਂ ਦੇ ਦਰਸ਼ਨ ਹੁੰਦੇ ਰਹੇ ਪੂਰੇ ਪ੍ਰੋਗਰਾਮ ਨੂੰ ਉਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਅੰਜਾਮ ਦਿੱਤਾ ਫਿਰ ਉਸ ਤੋਂ ਬਾਅਦ ਸਾਨੂੰ ਇਸ ਗੁਰੂ ਘਰ ਵਿੱਚ ਇੱਕ ਸਮਾਗਮ 'ਤੇ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਅੱਜ ਬੇਸ਼ੱਕ ਇੱਕ ਵੀਕ ਨੂੰ ਅਸਾਂ ਵਾਪਸ ਜਾਣਾ ਹੈ ਇੰਡੀਆ ਨੂੰ ਅਤੇ ਸਤਿਗੁਰੂ ਦੀ ਫਿਰ ਅਪਾਰ ਬਖਸ਼ਿਸ਼ ਹੋਈ ਫਿਰ ਇਸ ਗੁਰੂ ਘਰ ਵਿੱਚ ਜੋ ਤੁਸੀਂ ਬਹੁਤ ਵਿਸ਼ਾਲ ਪ੍ਰਬੰਧ ਦੇ ਤੌਰ 'ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਕੁਰਬਾਨੀ ਔਰ ਮਹਾਨ ਮਹਾਂਪੁਰਖਾਂ ਦੀ ਯਾਦ ਬਰਸੀ ਨੂੰ ਤਾਜ਼ਾ ਕਰ ਰਹੇ ਜੇ ਉਹਦੇ ਵਿੱਚ ਵੀ ਵਸੀਲਾ ਅਸੀਂ ਬਣ ਸਕੇ ਸਾਡੀ ਹਾਜ਼ਰੀ ਸਤਿਗੁਰੂ ਦੇ ਚਰਨਾਂ ਵਿੱਚ ਲੱਗ ਸਕੀ ਅਤੇ ਉਹਦੇ ਵਿੱਚ ਵਿਚੋਲਗੀ ਹੈ ਬਹੁਤ ਵੱਡੀ ਜਿਹਨਾਂ ਸਾਨੂੰ ਇੰਗਲੈਂਡ ਵਿੱਚ ਰਹਿੰਦਿਆਂ ਬਹੁਤ ਵੱਡਾ ਪਿਆਰ ਦਿੱਤਾ ਹੈ ਭਾਅ ਜੀ ਸਤਵਿੰਦਰ ਸਿੰਘ ਸਾਹਿਬ ਜੀ ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਜਿਨ੍ਹਾਂ ਨੂੰ ਅਸੀਂ ਵਿਸ਼ਵ ਭਰ ਦੀ ਦੁਨੀਆ ਵਿੱਚ ਜੱਗ ਵਾਲੇ ਕਹਿ ਕੇ ਹੀ ਯਾਦ ਕਰਦੇ ਹਾਂ ਅਤੇ ਇਸ ਇੰਗਲੈਂਡ ਦੇ ਉਹ ਮਹਾਨ ਮਹਾਂਕਵੀਸ਼ਰ ਨੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਅੱਜ ਦੇ ਦੀਵਾਨ ਵਿੱਚ ਇੱਥੇ ਹਾਜ਼ਰੀ ਭਰ ਸਕੀਏ ਸਤਿਗੁਰੂ ਗੁਰੂ ਗਰੀਬ ਨਿਵਾਜ ਕਿਰਪਾ ਕਰਨ ਇਸ ਵੇਲੇ ਦੀ ਸਾਰਿਆਂ ਦੀ ਹਾਜ਼ਰੀ ਸੱਚਖੰਡ ਦਰ ਵਿੱਚ ਮੇਰਾ ਪਾਤਸ਼ਾਹ ਪ੍ਰਵਾਨ ਕਰੇ ਜਿਸ ਆਰੰਭੇ ਹੋਏ
प्रोग्राम विच अज पहला दीवान है मेरा पातशाह कृपा करे आने वाले दीवाना विच भी तुसी वध चढ़ के गुरु घर विच सेवा करते रहो। प्रसंग आपां कहना चमकौर दा जो बिल्कुल अज दे दिन दा है, पर उहदे नाल नाल महान महापुरख तत् बेते ब्रह्म ज्ञानी साहिब बाबा ठाकुर सिंह साहब जी दमदमी टकसाल दे जथेदार जिन्हां ने उस संघर्ष विच किन्ना बाखूबी वधिया रोल निभाया, टकसाल नूं ऐन संयुक्त रखिया, क्योंकि वर्दी अग विच उस सेक तों बचिया भी जा सके ते सतगुरु की कृपा दे नाल हर कार्ज विच सफलता भी मिल सके। ये ऐसे ही ब्रह्म ज्ञानियां महापुरखां दे हिस्से विच आउंदा है, सारिया दे नहीं, क्योंकि अंदर जप तप होवे बाहर प्रगट हो जाता है। तो सियाने कहिंदे जोश दे नालों होश वध कम करती है, इस करके उन्हां दी बजुर्गी उन्होंने जिहड़ा नाम जपिया प्रभु दा, क्योंकि मेरे पातशाह दी बाणी है साध की महिमा वेद ना जाना है, जेता सुना है तेता बखियाना है, साध की उपमा ते गुण ते दूर, साध की उपमा रही भरपूर। ऐसे साधु तत् बेते ब्रह्म ज्ञानी बाबा ठाकुर सिंह साहब जी जिन्हां दी बरसी भी आपां मना रहे हां, तुसी उन्हां दा भी नाल नाल जस आउण वाले दिनां विच सुनना है। समा है अपने को गिनती मिनती दा, आपां अपने समें विच रह के जो अज दा निग्गर इतिहास है कौम नूं सिरजन वास्ते कलगियां वाले पातशाह महाराज ने कृपा कीती साडे ते, पंथ वसे मैं उजड़ा मन चाओ कनेरा, वाहो वाहो गोबिंद सिंह धन तेरा जेरा, उन्हां नूं मत्था टेक सकीए। जे आपां लड़ी नूं आरंभांगे तो बहुत समा लगता है, सामने चैनल अकाल चैनल चल रहा, तुहाडे घर घर साडी आवाज़ भी जा रही है, इस करके आपां प्रसंग नूं किसी मुकाम ते खड़ सकीए ते उत्थों की लै लईए जिथों दो तीन कविता भी साथियों को कहाईयां जाण। चमकौर साहब की गड़ी विच मेरे पातशाह पांच पांच दा जत्था गड़ी दे विचों तो रहे ने ते जंग दे मैदाने विच जा रहे ने, एक बन्ने चाली ने जिहड़े गुरु तो वरोसाए हुए ने, जिहड़े कहिंदे ने कबीर मोहे मरने का चाओ है, मरो तो हर कै दुवार, मत हर पूछा कौन है परा हमारे बार, जिहड़े गाउंदे ने जो तो प्रेम खेलन का चाओ, सिर धर तली गली मेरी आओ, इत मार्ग पैर त्रिजै सिर दीजै कान ना कीजै। ते एक बन्ने ओ ने जेड़े पहाड़े ते आए हुए ने, जेड़ियां वड्डियां जगीरां प्राप्त करना चाहुंदे ने, अनाम दा लालच है, ओ है 10 लाख ते अंदर ने 40। दुनिया दे जंगा विच कोई है ऐसा मुकाबला? एक बन्ने 40 बंदे होण, एक बन्ने 10 लाख होवे। पंजां दी सरदारी लै के दो तीन जथे गए, दुश्मन दे आहू ला के शहीद हुंदे जा रहे ने, बाबा अजीत सिंह महाराज दे सामने आ गया सतगुरु। वैसे ते मेरी इसे विच भलाई है कि तुहाडे हुक्म दी पूर्ति करां, पर सतगुरु मेरी एक बेनती है, मैं तुहाडे चरणा ते बेनती करना चाहुंदा हाँ। महाराज ने आख्या, दसो पातशाह बाहरों दुश्मन विच आवाज़ आ रही है भई अजे पीरे हिंद दा जिगरा तां कायम है, क्यों? क्योंकि मेरे पातशाह जदों कल्ला कल्ला सिंह शहीद हुंदा है उदों एक एक जकारा छड़दे ने उच्ची छातों बैठिया। महाराज दुश्मनों विच्चों आवाज आउंदी है कि पीरे हिंद जकारे तां छड़दा, दो लार सज्जे खब्बे बाहे ने, जदों उहदे जिगरे नूं हाथ पिया फिर पता लगेगा कि जकारे छड़े जांदे ने। इस करके वो आवाज़ मैं प्रवान नहीं कर सकता, मैनू हुक्म दिओ मैं जंग दे मैदान विच जावां ते दुश्मन दे आहू लाहां। मेरे सतगुरु गुरु गरीब नवाज ने थापड़ा दे के आख्या, अजीत सिंघा मैनू तेरे तो इहो ही आस सी जो तुसा पूरी कीती है, जे तुहानू आवाज़ मार के बुलाउंदे ते गल होर होनी सी, जे हुण तुसी आप आए जे ते आउण वाला मार्ग साडे लई पद्धरा हो गया है,
ਆਉਣ ਵਾਲੇ ਸ਼ਹੀਦ ਕਿਸੇ ਦੀ ਉਡੀਕ ਨਹੀਂ ਕਰਨਗੇ। ਜਦੋਂ ਉਹਨਾਂ ਨੂੰ ਪਤਾ ਲੱਗੇ ਉਹ ਮੱਚਦੀ ਹੋਈ ਸ਼ਮਾ 'ਤੇ ਆਪ ਪ੍ਰਵਾਨੇ ਬਣ ਕੇ ਜਾਇਆ ਕਰਨਗੇ। ਮੇਰੇ ਸਤਿਗੁਰਾਂ ਨੇ ਦੇ ਕੇ ਅੱਠਾਂ ਦੀ ਸਰਦਾਰੀ ਕਰਕੇ ਸ਼ਸਤਰਾਂ ਦੇ ਨਾਲ ਲੈਸ ਹਵੇਲੀ ਦਾ ਬੂਹਾ ਖੁਲਾ ਕੇ ਤੋੜ ਦਿੱਤਾ। ਬਾਬਾ ਅਜੀਤ ਸਿੰਘ ਜਿਹਦੀ ਉਮਰ 17 ਸਾਲ ਤੋਂ ਵੱਧ ਹੈ, ਮੁੱਛ ਫੁੱਟ ਗੱਭਰੂ ਹੈ, ਉਹਨੇ ਜੰਗ ਦੇ ਮੈਦਾਨ ਵਿੱਚ ਜਾ ਕੇ ਸੌਵਾਂ ਦੀ ਗਿਣਤੀ ਵਿੱਚ ਨਹੀਂ ਹਜ਼ਾਰਾਂ ਦੀ ਗਿਣਤੀ ਵਿੱਚ ਕਿਵੇਂ ਜਾ ਕੇ ਦੁਸ਼ਮਣ ਦੇ ਆਹੂ ਲਾਏ, ਕਵਿਤਾ ਦੀਆਂ ਲੈਣਾਂ ਵਿੱਚੋਂ ਬਿਆਨ ਕੀਤਾ ਜਾ ਰਿਹਾ। ਸਤਿਗੁਰ ਨੇ ਛਿੰਦਾ ਪੁੱਤਰ ਕੀਤਾ ਤਿਆਰ ਹੈ, ਚੁਮਕੇ ਤੇ ਮੱਥਾ ਦਿੱਤਾ ਸਿਰ ਤੇ ਪਿਆਰ ਹੈ, ਹੱਥੀ ਸਜਾਏ ਉਸ ਨੂੰ ਪੰਜੇ ਹਥਿਆਰ ਹੈ, ਦਿੱਤਾ ਹੈ ਜਥਾ ਨਾਲ ਕੁਝ ਚੁਣਵਿਆ ਸਰਦਾਰਾਂ ਦਾ, ਹੋਇਆ ਰਣ ਭੂਮੀ ਅੰਦਰ ਨਾਚ ਤਲਵਾਰਾਂ ਦਾ, ਲੋਥਾਂ ਤੇ ਚੜੀਆਂ ਲੋਥਾਂ ਅਰਦਾਸਾਂ ਲੱਗੀ ਚੋਟ ਨਗਾਰੇ ਹੈ, ਨਿਕਲ ਪੈ ਬਾਹਰ ਗੜੀ ਚੋਂ ਛੱਡ ਕੇ ਜਕਾਰੇ ਹੈ, ਬਦਲਾਂ ਚੋਂ ਚੰਦ ਜਿਸ ਤਰ੍ਹਾਂ ਮਾਰੇ ਚਮਕਾਰੇ ਹੈ, ਜੋਸ਼ ਵਿੱਚ ਵਾਰ ਸੂਰਮਾ ਚੰਡੀ ਦੀ ਪੜਦਾ ਹੈ, ਪੁੱਤਰ ਦਸ਼ਮੇਸ਼ ਗੁਰੂ ਦਾ ਵੱਧ ਵੱਧ ਕੇ ਲੜਦਾ ਹੈ, ਬੇਟਾ ਗੁਰੂ ਕਲਗੀ ਧਰਦਾ ਸਿਰ ਦੇ ਨਾਲ ਪਾਲ ਦੇ, ਹੂਰਾਂ ਦੇ ਆਸ਼ਕੀ ਉੱਥੇ ਭੁੱਲ ਗਏ ਮੋਹ ਨਾਲਾਂ ਦਾ, ਹੋਇਆ ਰਣ ਭੂਮੀ ਅੰਦਰ ਨਾਚ ਤਲਵਾਰਾਂ ਦਾ, ਲੋਥਾਂ ਤੇ ਚੜੀਆਂ ਲੋਥਾਂ ਆਉਂਦਾ ਨਾ ਅੰਤ ਪਾਤਸ਼ਾਹ ਤੇਰੀ ਕੁਰਬਾਨੀ ਦਾ, ਆਉਂਦਾ ਨਾ ਅੰਤ ਪਾਤਸ਼ਾਹ ਤੇਰੀ ਕੁਰਬਾਨੀ ਦਾ, ਤਨ ਤਨ ਸਭ ਆਖਣ ਜਿਗਰਾ ਪੁੱਤਰਾਂ ਦੇ ਦਾਨੀ ਦਾ, ਮੌਤ ਨਾ ਸਵੰਬਰ ਰਚਿਆ ਪੁੱਤ ਦੀ ਜਵਾਨੀ ਦਾ, ਵੇਖ ਕੇ ਖਾਨ ਵਜੀਦਾ ਵਿੱਚੇ ਵਿੱਚ ਸੜਦਾ ਹੈ, ਪੁੱਤਰ ਦਸ਼ਮੇਸ਼ ਗੁਰੂ ਦਾ ਵੱਧ ਵੱਧ ਕੇ ਲੜਦਾ ਹੈ, ਬੇਟਾ ਗੁਰੂ ਕਲਗੀ ਧਰਦਾ ਸਪਾਰੇ ਵਾਂਗੂ ਛੁੱਕਣਾ ਤੀਰ ਕਮਾਨਾਂ ਦੇ, ਲੈਂਦੇ ਨਜ਼ਰਾਨੇ ਰਣ ਵਿੱਚ ਕਈਆਂ ਦੀਆਂ ਜਾਨਾਂ ਦੇ, ਪੈ ਗਏ ਪਿੜ ਵਿੱਚ ਅਖਾੜੇ ਵੱਡਿਆਂ ਪਲਵਾਨਾਂ ਦੇ, ਕੀਤਾ ਇਸ਼ਨਾਨ ਕਈਆਂ ਨੇ ਖੂਨ ਦੀਆਂ ਤਾਰਾਂ ਦਾ, ਹੋਇਆ ਰਣ ਭੂਮੀ ਅੰਦਰ ਨਾਚ ਤਲਵਾਰਾਂ ਦਾ, ਲੋਥਾਂ ਤੇ ਚੜੀਆਂ ਲੋਥਾਂ ਉਹ ਵੱਜ ਵੱਜ ਕੇ ਤੀਰ ਕਈਆਂ ਦੇ ਸੀਨੇ ਗਏ ਪਾੜੇ ਜੀ, ਡਿੱਗੇ ਪੈ ਘੁੱਟ ਪਾਣੀ ਨੂੰ ਕਰਦੇ ਕੀ ਹਾੜੇ ਜੀ, ਘੋੜਿਆਂ ਦੇ ਪੈਰਾਂ ਥੱਲੇ ਗਏ ਕਈ ਲਤਾੜੇ ਜੀ, ਖੂਨ ਦੇ ਵਹਿਣ ਚੱਲ ਪੈ ਪਾਣੀ ਜੋ ਹਰਦਾ ਹੈ, ਪੁੱਤਰ ਦਸ਼ਮੇਸ਼ ਗੁਰੂ ਦਾ ਵੱਧ ਵੱਧ ਕੇ ਲੜਦਾ ਹੈ, ਬੇਟਾ ਗੁਰੂ ਕਲਗੀ ਧਰਦਾ ਪੁਰਜਾ ਧਰਤੀ ਤੇ ਟਹਿੰਦੇ ਨੇ, ਦਰਜਾ ਸ਼ਹੀਦੀ ਵਾਲਾ ਦੇ ਕੇ ਸਿਰ ਲੈਂਦੇ ਨੇ, ਛੱਡ ਕੇ ਜਕਾਰਾ ਉੱਧਰ ਦਸਵੇਂ ਗੁਰ ਕਹਿੰਦੇ ਨੇ, ਬਣਦਾ ਇਤਿਹਾਸ ਇਸ ਤਰ੍ਹਾਂ ਮਰਦਾਂ ਦੀਆਂ ਵਾਰਾਂ ਦਾ, ਹੋਇਆ ਰਣ ਭੂਮੀ ਅੰਦਰ ਨਾਚ ਤਲਵਾਰਾਂ ਦਾ, ਲੋਥਾਂ ਤੇ ਚੜੀਆਂ ਲੋਥਾਂ ਡਿੱਗਾ ਫਿਰ ਸਾਹਿਬ ਜਾਦਾ ਤੇਰੀ ਪਰਚਾ ਹੈ, ਡਿੱਗਾ ਫਿਰ ਸਾਹਿਬ ਜਾਦਾ ਤੀਰੀ ਪਰ ਉੱਚਾ ਹੈ, ਵਗਤ ਤੁਰਿਆ ਖੂਨ ਜਗਿਰਦਾ ਧਰਤੀ ਤੇ ਸੁੱਚਾ ਹੈ, ਸਿੱਧਾ ਜਰਨੈਲ ਸਿੰਘ ਕੈ ਸੱਚਖੰਡ ਜਾਂ ਵੜਦਾ ਹੈ, ਪੁੱਤਰ ਦਸ਼ਮੇਸ਼ ਗੁਰੂ ਦਾ ਵੱਧ ਵੱਧ ਕੇ ਲੜਦਾ ਹੈ, ਬੇਟਾ ਗੁਰੂ ਕਲਗੀ ਧਰਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਸਾਹਿਬਜ਼ਾਦਾ ਅੱਠਾਂ ਦੀ ਸਰਦਾਰੀ ਲੈ ਕੇ ਜੰਗ ਦੇ ਮੈਦਾਨ ਵਿੱਚ ਗਿਆ, ਉਹਨੇ ਦੁਸ਼ਮਣ ਦੇ ਆਹੂ ਲਾ ਦਿੱਤੇ। ਐਂਓ ਮੰਨੋ ਜਿਵੇਂ ਦੁਸ਼ਮਣ ਆਪਣੇ ਪੈਰ ਸਿਰਾਂ 'ਤੇ ਰੱਖ ਕੇ ਅੱਗੇ ਦੌੜੇ ਜਾ ਰਹੇ ਸਨ, ਕਿਉਂਕਿ ਜਵਾਨ ਹਾਈਟ ਸੀ, ਦੁਸ਼ਮਣ ਨੂੰ ਸ਼ੱਕ ਪੈ ਰਿਹਾ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੰਗ ਵਿੱਚ ਆ ਗਏ ਨੇ, ਜਿਹੜਾ ਉਹਨਾਂ ਦੇ ਅੱਗੇ ਆ ਗਿਆ ਆਹੂ ਲਾ ਦੇਣਗੇ, ਪਰ ਉਹ ਨਹੀਂ ਸੀ ਜਾਣਦੇ ਵੀ ਉਹਨਾਂ ਦਾ ਵੱਡਾ ਸਾਹਿਬਜ਼ਾਦਾ ਜੰਗ ਦੀ ਕਮਾਨ ਕਰ ਰਿਹਾ ਹੈ ਔਰ ਸਾਡੇ ਨਾਲ ਦੋ ਹੱਥ ਕਰ ਰਿਹਾ ਹੈ।
ਹਜ਼ਾਰਾਂ ਦੀ ਗਿਣਤੀ ਵਿੱਚ ਬਾਬਾ ਅਜੀਤ ਸਿੰਘ ਅਤੇ ਉਹਦੇ ਅੱਠਾਂ ਸਾਥੀਆਂ ਨੇ ਐਸੀ ਕਮਾਲ ਕੀਤੀ ਕਿ ਦੁਸ਼ਮਣ ਦੇ ਦੰਦ ਖੱਟੇ ਹੋ ਗਏ। ਆਖਰ ਯੋਧੇ ਦੇ ਕੋਲੋਂ ਤੀਰ ਵੀ ਮੁੱਕ ਗਏ। ਜਿਹੜੀ ਬਰਸ਼ੀ ਦੇ ਨਾਲ ਉਹ ਵਾਰ ਕਰਦਾ ਸੀ, ਬਰਸ਼ੀ ਵੀ ਜਵਾਬ ਦੇ ਗਈ, ਕਿਉਂਕਿ ਇੱਕ ਖਾਣ ਦੇ ਮੱਥੇ ਵਿੱਚ ਮਾਰੀ। ਉਹ ਸਾਰਾ ਹੀ ਸੰਜੋਗ ਵਿੱਚ ਮੜਿਆ ਹੋਇਆ ਸੀ, ਉਹਨੂੰ ਚੀਰ ਕੇ ਬਰਸ਼ੀ ਅੰਦਰ ਧੱਸ ਗਈ, ਪਰ ਬਰਸ਼ੀ ਉਹਦੇ ਅੰਦਰ ਰਹਿ ਗਈ, ਜਿਹੜਾ ਫਲ ਸੀ ਉਹਦੇ ਹੱਥ ਵਿੱਚ ਬਾਬਾ ਜੀ ਦੇ ਰਹਿ ਗਿਆ। ਜਿੰਨੇ ਵੀ ਸ਼ਸਤਰ ਸਨ ਵਰਤ ਵਰਤ ਕੇ ਨਕਾਰੇ ਕਰ ਦਿੱਤੇ। ਆਖਰ ਜਦੋਂ ਸ਼ਸਤਰਾਂ ਨੇ ਜਵਾਬ ਦੇ ਦਿੱਤਾ ਅਤੇ 10 ਲੱਖ ਦਾ ਘੇਰਾ ਹੋਵੇ, ਬਾਬਾ ਅਜੀਤ ਸਿੰਘ ਜੈਕਾਰਿਆਂ ਦੀ ਗੂੰਜ ਦੇ ਨਾਲ ਦੁਸ਼ਮਣ ਵਿੱਚ ਘਿਰ ਗਿਆ। ਛਾਤੀ ਵਿੱਚ ਕਿੰਨੇ ਕੁ ਤੀਰ ਲੱਗੇ ਨੇ ਉਹਨਾਂ ਦੀ ਕੋਈ ਗਿਣਤੀ ਨਹੀਂ। ਮੇਰੇ ਪਾਤਸ਼ਾਹ ਕਲਗੀਆਂ ਵਾਲੇ ਵੇਖ ਰਹੇ ਨੇ ਉੱਚੀ ਛੱਤ ਤੋਂ। ਜਦੋਂ ਬਾਬਾ ਅਜੀਤ ਸਿੰਘ ਸ਼ਹੀਦ ਹੋਇਆ, ਉੱਧਰੋਂ ਪੁੱਤਰ ਦੀ ਆਵਾਜ਼ ਜੈਕਾਰਿਆਂ ਰਾਹੀਂ ਆ ਰਹੀ ਹੈ। ਉੱਧਰ ਮੇਰੇ ਪਾਤਸ਼ਾਹ ਨੇ 5 ਜੈਕਾਰੇ ਬਾਬਾ ਅਜੀਤ ਸਿੰਘ ਸਾਹਿਬ ਜੀ ਦੀ ਸ਼ਹੀਦੀ 'ਤੇ ਛੱਡੇ। ਵਿਦਵਾਨ ਕਹਿੰਦਾ, ਜਿੱਤਾਂ ਜਿੱਤ ਅਜੀਤ ਸਿੰਘ ਸੂਰਮੇ ਨੇ ਜਦੋਂ ਆਖਰੀ ਫਤਿਹ ਗਜਾ ਦਿੱਤੀ। ਅੱਖੀ ਤੱਕ ਰਹਿ ਪਿਤਾ ਗੋਬਿੰਦ ਸਿੰਘ ਨੇ ਅੱਗੋਂ ਫਤਿਹ ਨਾਲ ਸੁਰ ਮਿਲਾ ਦਿੱਤੀ। ਵੈਰੀ ਸੋਚਦੇ ਸੀ ਟੁਕੜੇ ਦਿਲ ਹੋ ਜੂ ਲਾਲ, ਜਦੋਂ ਇਸ ਪਿਤਾ ਦਾ ਤੋੜ ਦਿੱਤਾ। ਐਪਰ ਟੁੱਟਿਆਂ ਦਿਲਾਂ ਨੂੰ ਜੋੜਨੇ ਲਈ ਗੁਰਾ ਨਵਾਂ ਹੀ ਇਸ ਥਾਂ ਮੋੜ ਦਿੱਤਾ। ਪਹਿਲਾਂ ਸਿੱਖਾਂ ਨੂੰ ਤੱਕ ਸ਼ਹੀਦ ਹੁੰਦੇ, ਗੁਰੂ ਇੱਕ ਹੀ ਜੰਕਾਰਾ ਲਾ ਰਿਹਾ ਸੀ। ਐਪਰ ਟੁੱਟਦੇ ਨੈਣਾਂ ਦੇ ਵੇਖ ਤਾਰੇ, ਮਸਤਾ 5 ਵਾਰੀ ਗੂੰਜਾਂ ਪਾ ਰਿਹਾ ਸੀ। 5 ਜੈਕਾਰਿਆਂ ਦੀ ਗੂੰਜ ਵਿੱਚ ਬਾਬਾ ਅਜੀਤ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ। ਦੁਸ਼ਮਣ ਵੇਖ ਰਹੇ ਨੇ ਵੀ ਕੈਸਾ ਪਿਤਾ ਹੈ। ਅਸੀਂ ਕਹਿੰਦੇ ਸਾਂ ਵੀ ਜਦੋਂ ਇਹਦੀਆਂ ਆਂਦਰਾਂ ਨੂੰ ਹੱਥ ਪਿਆ ਉਦੋਂ ਇਹ ਧਾਹਾਂ ਮਾਰੇਗਾ, ਪਰ ਇਹ ਤਾਂ 5 ਜੈਕਾਰੇ ਛੱਡ ਰਿਹਾ ਹੈ ਗੁਰੂ। ਉਹ ਨਹੀਂ ਸਨ ਜਾਣਦੇ ਵੀ ਇਹਨਾਂ ਦਾ ਇਤਿਹਾਸ ਕੀ ਹੈ। ਜਿਹੜਾ ਇਤਿਹਾਸ ਉਹਨਾਂ ਨੇ ਪੜ੍ਹਿਆ ਸੀ ਉੱਥੇ ਉਹ ਸੱਚੇ ਸਨ, ਕਿਉਂਕਿ ਉਹਨਾਂ ਦੇ ਇਤਿਹਾਸ ਵਿੱਚ ਕਿਸੇ ਦਾ ਪੁੱਤ ਤੁਰ ਜਾਏ ਅੱਖਾਂ ਦੇ ਸਾਹਮਣੇ ਜਰਨਾ ਬੜਾ ਮੁਸ਼ਕਲ ਸੀ। ਇਸ ਕਰਕੇ ਉਹ ਤਾਂ ਉਸ ਗੱਲ 'ਤੇ ਵਿਚਾਰ ਕਰਦੇ ਸਨ, ਪਰ ਗੁਰੂ ਕਲਗੀਆਂ ਵਾਲਾ ਪਾਤਸ਼ਾਹ ਮਹਾਰਾਜ ਇੱਥੇ ਇਤਿਹਾਸ ਨੂੰ ਨਵਾਂ ਮੋੜ ਦੇ ਰਿਹਾ। ਉਹਨਾਂ ਕਿਹੜਾ ਇਤਿਹਾਸ ਪੜ੍ਹਿਆ ਸੀ? 4 ਕਲੈਣਾਂ ਨੇ ਵਿਦਵਾਨ ਦੀਆਂ, ਮੈਂ ਆਪ ਜੀ ਦੇ ਰੂਬਰੂ ਕਰਾਂ। ਮ੍ਰਿਤੂ ਜਦੋਂ ਅਬ ਮੰਨੂ ਦੀ ਸੁਣੀ, ਅਰਜਣ ਢਿੱਲੀ ਹੱਥ ਚੋਂ ਤੀਰ ਕਮਾਨ ਹੋ ਗਈ। ਮੋਰ ਧੁੱਜਦੇ ਅਥਰੂ ਗਿਰੇ ਚੋਲੀ, ਬੋਟੀ ਜਿਗਰ ਦੀ ਜਦੋਂ ਵੈਰਾਨ ਹੋ ਗਈ। ਉਹ ਲੱਭਾ ਪੁੱਤ ਨਾ ਸੀ ਰਾਣੀ ਇਸ਼ਰਾਂ ਨੂੰ, ਰੋ ਰੋ ਕੇ ਅੰਨੀ ਨਿਦਾਨ ਹੋ ਗਈ। ਤਾਣ ਸੈਣ ਸੁਣਿਆ ਜਦੋਂ ਪੁੱਤ ਮੋਇਆ, ਰਾਗ ਬੋਲਣ ਬੰਦ ਜ਼ੁਬਾਨ ਹੋ ਗਈ। ਮੈਂ ਬਲਹਾਰ ਜਾਵਾਂ, ਮੈਂ ਬਲਹਾਰ ਜਾਵਾਂ, ਕਲਗੀ ਵਾਲੀ ਆਈ ਇੱਕ ਤੂੰ ਆਗਿਆ ਅਕਾਲ ਦੀ ਮੰਨ ਲਈ ਆਏ। ਕੋਈ ਕਹੇ ਨਾ ਪੁੱਤ ਮਰਵਾਉਣ ਵੇਲੇ, ਪੱਟੀ ਅੱਖਾਂ ਤੇ ਗੁਰਾਂ ਨੇ ਬੰਨ ਲਈ ਐ। ਪੱਟੀ ਕਿੰਨੇ ਬੱਧੀ? ਇਹ ਸਾਡੇ ਸਾਹਮਣੇ ਇਤਿਹਾਸ ਆ ਗਿਆ। ਇਬਰਾਹੀਮ ਜਿਹਦੇ 2 ਪੁੱਤਰ ਨੇ ਇਸਮਾਈਲ ਅਤੇ ਇਸ਼ਹਾਕ, ਜਿਹਦੇ ਵਿੱਚੋਂ 2 ਵੰਸ਼ਾਂ ਚੱਲਦੀਆਂ ਨੇ, ਇੱਕ ਈਸਾਈਆਂ ਦੀ ਇੱਕ ਮੁਸਲਮਾਨਾਂ ਦੀ। ਇਹਨਾਂ ਦੋਹਾਂ ਧਰਮਾਂ ਦਾ ਸਾਂਝਾ ਪੈਗੰਬਰ ਹੈ ਇਬਰਾਹੀਮ, ਜਿਹਦੇ ਤੋਂ ਦੋਵੇਂ ਚੱਲਦੇ ਨੇ। ਇਬਰਾਹੀਮ ਦੇ ਸਾਹਮਣੇ ਪਰਖ ਆ ਗਈ ਵੀ ਤੇਰੇ ਪੁੱਤਰ ਇਸਮਾਈਲ ਦੀ ਬਲੀ ਦੇਣੀ ਹੈ, ਪੁੱਤਰ ਦੀ ਮੌਤ ਹੋ ਜਾਏਗੀ ਮੇਰੇ ਸਾਹਮਣੇ, ਨਹੀਂ ਜਰ ਸਕਾਂਗਾ, ਨਹੀਂ ਜਰ ਸਕਾਂਗਾ। ਇਬਰਾਹੀਮ ਨੇ ਕੂ ਕੇ ਆਖਿਆ ਵੀ ਸੱਜਣੋ, ਆ ਅੱਖਾਂ ਮੈਂ ਆਪਣੇ ਪੁੱਤਰ ਦੀ ਬਲੀ ਦੇਣ ਲੱਗਿਆ ਇਹਨਾਂ ਨਾਲ ਨਹੀਂ ਵੇਖ ਸਕਦਾ, ਨਹੀਂ ਜਰ ਸਕਦਾ। ਜੇ ਤੁਸੀਂ
ਹਰ ਮਕਾਮ ਤੇ ਬਲੀ ਦੇਣੀ ਆ ਮੇਰੇ ਪੁੱਤਰ ਦੀ ਤੇ ਮੇਰੀਆਂ ਅੱਖਾਂ ਤੇ ਪੱਟੀ ਬੰਨ ਲਵੋ। ਮੇਰੇ ਕੋ ਜਰਨ ਦੀ ਇਹ ਸ਼ਕਤੀ ਨਹੀਂ, ਦੋ ਧਰਮਾਂ ਦਾ ਸਾਂਝਾ ਪੈਗੰਬਰ ਹੈ। ਪਰ ਸਾਧ ਸੰਗਤ ਉਹ ਕੈਸਾ ਪੁੱਤਾ ਪਿਤਾ ਹੈ ਗੁਰੂ ਕਲਗੀਆਂ ਵਾਲਾ ਪਾਤਸ਼ਾਹ ਮਹਾਰਾਜ, ਜਿਹਦੇ ਕੋਲ ਸਰਸਾ ਦੇ ਕੰਢੇ 'ਤੇ ਸਨ ਚਾਰ, ਵਿਛੋੜਾ ਪੈ ਗਿਆ ਪਰਿਵਾਰ ਦਾ ਤਿੰਨਾਂ ਹਿੱਸਿਆਂ ਵਿੱਚ, ਦੋ ਮਾਤਾ ਜੀ ਦੇ ਨਾਲ ਚਲੇ ਗਏ, ਕਿੱਥੇ ਗਏ ਨੇ ਅਜੇ ਕੋਈ ਪਤਾ ਨਹੀਂ, ਦੋ ਆਪ ਦੇ ਹਿੱਸੇ ਵਿੱਚ ਆਏ, ਉਹਨਾਂ ਨੂੰ ਤੋ ਰਹੇ ਨੇ ਜੰਗ ਦੇ ਮੈਦਾਨ ਵਿੱਚ, ਵੱਡਾ ਸ਼ਹੀਦ ਹੋ ਗਿਆ ਹੈ। ਪਰ ਕੈਸਾ ਪਿਤਾ ਹੈ ਗੁਰੂ ਕਲਗੀਆਂ ਵਾਲਾ ਪਾਤਸ਼ਾਹ ਮਹਾਰਾਜ, ਉਹਨਾਂ ਨੇ ਮੰਗ ਕੇ ਲਏ ਸਨ ਨਿਰੰਕਾਰ ਦੇ ਕੋਲੋਂ, ਸਤਿਗੁਰੂ ਮੈਨੂੰ ਚਾਰ ਪੁੱਤਰਾਂ ਦੀ ਦਾਤ ਦਿਓ, ਆ ਮੇਰਾ ਪੰਥ ਆਉਣ ਵਾਲੇ ਸਮੇਂ ਵਿੱਚ ਸੁਖੀ ਵੱਸ ਸਕੇ, ਮੈਂ ਇਹਨਾਂ ਤੋਂ ਵਾਰ ਕੇ ਵਾਲ ਵਾਲ ਨਿਹਾਲ ਹੋਵਾਂਗਾ। ਅੱਜ ਉਹ ਸਮਾਂ ਆ ਗਿਆ, ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਸ਼ਹੀਦੀ ਪਾ ਗਿਆ। ਮੇਰੇ ਪਾਤਸ਼ਾਹ ਨੇ ਪੰਜ ਜੈਕਾਰੇ ਛੱਡੇ, ਛੋਟਾ ਬੈਠਾ ਹੈ ਕੋਲ, ਬਾਬਾ ਜੁਝਾਰ ਸਿੰਘ ਸਾਹਿਬ ਮਹਾਰਾਜ ਦੇ ਸਾਹਮਣੇ ਆ ਗਿਆ, ਸਤਿਗੁਰੂ ਮੇਰੀ ਵੀ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ, ਪੁੱਤਰ ਦੱਸੋ। ਸਤਿਗੁਰੂ ਮੇਰੇ 'ਤੇ ਕਿਰਪਾ ਕਰੋ, ਮੈਨੂੰ ਵੀ ਥਾਪੜਾ ਦਿਓ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਵਾਂ। ਮੇਰੇ ਪਾਤਸ਼ਾਹ ਨੀਂਹ ਜਲਾ ਕੇ ਬਾਬਾ ਜੁਝਾਰ ਸਿੰਘ ਵੱਲ ਵੇਖ ਰਹੇ ਨੇ ਪੈਰਾਂ ਤੋਂ ਲੈ ਕੇ ਸਿਰ ਤੱਕ। ਸਤਿਗੁਰੂ ਕੀ ਮੇਰੀ ਛੋਟੀ ਉਮਰ 'ਤੇ ਆਪ ਜੀ ਨੂੰ ਕੋਈ ਸ਼ੱਕ ਹੈ? ਮੇਰੇ ਪਾਤਸ਼ਾਹ ਕਹਿਣ ਲੱਗੇ, ਨਹੀਂ ਜੁਝਾਰ ਸਿੰਘ ਜੀ, ਮੈਨੂੰ ਕੋਈ ਸ਼ੱਕ ਨਹੀਂ, ਅਤੇ ਨਾਲੇ ਤੁਹਾਡੀ ਉਮਰ ਛੋਟੀ ਹੈ ਹੀ ਨਹੀਂ, ਵੱਡੀ ਹੈ, 14 ਸਾਲ ਦੀ ਉਮਰ ਹੈ ਬਾਬਾ ਜੁਝਾਰ ਸਿੰਘ ਸਾਹਿਬ ਜੀ ਦੀ। ਮੇਰੇ ਪਾਤਸ਼ਾਹ ਕਹਿਣ ਲੱਗੇ, ਜੁਝਾਰ ਸਿੰਘ ਜਿਹੜਾ ਪੀਰੀਅਡ ਸਿੱਖੀ ਅੱਜ ਅਦਾ ਕਰਨ ਲੱਗੀ ਹੈ, ਇਦੋਂ ਪਹਿਲਾਂ ਹੋ ਚੁੱਕਾ ਹੈ। ਇਸੇ ਤਰ੍ਹਾਂ ਜਿਵੇਂ ਅੱਜ ਇੱਕ ਪਿਓ ਆਪਣੇ ਪੁੱਤਰ ਨੂੰ ਜੰਗ ਦੇ ਮੈਦਾਨ ਵਿੱਚ ਤੋਰ ਲੱਗਾ ਹੈ, ਪੁੱਤਰ ਆਗਿਆ ਮੰਗਦਾ ਹੈ ਜੰਗ ਵਿੱਚ ਜਾਣ ਲਈ, ਇਦੋਂ ਪਹਿਲਾਂ ਸਿੱਖੀ ਵਿੱਚ ਇਹ ਪੀਰੀਅਡ ਹੋ ਚੁੱਕਾ ਹੈ। ਪਾਤਸ਼ਾਹ ਦੱਸੋ ਉਹ ਕੌਣ ਸਨ ਜਿਨ੍ਹਾਂ ਨੇ ਇਹ ਪੀਰੀਅਡ ਨੂੰ ਰੰਭਿਆ? ਮੇਰੇ ਪਾਤਸ਼ਾਹ ਕਹਿਣ ਲੱਗੇ, ਮੇਰਾ ਬਾਬਾ ਔਰ ਤੇਰਾ ਬਾਬਾ ਪਿਓ ਪੁੱਤ ਸਨ, ਉਹਨਾਂ ਨੇ ਇਸ ਪੀਰੀਅਡ ਨੂੰ ਪਹਿਲਾਂ ਹੀ ਕੰਪਲੀਟ ਕੀਤਾ ਹੋਇਆ ਹੈ। ਕਰਤਾਰਪੁਰ ਦੀ ਧਰਤੀ, ਦੁਆਬੇ ਦਾ ਅਸਥਾਨ, ਜਦੋਂ ਚੌਥੀ ਜੰਗ ਮੇਰੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪੈਂਦੇ ਖਾਨ ਨਾਲ ਲੜੀ, ਕਾਲੇ ਖਾਨ ਨਾਲ ਲੜੀ, ਉਦੋਂ 13 ਸਾਲ ਦੀ ਉਮਰ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਛੋਟੀ ਜੀ ਉਹਨਾਂ ਦੇ ਹੱਥ ਵਿੱਚ ਕਿਰਪਾਨ ਹੈ, ਉਹ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਦੇ ਆਹੂ ਲਾ ਰਹੇ ਨੇ, ਸਤਿਗੁਰਾਂ ਦੇ ਮਹਿਲ ਕੋਠਿਆਂ 'ਤੇ ਚੜ੍ਹ ਕੇ, ਮਹਿਲਾਂ 'ਤੇ ਚੜ੍ਹ ਕੇ ਸਾਰਾ ਨਜ਼ਾਰਾ ਤੱਕ ਰਹੇ ਸਨ। ਪੁੱਤਰ ਉਹਨਾਂ ਦੀ ਉਮਰ ਸੀ ਉਦੋਂ 13 ਸਾਲ ਤੇਰੇ ਬਾਬਾ ਜੀ ਦੀ, ਜਦੋਂ ਮੇਰੇ ਬਾਬਾ ਜੀ ਨੇ ਉਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਤੋਰਿਆ ਸੀ ਅਤੇ ਉਹਨਾਂ ਨੇ ਵਿਜੇ ਪ੍ਰਾਪਤ ਕੀਤੀ ਸੀ। ਇਸ ਕਰਕੇ ਤੇਰੀ ਉਮਰ 'ਤੇ ਲਗਭਗ 14 ਸਾਲ ਹੈ, ਮੇਰੇ ਸਤਿਗੁਰੂ ਆਪਣੇ ਪੁੱਤਰ ਨੂੰ ਤਿਆਰ ਕਰ ਰਹੇ ਨੇ ਅਤੇ ਪੁੱਤਰ ਆਗਿਆ ਗੁਰਦੇਵ ਦੇ ਕੋਲੋਂ, ਹੇ ਇਉਂ ਮੰਗ ਰਿਹਾ। ਤੋੜ ਦਿੱਤਾ ਬਾਪੂ ਜਿਵੇਂ ਵੱਲ ਦਿੱਲੀ ਦੇ, ਤੋੜ ਦਿੱਤਾ ਬਾਪੂ ਜਿਵੇਂ ਵੱਲ ਦਿੱਲੀ ਦੇ, ਸਮੇਂ ਨੂੰ ਵਿਚਾਰ ਕੇ ਰੱਖ ਲੈ ਜਨੇਊ ਜੇ ਨਹਿੰਦ ਢਿੱਲੀ ਦੇ, ਅਰੰਗੇ ਨੂੰ ਵੰਗਾਰ ਕੇ ਹੁਣੇ ਇਤਿਹਾਸ ਵਾਲ ਸਫੇ ਰੰਗ ਦੇ, ਛੱਡ ਸੰਸਾਰ ਨੂੰ ਤੋੜ ਦੋ ਪਿਤਾ ਜੀ ਛੇਤੀ ਵੱਲ ਜੰਗ ਦੇ, ਲਾਡ ਲੈ ਜੁਝਾਰ ਨੂੰ ਛੋਟੀ ਜੀ ਉਮਰ ਭਾਵੇਂ 14 ਸਾਲ ਦੀ, ਉਹ 14ਵੀਂ ਦਾ ਚੰਦ ਹਾਂ, ਕਿਹੜਾ ਖੇਡ ਖੇਡੂ ਰਾਣ ਮੇਰੇ ਨਾਲ ਦੀ ਤੇਰਾ ਫਰਜੰਦ ਹਾਂ। ਵੈਰੀਆਂ ਨੂੰ ਡੰਗਾਂ ਵਾਂਗ ਰੱਪ ਝੰਗ ਦੇ, ਵੈਰੀਆਂ ਨੂੰ ਡੰਗਾਂ ਵਾਂਗ ਰੱਪ ਝੰਗ ਦੇ, ਮਾਰ ਲਲਕਾਰ ਨੂੰ ਤੋੜ ਦੋ ਪਿਤਾ ਜੀ ਛੇਤੀ ਵੱਲ ਜੰਗ ਦੇ, ਲਾਡ ਲੈ ਜੁਝਾਰ ਨੂੰ ਉਹ ਅਰਸ਼ਾਂ ਚ ਕਰਦੀ ਉਡੀਕਾਂ ਮੇ
लाई जांदे कास तो पिता जी देरियां पंद बड़ा दूर है मौत मटियार लाउनी नाल अंग दे करके प्यार नूं करके प्यार नूं तोड़ दो पिता जी छेती वल जंग दे लाडले जुजार नूं ओ सूरा सो पहचानो लड़े दीन हेत जी आखदा कबीर है टोटे मैं बना दूं जाके रान खेत जी वैरी दा शरीर है ਛੇਤੀ ਵੱਲ ਜੰਗ ਦੇ ਲਾਡਲੇ ਜੁਜਾਰ ਨੂੰ ਕਰ ਦਿੱਤਾ ਪੁੱਤ ਗੁਰਾਣੇ ਤਿਆਰ ਹੈ ਕਰ ਦਿੱਤਾ ਪੁੱਤ ਗੁਰਾਣੇ ਤਿਆਰ ਹੈ ਜੰਗ ਨੂੰ ਸ਼ਿੰਗਾਰ ਕੇ ਤੁਰ ਪਿਆਓ ਪੜ ਕੇ ਚੰਡੀ ਦੀ ਵਾਰ ਹੈ ਧੁੰਸੇ ਚੋਟਾ ਮਾਰ ਕੇ ਫਿਰ ਤਾਂ ਬਣਾਉਂਦਾ ਜਰ ਨਾਲ ਛੰਦ ਜੇ ਸਾਥ ਗਾਉਣ ਵਾਰ ਨੂੰ ਸਾਥ ਗਾਉਣ ਵਾਰ ਨੂੰ ਤੋੜ ਦੋ ਪਿਤਾ ਜੀ ਛੇਤੀ ਵੱਲ ਜੰਗ ਦੇ ਲਾਡਲੇ ਜੁਜਾਰ ਨੂੰ ਸੱਜਣੋ ਆਪਣੇ ਆਪਣੇ ਹਿਰਦੇ ਤੇ ਹੱਥ ਰੱਖ ਕੇ ਵੇਖੀ ਅਸੀਂ ਸਾਰੇ ਹੀ ਗ੍ਰਿਸ਼ਤੀ ਹਾਂ ਇੱਕ ਲਾਲ ਨੂੰ ਅੱਖਾਂ ਦੇ ਸਾਹਮਣੇ ਤੋੜ ਦਿੱਤਾ ਤੇ ਪੰਜ ਜਕਾਰੇ ਛੱਡਦੇ ਨੇ ਦੂਜਾ ਲਾਲ ਆਗਿਆ ਮੰਗਦਾ ਹੈ ਕੈਸਾ ਪਿਤਾ ਹੈ ਜਿਹੜਾ ਜੰਗ ਦੇ ਮੈਦਾਨ ਵਿੱਚ ਤੋਰ ਰਿਹਾ ਹੈ ਧੰਨ ਹੈ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਕੁਰਬਾਨੀ ਤੇ ਉਹਨਾਂ ਦੇ ਸਾਹਮਣੇ ਉਹ ਵੀ ਆਵਾਜ਼ ਆ ਰਹੀ ਸੀ ਮਮਤਾ ਵਾਲੀ ਕਿਉਂਕਿ ਆਕਾਸ਼ਬਾਣੀ ਹੋ ਰਹੀ ਸੀ ਉਹਨਾਂ ਨੂੰ ਚਮਕੌਰ ਦੀ ਗੜੀ ਵਿੱਚ ਥੇ ਚਾਰ ਅਬ ਦੋ ਹੈ ਸ਼ਾਹਿਰ ਜੇ ਵੀ ਨਾ ਹੋਗੇ ਕਲਗੀਆਂ ਵਾਲਿਆ ਆਨੰਦਪੁਰ ਤੋਂ ਲੈ ਕੇ ਚੱਲਿਆ ਸਾਂ ਚਾਰ ਸਰਸਾ ਦੇ ਕੰਢੇ 'ਤੇ ਪਰਿਵਾਰ ਦਾ ਵਿਛੋੜਾ ਪੈ ਗਿਆ ਕੋਲ ਰਹਿ ਗਏ ਦੋ ਅਤੇ ਇਹਨਾਂ ਦੇ ਰੱਜ ਰੱਜ ਕੇ ਦਰਸ਼ਨ ਕਰ ਲਾ ਸ਼ਾਇਦ ਕੱਲ੍ਹ ਦੀ ਸਵੇਰ ਨੂੰ ਇਹ ਵੀ ਤੇਰੇ ਕੋਲ ਦੋ ਨਾ ਰਹਿਣ ਉਹ ਬਿਲਕੁਲ ਸੱਚਾਈ ਹੋ ਰਹੀ ਹੈ ਬਾਬਾ ਜੁਝਾਰ ਸਿੰਘ ਨੂੰ ਥਾਪੜਾ ਦੇ ਕੇ ਮੇਰੇ ਗੁਰਦੇਵ ਲੱਗੇ ਤੋਰਨ ਪੰਜਾਂ ਦੀ ਸਰਦਾਰੀ ਦੇ ਕੇ ਗੜੀ ਦੇ ਬੂਹੇ 'ਤੇ ਜਿਹੜਾ ਪਹਿਰੇ ਦੇ ਰਿਹਾ ਗੁਰੂ ਕਾ ਸਿੱਖ ਪਹਿਰਾ ਜਦੋਂ ਬਾਬਾ ਜੁਝਾਰ ਸਿੰਘ ਆਗਿਆ ਲੈ ਕੇ ਆ ਗਿਆ ਤਾਂ ਉਹਨੇ ਬੂਹਾ ਨਾ ਖੋਲ੍ਹਿਆ ਮੇਰੇ ਪਾਤਸ਼ਾਹ ਨੇ ਕਿਹਾ ਕੀ ਗੱਲ ਮਹਾਰਾਜ ਇਹ ਕਦੀ ਨਹੀਂ ਹੋ ਸਕਦਾ ਸਾਹਿਬਾਂ ਨੇ ਆਖਿਆ ਕੀ ਪਾਤਸ਼ਾਹ ਜਿੰਨਾ ਚਿਰ ਅਸੀਂ ਜਿਉਂਦੇ ਹਾਂ ਤੁਹਾਡੇ ਸਿੱਖ ਉਹਨਾਂ ਚਿਰ ਤੁਹਾਡਾ ਇੱਕ ਲਾਲ ਹੀ ਹੁਣ ਕੋਲ ਰਹਿ ਗਿਆ ਇਹਨੂੰ ਤਾਂ ਸੰਭਾਲ ਕੇ ਰੱਖੋ ਮੇਰੇ ਪਾਤਸ਼ਾਹ ਨੇ ਆਖਿਆ ਗੁਰੂ ਕੇ ਸਿੱਖੋ ਕੀ ਤੁਸੀਂ ਜੁਝਾਰ ਵਿੱਚ ਅਤੇ ਆਪਣੇ ਵਿੱਚ ਕੋਈ ਫਰਕ ਵੇਖਦੇ ਜੇ ਮੇਰੀ ਨਿਗਾਹ ਵਿੱਚ ਉਹੋ ਹੀ ਬਾਬਾ ਅਜੀਤ ਸਿੰਘ ਹੈ ਉਹੋ ਹੀ ਜੁਝਾਰ ਸਿੰਘ ਉਹੋ ਜਿਹੇ ਤੁਸੀਂ ਜੇ ਮਹਾਰਾਜ ਸਾਡੇ ਹੁੰਦਿਆਂ ਇਹ ਨਹੀਂ ਜਾਣਗੇ ਜਦੋਂ ਅਸੀਂ ਇਕੱਲਾ ਇਕੱਲਾ ਕਰਕੇ ਸ਼ਹੀਦ ਹੋ ਗਏ ਫਿਰ ਜਿਵੇਂ ਤੁਹਾਡੀ ਮਰਜ਼ੀ ਮੇਰੇ ਪਾਤਸ਼ਾਹ ਕਹਿਣ ਲੱਗੇ ਇਹਦੇ ਵਿੱਚ ਕੀ ਕਾਰਨ ਹੈ ਮਹਾਰਾਜ ਲੋਕ ਸਾਨੂੰ ਕੀ ਕਹਿਣਗੇ ਭਈ ਗੁਰੂ ਕੇ ਸਿੱਖ ਜਿਉਂਦੇ ਸਨ ਅਤੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਨੂੰ ਪਹਿਲਾਂ ਤੋਰ ਦਿੱਤਾ ਅਤੇ ਮੇਰੇ ਪਾਤਸ਼ਾਹ ਕਹਿਣ ਲੱਗੇ ਗੁਰੂ ਕਿਆ ਸਿੱਖਾ ਇਹਦੇ ਉਲਟ ਵੀ ਸੋਚ ਲੋਕ ਇਹ ਵੀ ਕਹਿ ਸਕਦੇ ਨੇ ਭਈ ਆਪਣੇ ਪੁੱਤਾਂ ਨੂੰ ਕੋਲ ਰੱਖਿਆ ਕਲਾਵੇ ਵਿੱਚ ਅਤੇ ਸਿੱਖਾਂ ਨੂੰ ਮਰਵਾ ਦਿੱਤਾ ਇਸ ਕਰਕੇ ਇਹ ਜੋ ਕੁਝ ਹੋ ਰਿਹਾ ਹੈ ਰੱਬ ਦੇ ਭਾਣੇ ਵਿੱਚ ਹੈ ਗੜੀ ਦਾ ਬੂਹਾ ਖੋਲ੍ਹ ਦਿਓ ਖੋਲ੍ਹਿਆ ਗਿਆ ਮਹਾਰਾਜ ਦੇ ਹੁਕਮ ਨਾਲ ਪੰਜਾਂ ਦੀ ਸਰਦਾਰੀ ਲੈ ਕੇ ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਦੇ ਆਹੂ ਲਾ ਰਿਹਾ ਪੌਣੇ ਕੁ 14 ਸਾਲ ਦੀ ਉਮਰ ਇੱਕ ਬੰਨੇ 10 ਲੱਖ ਇੱਕ ਬੰਨੇ ਪੰਜਾਂ ਦੀ ਸਰਦਾਰੀ ਲੈ ਕੇ ਬਾਬਾ ਜੁਝਾਰ ਸਿੰਘ ਨੇ ਜਿਵੇਂ ਜੰਗ ਦੇ ਵਿੱਚ ਕਮਾਲ ਕੀਤੀ ਉਹਨੂੰ ਕਵਿਤਾ ਦੀਆਂ ਲੈਣਾਂ ਵਿੱਚੋਂ ਬਿਆਨ ਕੀਤਾ ਜਾ ਰਿਹਾ ਹੈ ਦਸਮ ਪਿਤਾਰਾ ਛੋਟਾ ਪੁੱਤਰ ਗੁਰ ਤੋਂ ਆਗਿਆ ਪਾ ਕੇ ਫਤਿਹ ਗਜਾ ਕੇ ਜੰਗ ਨਾਲ ਪੰਜਾਂ ਨੀ ਲੈ ਕੇ ਜਿੱਤ ਦੇ ਸਿਹਰੇ ਲਾ ਕੇ ਚੜ ਪਿਆ ਤਾ ਕੇ ਚਾਤੁਰ ਥਲ ਮਚਾਈ ਰਣ ਮੈਂ ਜਿੱਧਰ ਨੂੰ ਮੂੰਹ ਕਰਦੇ ਜਾਂਦੇ ਵਰਦੇ ਜੂਝ ਰਿਹਾ ਜੁਝਾਰ ਗੁਰਾਂ ਦਾ ਵੈਰੀ ਦਮਨੀ ਪਰਦੇ ਤੌਬਾ ਕਰਦੇ ਸੱਪਾਂ ਵਾਂਗੂ ਤੀਰ ਛੂਕਦੇ ਸੱਪਾਂ ਵਾਂਗੂ ਤੀਰ ਛੂਕਦੇ ਜਦ ਸੀ ਸੂਰਾ ਛੱਡਦਾ ਸੀਨੇ ਗੜਦਾ ਵੱਡੇ ਵੱਡੇ ਅਹੰਕਾਰੀ ਜ਼ਰਨੀਲਾਂ ਦੇ ਕੰਡੇ ਕੱਢਦਾ ਅੱਗੇ ਵੜਦਾ ਹਰ ਚੜੇ ਜੋ ਬੁਰਜ ਰੇਤ ਦੇ ਪਲ ਪਲ ਜਾਂਦੇ ਖਰਦੇ ਨਦੀਆਂ ਤਰਦੇ ਜੂਝ ਰਿਹਾ ਜੁਝਾਰ ਗੁਰਾਂ ਦਾ ਵੈਰੀ ਦਮਨੀ ਪਰਦੇ ਤੌਬਾ ਕਰਦੇ ਦੁਸ਼ਮਣ ਦੀ ਛਾਤੀ ਚੋਂ ਸੁੱਕਾ ਤੀਰ ਬਲੀ ਦਾ ਲੰਘੇ ਕੋਈ ਨਾ ਖੰਘੇ ਖਾ ਕੇ ਵਾਰ ਛੇਰ ਦੇ ਡਿੱਗਦਾ ਕਿਹੜਾ ਪਾਣੀ
ਜਿਸ ਨੂੰ ਡੰਗੇ ਸਰਵਾਂ ਦੇ ਜਵਾਨ ਜਿਸ ਤਰ੍ਹਾਂ ਮਿੰਟਾਂ ਦੇ ਵਿੱਚ ਠਰਦੇ ਜਾਂਦੇ ਗਰਦੇ ਜੂਜਰੀਆਂ ਜੂ ਯਾਰ ਗੁਰਾਂ ਦਾ ਵੈਰੀ ਦਮਨੀ ਪਰਦੇ ਤੌਬਾ ਕਰਦੇ ਪੰਜ ਸਰਦਾਰ ਜਿੱਧਰ ਵੀ ਜਾਂਦੇ ਜਾਂਦੇ ਵੱਡੀ ਪਾਈ ਸਭਾ ਵਿਛਾਈ ਸੁਭਾਨ ਅੱਲਾਹ ਕੈ ਦੁਸ਼ਮਣ ਨੱਸਦੇ ਕਹਿੰਦੇ ਪਰਲੋ ਆਈ ਵਾਹ ਨਾ ਕਾਈ ਰੂਪ ਬਣਾ ਕੇ ਨਰਦੇ ਕਹਿੰਦੇ ਡਰਦੇ ਓ ਇਹ ਅੰਬਰ ਤੋਂ ਆਏ ਫਰਿਸ਼ਤੇ ਰੂਪ ਬਣਾ ਕੇ ਨਰਦੇ ਕਹਿੰਦੇ ਡਰਦੇ ਜੂਜਰੀਆਂ ਜੂ ਯਾਰ ਗੁਰਾਂ ਦਾ ਵੈਰੀ ਦਮਨੀ ਪਰਦੇ ਤੌਬਾ ਕਰਦੇ ਪੂਰ ਸੈਂਕੜੇ ਚੀਰ ਦੇ ਆਇਆ ਤੀਰ ਬਲੀ ਦੇ ਮੁੱਕੇ ਪਰ ਨਾ ਰੁੱਕੇ ਇਕਦਮ ਸੂਤ ਮਿਆਨੋ ਚੰਡੀ ਫਿਰ ਵੈਰੀ ਤੇ ਚੁੱਕੇ ਸੂਰਾ ਬੁੱਕੇ ਕੇਲਿਆਂ ਵਾਂਗੂ ਦਲ ਦੁਸ਼ਮਣ ਦੇ ਕੱਟ ਕੱਟ ਕੇ ਧਰਦੇ ਵੈਰੀ ਮਰਦੇ ਜੂਜਰੀਆਂ ਜੂ ਯਾਰ ਗੁਰਾਂ ਦਾ ਵੈਰੀ ਦਮਨੀ ਪਰਦੇ ਤੌਬਾ ਕਰਦੇ ਛੈਣੀ ਵਾਂਗਰ ਛੋਟੇ ਵੀਰ ਨੇ ਛੈਣੀ ਵਾਂਗਰ ਛੋਟੇ ਵੀਰ ਨੇ ਆਕੀ ਗਾਡਰ ਕੱਟੇ ਕੜ ਕੜ ਸੱਟੇ ਜਾਂ ਵਰਗੇ ਜੋ ਦੁੰਬੇ ਖਾਣੇ ਸਬਰਨ ਦੇ ਵਿੱਚ ਹੱਟੇ ਕੋਈ ਨਾ ਡੱਟੇ ਕਾਲੀ ਬਚਣਾ ਮੁਸ਼ਕਲ ਖਿਆ ਜਿਨ੍ਹਾਂ ਨੂੰ ਕਰਦੇ ਲੇਖ ਨੇ ਹਰਦੇ ਜੂਜਰੀਆਂ ਜੂ ਯਾਰ ਗੁਰਾਂ ਦਾ ਵੈਰੀ ਦਮਨੀ ਪਰਦੇ ਤੌਬਾ ਕਰਦੇ ਤੱਕ ਸਿਰੇ ਫਰਿਸ਼ ਤੇ ਅੰਬਰੋਂ ਕੀਤਾ ਜੁੱਦ ਕਮਾਲਾ ਗੁਰਕੇ ਲਾਲਾ ਨਿੱਕੇ ਵੀਰ ਦੀ ਨਿੱਕੀ ਤੇ ਗਣੀ ਬਹੁਤ ਕਾਲੀਆਂ ਕੱਲ ਖੇਡੀਆਂ ਚਾਲਾਂ ਬਾਪੂ ਤੱਕ ਕੇ ਮਾਰੀ ਜਾਵੇ ਬਾਪੂ ਤੱਕ ਕੇ ਵਾਰੀ ਜਾਵੇ ਜਿਹਦੇ ਪੁੱਤ ਨੇ ਲੜਦੇ ਜਿੱਤਾਂ ਮਰਦੇ ਜੂਜਰੀਆਂ ਜੂ ਯਾਰ ਗੁਰਾਂ ਦਾ ਵੈਰੀ ਦਮਨੀ ਪਰਦੇ ਤੌਬਾ ਕਰਦੇ ਲੱਖਾਂ ਨਾਲ ਲੜਦਿਆਂ ਟੁੱਟੀ ਤੇਗ ਅੰਤ ਨੂੰ ਜਾ ਕੇ ਕਲਾ ਵਿਖਾ ਕੇ ਖਾਲੀ ਹੱਥ ਗਿਆ ਵਿੰਨਿਆ ਹੈ ਸੀ ਇਕਦਮ ਪੈ ਗਏ ਤਾ ਕੇ ਵੈਰੀ ਆ ਕੇ ਮਸਤਾਂ ਜਾਮ ਸ਼ਹੀਦੀ ਵਾਲੇ ਘੁੱਟ ਇਸ ਤਰ੍ਹਾਂ ਭਰਦੇ ਮਸਤਾਂ ਜਾਮ ਸ਼ਹੀਦੀ ਵਾਲੇ ਘੁੱਟ ਇਸ ਤਰ੍ਹਾਂ ਭਰਦੇ ਸੱਚੇ ਦਰਦੇ ਜੂਜਰੀਆਂ ਜੂ ਯਾਰ ਗੁਰਾਂ ਦਾ ਵੈਰੀ ਦਮਨੀ ਭਰਦੇ ਤੌਬਾ ਕਰਦੇ ਸਤਿਗੁਰਾਂ ਦੇ ਜੁਝਾਰ ਨੇ ਦੁਸ਼ਮਣ ਦੇ ਆਹੂ ਲਾ ਦਿੱਤੇ ਉਹਨਾਂ ਦੇ ਨੱਕ ਵਿੱਚ ਦਮ ਕਰ ਦਿੱਤੇ ਵੈਰੀ ਨੂੰ ਭੱਜਦਿਆਂ ਰਾਹ ਨਹੀਂ ਸੀ ਲੱਭ ਰਿਹਾ ਆਖਰ ਜਦੋਂ ਇਹ ਸੂਰਮੇ ਦੇ ਵੀ ਸ਼ਸਤਰ ਨਕਾਰੇ ਹੋ ਗਏ ਸ਼ਹਾਦ ਦਾ ਜਾਮ ਪੀ ਗਿਆ ਸੂਰਮਾ ਮੇਰੇ ਪਾਤਸ਼ਾਹ ਵੇਖ ਰਹੇ ਨੇ ਆਪਣੇ ਨੇਤਰਾਂ ਦੇ ਨਾਲ ਅਤੇ ਇਹਨਾਂ ਦੀ ਸ਼ਹਾਦ 'ਤੇ ਵੀ ਮੇਰੇ ਸਤਿਗੁਰੂ ਨੇ ਪੰਜ ਜੈਕਾਰੇ ਛੱਡੇ ਉੱਧਰੋਂ ਬਾਬਾ ਜੁਝਾਰ ਸਿੰਘ ਜੀ ਛੱਡ ਰਹੇ ਨੇ ਸੀਨੇ ਵਿੱਚ ਤੀਰ ਖਾਂਦਿਆਂ ਉੱਧਰ ਮੇਰੇ ਸ਼ਹਿਨਸ਼ਾਹ ਖੁਸ਼ੀ ਵਿੱਚ ਜਕਾਰੇ ਛੱਡਦੇ ਨੇ ਬਾਬਾ ਅਜੀਤ ਸਿੰਘ ਛੋਟੇ ਭਰਾ ਨੂੰ ਉਂਗਲੀ ਨਾਲ ਲਾ ਕੇ ਜਿਹਦੇ ਨਾਲ ਨਿੱਘਾ ਪਿਆਰ ਸੀ ਸੱਚਖੰਡ ਵਿੱਚ ਲੈ ਗਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਲੈ ਗਿਆ ਇੱਕ ਵਿਦਵਾਨ ਕਹਿੰਦਾ ਲੱਖਾਂ ਮੇਵਿਆਂ ਦੇ ਭਰੇ ਬਿਰਸ਼ ਡਿੱਠੇ ਐਪਰ ਸੁੱਖ ਨਹੀਂ ਬੋੜ ਦੀ ਛਾਂ ਜਿਹਾ ਆਪਸ ਵਿੱਚ ਨਾ ਵੇਖੀਏ ਲੜੇ ਹੋਏ ਖੂਨ ਪੱਗਰ ਦਾ ਨਹੀਂ ਭਰਾ ਜਿਹਾ ਭਰਾ ਤੇ ਆਪਸ ਵਿੱਚ ਲੜੇ ਵੀ ਹੋਣ ਇੱਕ ਦੂਜੇ ਨਾ ਬੋਲਦੇ ਹੋਣ ਪਰ ਕੋਈ ਐਸਾ ਮੁਕਾਮ ਆ ਜੇ ਐਸਾ ਸਮਾਂ ਆ ਜੇ ਅਤੇ ਅੰਦਰਲਾ ਖੂਨ ਪੱਗਰ ਜਾਂਦਾ ਹੈ ਜੱਫੀਆਂ ਪੈ ਜਾਂਦੀਆਂ ਨੇ ਪਰ ਇਹ ਤੇ ਭਰਾ ਉਹ ਨੇ ਜਿਨ੍ਹਾਂ ਦਾ ਬੜਾ ਪਰਸਪਰ ਪਿਆਰ ਹੈ ਬੜਾ ਨਿੱਘਾ ਪਿਆਰ ਹੈ ਵਿਛੋੜਾ ਨਾ ਸਹਾਰ ਸਕੇ ਇੱਕ ਦੂਜੇ ਦਾ ਬਾਬਾ ਅਜੀਤ ਸਿੰਘ ਨੇ ਬੜੀ ਜਲਦੀ ਦੇ ਨਾਲ ਆਪਣੇ ਛੋਟੇ ਵੀਰ ਨੂੰ ਉਂਗਲੀ ਨਾਲ ਲਾਇਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਗੋਦ ਵਿੱਚ ਦਾਦਾ ਜੀ ਦੀ ਗੋਦ ਵਿੱਚ ਜਾ ਬਰਾਜੇ ਅਤੇ ਮੇਰੇ ਪਾਤਸ਼ਾਹ ਨੇ ਇਕਾਂਤ ਵਿੱਚ ਬੈਠ ਕੇ ਉਸ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕੋਈ ਗਿਲਾ ਨਹੀਂ ਕੀਤਾ ਧੰਨਵਾਦ ਕੀਤਾ ਮੇਰੇ ਪਾਤਸ਼ਾਹ ਤੇਰੇ ਕੋਲੋਂ ਮੰਗ ਕੇ ਲਏ ਸਨ ਸ਼ੁਕਰ ਹੈ ਦੋ ਆਪਣੀਆਂ ਅੱਖਾਂ ਦੇ ਸਾਹਵੇਂ ਮੈਂ ਵਾਰ ਦਿੱਤੇ ਨੇ ਕੁਝ ਕਰਜ਼ਾ ਲੈ ਗਿਆ ਹੈ ਛੋਟੀ ਉਮਰ ਵਿੱਚ ਮੈਂ ਆਪਣੇ ਬਾਪ ਨੂੰ ਤੋਰ ਦਿੱਤਾ ਸੀ
ਹੁਣ ਸਮੇਂ ਦੇ ਨਾਲ ਦੋ ਪੁੱਤਰਾਂ ਨੂੰ ਵੀ ਤੋਰ ਦਿੱਤਾ ਹੈ। ਦੋ ਪੁੱਤਰ ਕਿੱਥੇ ਨੇ, ਉਹ ਕੀ ਕਰਨੀ ਕਰਨਗੇ, ਅਜੇ ਉਹਨਾਂ ਦਾ ਪਤਾ ਲੱਗਣਾ ਸੀ। ਰੱਬ ਦੇ ਧੰਨਵਾਦ ਵਿੱਚ ਕੁਝ ਲੈਣਾ ਕਹਿ ਰਹੇ ਨੇ, ਕਵੀ ਨੇ ਉਚਰੀਆਂ ਨੇ, ਉਹਦੀ ਫੋਟੋ ਸਟੇਟ ਕਾਪੀ ਮੈਂ ਆਪ ਜੀ ਦੇ ਸਾਹਮਣੇ ਰੱਖ ਕੇ ਫਿਰ ਫਤਿਹ ਬੁਲਾਵਾਂਗਾ, ਕਿਉਂਕਿ ਦਿੱਤਾ ਹੋਇਆ ਸਮਾਂ ਹੋ ਚੁੱਕਾ ਹੈ ਅਤੇ ਜਿਹੜਾ ਅਕਾਲ ਚੈਨਲ ਸਾਹਮਣੇ ਚੱਲ ਰਿਹਾ ਹੈ ਇਹਦਾ ਸਮਾਂ ਵੀ 9 ਵਜੇ ਤੱਕ ਆ। ਪਰ ਮੈਂ ਆਪਣੀ ਤਰਫੋਂ ਉਹਨਾਂ ਨੂੰ ਕਹਿ ਦਾਂਗਾ ਵੀ 5-7 ਮਿੰਟ ਹੋਰ ਵੇਟ ਕਰੋ, ਫਿਰ ਆਪਾਂ ਸਮਾਪਤੀ ਦੇ ਦੌਰ 'ਤੇ ਹਾਂ। ਕੀ ਧੰਨਵਾਦ ਸੀ ਮੇਰੇ ਗੁਰਦੇਵ ਨੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਕੀਤਾ, ਸੁਣੀਏ। ਲਾ ਕੇ ਉਂਗਲੀ ਛੋਟੇ ਨੂੰ ਵੀਰ ਵੱਡਾ, ਪਿਤਾ ਕੋਲੋਂ ਸੀ ਜਦੋਂ ਲਿਜਾਣ ਲੱਗਾ, ਉਦੋਂ ਹਵਾ ਦੇ ਸੀਨੇ ਵਿੱਚ ਛੇਕ ਪੈ ਗਏ, ਧਰਤੀ ਅੰਬਰ ਵੀ ਥਰ ਥਰਾਣ ਲੱਗਾ, ਕਿਉਂਕਿ ਪਿਤਾ ਤੇ ਪੁਰੀ ਆਨੰਦ ਰਹੇ ਨਾ, ਜੋੜਾ ਪੁੱਤਾਂ ਦਾ ਵੀ ਖੁਸ ਜਾਣ ਲੱਗਾ, ਪਿਆਰੀ ਮਾਂ ਤੇ ਜਿਗਰ ਦੇ ਹੋਏ ਟੋਟੇ, ਜਿਗਰਾ ਪੱਥਰ ਤੋਂ ਸਖਤ ਬਣਾਉਣ ਲੱਗਾ, ਤਨ ਮਨ ਧਨ ਮੇਰਾ ਲੇਖੇ ਪੰਥ ਦੇ ਹੈ, ਵਾਲੀ ਪੰਥ ਦਾ ਗੋਬਿੰਦ ਫੁਰਮਾਣ ਲੱਗਾ, ਸਿੱਖੀ ਨੀਹਾਂ ਵਿੱਚ ਪਿਤਾ ਦਾ ਸੀਸ ਲਾਇਆ, ਗੁੰਮਜ ਪੁੱਤਾਂ ਦੇ ਸਿਰ ਤੇ ਸਜਾਣ ਲੱਗਾ, ਆਪਣੇ ਚਾਰੇ ਨਿਸ਼ਾਨ ਮੈਂ ਡੇਗ ਹੱਥੀ, ਸਿੱਖੀ ਝੰਡਾ ਚੌਂਕੁੰਟੀ ਚਲਾਣ ਲੱਗਾ, ਪਰਲੋ ਤੱਕ ਮਸਤਾ ਜੋਤੀ ਬੁਝਣੀ ਨਾ, ਪਾ ਕੇ ਪੁੱਤਾਂ ਦਾ ਖੂਨ ਜਗਾਉਣ ਲੱਗਾ। ਮੇਰੇ ਪਾਤਸ਼ਾਹ, ਉਸ ਅਕਾਲ ਪੁਰਖ ਦੇ ਭਾਣੇ ਵਿੱਚ ਇੱਕ ਸੁਰਤਾ ਵਿੱਚ ਬਿਰਤੀ ਨੂੰ ਜੋੜ ਕੇ ਉਸ ਅਕਾਲ ਪੁਰਖ ਦਾ ਕਰਦੇ ਨੇ ਧੰਨਵਾਦ, ਸ਼ੁਕਰਾਨਾ। ਪਾਤਸ਼ਾਹ ਤੁਹਾਡੇ ਕੋਲੋਂ ਹੀ ਮੰਗ ਕੇ ਲਏ ਚੰਨ ਚਾਰ, ਅੱਜ ਮੈਂ ਕੁਝ ਸੁਰਖਰੂ ਹੋ ਗਿਆ ਹਾਂ, ਆਪਣੀਆਂ ਅੱਖਾਂ ਦੇ ਸਾਹਮਣੇ ਦੋ ਪੁੱਤਰਾਂ ਨੂੰ ਵਾਰਿਆ ਹੈ, ਇਦੋਂ ਪਹਿਲਾਂ ਸਮੇਂ ਨਾਲ ਆਪਣੇ ਪਿਤਾ ਜੀ ਨੂੰ ਵੀ ਤੋਰਿਆ। ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਪੁੱਤਰਾਂ ਦੀ ਕੁਰਬਾਨੀ, ਗੁਰੂ ਕੇ ਸਿੱਖਾਂ ਦੀ ਕੁਰਬਾਨੀ ਇੰਨੀ ਮਹਾਨ ਹੈ, ਅੱਜ ਇਸ ਕੌਮ ਦੀਆਂ ਨੀਹਾਂ, ਸਿੱਖ ਧਰਮ ਦੀਆਂ ਨੀਹਾਂ ਇੰਨੀਆਂ ਡੂੰਘੀਆਂ ਨੇ ਵੀ ਇਹ ਜੁਗੋ ਜੁਗ ਅਟਲ ਨੇ, ਸਦੀਆਂ ਤੱਕ ਕਈ ਵਹਾਵਾਂ ਵਗਣ ਇਹਨੂੰ ਕੋਈ ਪਰਵਾਹ ਨਹੀਂ। ਅੱਜ ਇਸ ਖਾਲਸੇ ਦੇ ਪਰਚਮ ਆਕਾਸ਼ ਵਿੱਚ ਲਹਿਰਾ ਰਹੇ ਨੇ ਨਿਸ਼ਾਨ ਸਾਹਿਬਾਂ ਦੇ ਤੌਰ 'ਤੇ। ਸਾਨੂੰ ਨਿਸ਼ਾਨ ਸਾਹਿਬ ਦੱਸਦਾ ਹੈ ਵੀ ਗੁਰੂ ਕਿਆ ਸਿੱਖਾ ਕੋਈ ਵੀ ਕੌਮ ਹੋਵੇ ਵੀ ਇੱਥੇ ਗੁਰੂ ਘਰ ਹੈ, ਤੇਰੀ ਕੋਈ ਵੀ ਦੁਨੀਆ ਦੀ ਲੋੜ ਹੋਵੇ ਇੱਥੋਂ ਪੂਰੀ ਹੋ ਸਕਦੀ ਹੈ। ਅਤੇ ਜੜ੍ਹਾਂ ਇੰਨੀਆਂ ਡੂੰਘੀਆਂ ਲਾ ਦਿੱਤੀਆਂ ਨੇ ਮੇਰੇ ਪਾਤਸ਼ਾਹ ਨੇ ਵੀ ਇਹ ਜੁਗੋ ਜੁਗ ਅਟਲ ਹੈ, ਪ੍ਰਗਟਿਓ ਖਾਲਸਾ ਪਰਮਾਤਮਕੀ ਮੌਜ। ਹਰ ਜਨਮ ਦੇ ਪਿੱਛੇ ਮੌਤ ਹੈ, ਪਰ ਜਿਹੜੀ ਚੀਜ਼ ਪ੍ਰਗਟ ਹੋ ਗਈ ਦੁਨੀਆ 'ਤੇ ਉਹ ਜੁਗੋ ਜੁਗ ਅਟਲ ਰਹਿੰਦੀ ਹੈ। ਜਿੱਥੇ ਸਾਡੇ ਕੋਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁਗੋ ਜੁਗ ਅਟਲ ਨੇ, ਜਿੱਥੇ ਉਹਨਾਂ ਦਾ ਧਰਮ ਜੁਗੋ ਜੁਗ ਅਟਲ ਹੈ, ਉੱਥੇ ਗੁਰੂ ਕਾ ਖਾਲਸਾ ਜਿਹੜਾ ਮਹਾਰਾਜ ਨੇ ਖੰਡੇ ਦੀ ਧਾਰ ਵਿੱਚੋਂ ਪ੍ਰਗਟ ਕੀਤਾ ਹੈ ਉਹ ਜੁਗੋ ਜੁਗ ਅਟਲ ਹੈ। ਹਵਾਵਾਂ ਸਮੇਂ ਨਾਲ ਚੱਲਦੀਆਂ ਰਹਿੰਦੀਆਂ ਨੇ, ਪਰ ਖਾਲਸਾ ਕਦੀ ਡਾਊਨ ਵਿੱਚ ਨਹੀਂ ਆਇਆ, ਹਰ ਸਮੇਂ 'ਤੇ ਪ੍ਰਫੁੱਲਤ ਹੀ ਹੁੰਦਾ ਹੈ। ਇਹ ਹੈ ਗੁਰੂ ਦੀ ਬਖਸ਼ਿਸ਼। ਸਮਾਂ ਹੋ ਚੁੱਕਾ ਹੈ, ਅਗੇਰੇ ਨਾ ਜਾਈਏ। ਮੇਰੇ ਸਾਹਮਣੇ ਆਪਣੇ ਹੀ ਵੱਡੇ ਭਰਾ ਬੈਠੇ ਨੇ। ਮੈਂ ਪਹਿਲਾਂ ਜ਼ਿਕਰ ਕੀਤਾ ਸਰਦਾਰ ਚਰਨ ਸਿੰਘ ਸਾਹਿਬ ਹੁਣੀ, ਜਿਨ੍ਹਾਂ ਦੀ ਕਿੰਨੀ ਵੱਡੀ ਦੇਣ ਹੈ ਗੁਰੂ ਕੀ ਸੰਗਤ ਦੇ ਨਾਲ, ਕਿੰਨਾ ਉਹਨਾਂ ਦਾ ਪਰਸਪਰ ਪਿਆਰ ਹੈ, ਐਸੇ ਸਮਾਗਮ ਉਹ ਰਚਦੇ ਰਹਿੰਦੇ ਨੇ। ਇਸੇ ਕਰਕੇ ਹੀ
ਵੀ ਸਾਨੂੰ ਜੀਵਨ ਵਿੱਚ ਸਿਹਤ ਮਿਲਦੀ ਰਹੇ। ਉਹਨਾਂ ਵੱਲੋਂ ਵੀ ਅਸੀਸ ਵੀਰ ਸਿਮਰਨਜੀਤ ਸਿੰਘ ਸਾਹਿਬ ਬਰਖਰਦਾਰ ਨੇ, ਸਾਡੇ ਭਾਅ ਜੀ ਜਾਗੋ ਜੀ ਹੁਣਾਂ ਦੇ ਉਹ ਸਪੁੱਤਰ ਨੇ, ਉਹਨਾਂ ਵੱਲੋਂ ਭਾਅ ਜੀ ਹੁਣੀ ਆਪ ਵੀਰ ਭੁਪਿੰਦਰ ਸਿੰਘ ਸਾਹਿਬ ਜਿਹੜੇ ਸਾਨੂੰ ਲੈਸਟਰ ਤੋਂ ਲੈ ਕੇ ਵੀ ਆਏ, ਲੈ ਕੇ ਵੀ ਜਾਣਗੇ, ਉਹਨਾਂ ਵੱਲੋਂ ਵੀ। ਔਰ ਮੇਰੇ ਵੱਡੇ ਵੀਰ ਜਿਨ੍ਹਾਂ ਦਾ ਵਿਸ਼ਵ ਭਰ ਦੀ ਦੁਨੀਆ ਵਿੱਚ ਨਾਂ ਹੈ, ਸਰਦਾਰ ਨਿਰਮਲ ਸਿੰਘ ਸਾਹਿਬ ਜੀ ਬਾਸਰਪੁਰੇ ਵਾਲੇ, ਅੱਜ ਉਹ ਤੁਹਾਡੇ ਵਿੱਚ ਰਹਿ ਰਹੇ ਨੇ, ਤੁਹਾਡੇ ਵਿੱਚ ਸੇਵਾ ਵੀ ਕਰਦੇ ਨੇ, ਆਲਾ ਕਮਿਸ਼ਨ ਨੇ, ਬੜੀ ਲੰਬੀ ਉਹਨਾਂ ਦੀ ਸੇਵਾ ਹੈ ਸਿੱਖ ਪੰਥ ਵਿੱਚ, ਉਹਨਾਂ ਵੱਲੋਂ ਵੀ ਮਾਣ। ਔਰ ਜਿੰਨੀ ਵੀ ਗੁਰੂ ਕੀ ਸਿੱਖ ਸੰਗਤ ਇਸ ਵੇਲੇ ਆਪਣੇ ਸਮੇਂ ਨੂੰ ਸੁਹਾਵਣਾ ਬਣਾਉਣ ਵਾਸਤੇ ਪਹੁੰਚੀ ਹੈ, ਚਾਹੇ ਉਹ ਭੈਣਾਂ ਨੇ ਚਾਹੇ ਵੀਰ ਨੇ, ਸਾਰਿਆਂ ਵੱਲੋਂ ਮਾਇਆ ਭੇਜੀ ਗਈ ਹੈ। ਮੇਰੇ ਵੀਰ ਦਲਜੀਤ ਸਿੰਘ ਸਾਹਿਬ ਉਹਨਾਂ ਵੱਲੋਂ ਵੀ ਮਾਇਆ, ਅਤੇ ਵਧੀਆ ਪ੍ਰਬੰਧ ਹੈ ਵੀ ਟਕਸਾਲ ਦੀ ਸਟੇਜ 'ਤੇ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ, ਬਹੁਤ ਵਾਰ ਮੌਕਾ ਮਿਲਦਾ ਹੈ। ਅਤੇ ਉਹ ਮਹਾਨ ਤੱਤ ਬੇਤੇ ਬ੍ਰਹਮ ਗਿਆਨੀ ਜਿਨ੍ਹਾਂ ਦਾ ਮੁੱਢ ਕਦੀਮ ਹੈ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜਿਨ੍ਹਾਂ ਨੂੰ ਥਾਪੜਾ ਹੈ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦਾ, ਸਾਬੋ ਕੀ ਤਲਵੰਡੀ ਤਖਤ ਦਮਦਮਾ ਸਾਹਿਬ, ਅਤੇ ਉਹਨਾਂ ਦੇ 14ਵੇਂ ਜਥੇਦਾਰ, 20ਵੀਂ ਸਦੀ ਦੇ ਮਹਾਨ ਜਥੇਦਾਰ ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਕਿੰਨੀ ਵੱਡੀ ਦੇਣ ਹੈ ਦਮਦਮੀ ਟਕਸਾਲ ਦੀ, ਇਹਨੂੰ ਕਹਿਣਾ ਹੋਵੇ ਤਾਂ ਕੁਝ ਘੰਟਿਆਂ ਵਿੱਚ ਨਹੀਂ, ਕੁਝ ਦਿਨਾਂ ਵਿੱਚ ਨਹੀਂ, ਕਈ ਕਈ ਮਹੀਨੇ ਲੱਗ ਜਾਂਦੇ ਨੇ। ਅਤੇ ਬਾਬਾ ਜਰਨੈਲ ਸਿੰਘ ਸਾਹਿਬ ਜੀ ਤੋਂ ਬਾਅਦ ਜਿਨ੍ਹਾਂ ਨੇ ਕਮਾਂਡ ਨੂੰ ਸਾਂਭਿਆ, ਔਰ ਬੜੇ ਹੀ ਤਨਦੇਹੀ ਦੇ ਨਾਲ ਅਤੇ ਬੜੇ ਸੰਜਮ ਦੇ ਨਾਲ ਉਸ ਤੱਤੀਵਾਦ ਦੇ ਵਿੱਚੋਂ ਖਾਲਸੇ ਨੂੰ ਸੰਯੁਕਤ ਵੀ ਰੱਖਿਆ, ਅਤੇ ਸੇਵਾ ਵਿੱਚ ਵੀ ਉਹਨਾਂ ਨੇ ਆਪਣੀ ਮਹਾਨਤਾ, ਨਾਮ ਸਿਮਰਨ, ਔਰ ਜੋ ਖਾਲਸੇ ਦਾ ਇੱਕ ਫਰਜ਼ ਹੈ ਭਈ ਸਿੱਖੀ ਦਾ ਪ੍ਰਚਾਰ, ਵੀ ਉਹਨਾਂ ਬਾਖੂਬੀ ਨਿਭਾਇਆ ਆਪਣੇ ਸਮੇਂ ਵਿੱਚ। ਸਾਹਿਬ ਬਾਬਾ ਠਾਕੁਰ ਸਿੰਘ ਸਾਹਿਬ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਦੀ ਵੀ ਅਸੀਂ ਬਰਸੀ ਮਨਾ ਰਹੇ ਹਾਂ, ਸਤਿਗੁਰਾਂ ਦਾ ਸ਼ਹੀਦੀ ਦਿਨ ਵੀ ਜਿਹੜਾ ਉਹਨਾਂ ਦੇ ਸਾਹਿਬਜ਼ਾਦਿਆਂ ਦਾ, ਔਰ ਉਹਨਾਂ ਦੇ ਖਾਲਸੇ ਦਾ ਜਿਹੜਾ ਅੱਜ ਦੇ ਦਿਨ ਸੀ ਉਹ ਵੀ ਆਪਾਂ ਮਨਾਇਆ ਹੈ। ਸਤਿਗੁਰੂ ਗੁਰੂ ਗਰੀਬ ਨਿਵਾਜ ਕਿਰਪਾ ਕਰਨ, ਸਾਨੂੰ ਇਸੇ ਤਰ੍ਹਾਂ ਹੀ ਦਿਨ ਦੂਣੀ ਰਾਤ ਚੌਗਣੀ ਤਰੱਕੀ ਕਰਨ ਦਾ ਬਲ ਬਖਸ਼ਿਸ਼ ਕਰਨ। ਅਸੀਂ ਵੱਧ ਤੋਂ ਵੱਧ ਗੁਰੂ ਦੇ ਚਰਨਾਂ ਨਾਲ ਪਿਆਰ ਕਰੀਏ, ਗੁਰੂ ਸਾਨੂੰ ਹਰ ਬਰਕਤ ਦੇ ਨਾਲ ਨਿਹਾਲ ਕਰਨ। ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ ਕੋਟਾਨਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੀ ਹਜ਼ੂਰੀ ਵਿੱਚ ਕੁਝ ਕਹਿਣ ਦਾ ਬਲ ਮਿਲਿਆ, ਅਤੇ ਦੁਬਾਰਾ ਤੋਂ ਧੰਨਵਾਦ ਫਿਰ ਮੈਂ ਵੱਡੇ ਵੀਰ ਜੀ ਦਾ ਕਰਾਂ, ਕਿਉਂਕਿ ਇੰਗਲੈਂਡ ਦੀ ਧਰਤੀ 'ਤੇ ਇਹਨਾਂ ਬਹੁਤ ਸਾਨੂੰ ਪਿਆਰ ਦਿੱਤਾ ਜਾਗੋ ਵਾਲੇ ਭਾਅ ਜੀ ਸਰਦਾਰ ਸਤਵਿੰਦਰ ਸਿੰਘ ਸਾਹਿਬ ਜੀ, ਉਹਨਾਂ ਦਾ ਵੀ ਦੁਬਾਰਾ ਤੋਂ ਧੰਨਵਾਦ। ਉਹਨਾਂ ਦੇ ਹੁਕਮ ਨਾਲ ਹੀ ਅਸੀਂ ਅੱਜ ਗੁਰੂ ਕੇ ਸੰਗਤ ਦੇ ਦਰਸ਼ਨ ਕਰ ਸਕੇ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮੁਆਫ਼ੀ ਦਿਓ, ਪਿਆਰ ਦਾ ਸਬੂਤ। ਅਕਾਲ ਚੈਨਲ ਵਾਲੇ ਵੀਰਾਂ ਦਾ ਦੁਬਾਰਾ ਤੋਂ ਫਿਰ ਧੰਨਵਾਦ, ਕਿਉਂਕਿ ਸਾਡੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਨੇ। ਇਹ ਜੱਥਾ ਭਾਈ ਬਲਵਿੰਦਰ ਸਿੰਘ ਜੀ ਬਹਿਲਾ ਸ੍ਰੀ ਤਰਨ ਤਾਰਨ ਸਾਹਿਬ, ਵੀਰ ਕੁਲਵੰਤ ਸਿੰਘ ਜੀ ਨਗਰ ਵੱਡੇ ਸਭਰਾ, ਅਰਣਜੀਤ ਸਿੰਘ ਜੀ ਰੱਤਾ ਗੁੱਦਾ। ਇੱਕ ਵੀਕ ਤੋਂ ਬਾਅਦ ਅਸੀਂ ਆਪਣੇ ਪੰਜਾਬ ਵਿੱਚ ਚਲੇ ਜਾਣਾ ਹੈ, ਫਿਰ ਉੱਥੇ ਜਾ ਕੇ ਗੁਰੂ ਕੀ ਸੰਗਤ ਦੇ ਦਰਸ਼ਨ ਕਰਨੇ ਨੇ। ਆਵਾਜ਼ ਘਰ ਘਰ ਵਿੱਚ ਜਾ ਰਹੀ ਹੈ, ਕਿਤੇ ਸਾਡੀ ਲੋੜ ਹੋਵੇ ਪੰਜਾਬ ਵਿੱਚ ਵੀ ਫੋਨ ਕਰਕੇ ਹੁਕਮ ਲਾ ਕੇ ਸੇਵਾ ਲੈ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।